ਸਭ ਤੋਂ ਖਤਰਨਾਕ ਬਾਲਡਰ ਹੈ ਭਾਈ ਰੂਪੇ ਦੀ ਟੀਮ ਲਿਖੇ ਤੇ ਖੇਡ ਰਿਹਾ ਇਹ ਥਾਪੀਆ ਦਾ ਬਾਦਸ਼ਾਹ ਦੁਨੀਆਂ ਕਹਿੰਦੀ ਹੈ ਸਟ੍ਰੈਕ ਤੇ ਕਹਿੰਦੇ ਸੋਨਾ ਚੰਨਣ ਵਾਲ ਦੀ ਧਰਤੀ ਦਾ ਕਹਿੰਦੇ ਬੜੂੰਦੀ ਦੇ ਕੱਪ ਦਾ ਚੇਤ ਸਕੂਟਰ ਦਾ ਕਹਿੰਦੇ ਜੇਤੂ ਹੈ ਇਹ ਆ ਸੋਨਾ ਕਹਿੰਦੇ ਚੰਨਣ ਵਾਲ ਦੀ ਧਰਤੀ ਦਾ ਕਹਿੰਦੇ ਸਟ੍ਰੈਕ ਤੇ ਹੈ ਤੇ ਬਾਲ ਜਗਦੀਪ ਸਿੰਘ ਜੱਗਾ ਕਹਿੰਦੇ ਹੁੜਲੇ ਦੀ ਧਰਤੀ ਦਾ ਮੁੰਡਾ ਕਹਿੰਦੇ ਮਾਨਸੇ ਵਾਲਾ ਕਰੇਗਾ ਲਾ ਪਹਿਲੀ ਬਾਲ ਕਹਿੰਦੇ ਸਿਰੇ ਦੀ ਕੀਤੀ ਹੈ ਆ ਪਹਿਲੀ ਬਾਲ ਕਹਿੰਦੇ ਜੱਗਾ ਫਿਰਕ ਪਰਿਵਾਰ ਦਾ ਕਹਿੰਦੇ ਹੁੜਰੇ ਦੀ ਧਰਤੀ ਦਾ ਕਹਿੰਦੇ ਸਿਰੇ ਦੀ ਬਾਲ ਕਰ ਚੁੱਕਾ ਹੈ ਇਹ ਕਹਿੰਦੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਲਾਂਡਰਾ ਕਾਲਜ ਦਾ ਵੀ ਪ੍ਰਧਾਨ ਹੈ ਪਰ ਆ ਕਹਿੰਦੇ ਘਾਸ ਕੁਝ ਵੀ ਕਹਿੰਦੇ ਸਿਰਾ ਕਰਵਾਉਂਦਾ ਹੈ ਅਗਲੀ ਬਾਲ ਕਹਿੰਦੇ ਜੱਗੇ ਨੇ ਕਰਨੀ ਹੈ ਸਾਹਮਣੇ ਬੱਲੇਬਾਜ਼ ਆ ਕਹਿੰਦੇ ਜੱਗੇ ਦੀ ਬਾਲ ਆ ਕਹਿੰਦੇ ਟੌਪ ਦੀ ਹੈ ਅੱਜ ਕਹਿੰਦੇ ਵੱਡੀ ਕੁਰਬਾਨੀ ਦਿੱਤੀ ਹੁੜਰੇ ਵਾਲੇ ਕਹਿੰਦੇ ਜੋਤੀ ਮੈਰਿਜ ਛੱਡ ਦਿੱਤੀ ਹੈ ਪਰ ਹੁਣ ਦੇਖਣਾ ਕਹਿੰਦੇ ਅਗਲੀ ਬਾਲ ਤੇ ਸਾਹਮਣੇ ਕਹਿੰਦੇ ਸੋਨਾ ਚੰਨਣ ਵਾਲ ਦੀ ਧਰਤੀ ਦਾ ਜ਼ਿਲ੍ਹੇ ਬਰਨਾਲੇ ਵਾਲਾ ਉਧਰ ਪੰਜਾਬ ਲਾਈਵ ਵਾਲਾ ਨੇ ਸਭ ਲਾਈਵ ਕਿਤੇ ਸ਼ੁਰੂ ਕਰਦਾ ਹੈ ਹੁਣ ਤਾਂ ਵੀ ਧੰਨਵਾਦ ਹੈ ਪੰਜਾਬ ਲਾਈਵ ਵਨ ਜਿੱਥੇ ਕਿਤੇ ਮੈਚ ਲਾਈਵ ਦਿਖਾਇਆ ਜਾ ਰਿਹਾ ਹੈ ਅਗਲੀ ਬਾਲ ਆ ਕਹਿੰਦੇ ਦਰਸ਼ਕ ਸੋਨਾ ਹੈ ਇਹ ਕਹਿੰਦੇ ਚੰਨਣ ਵਾਲ ਦੀ ਧਰਤੀ ਦਾ ਹੈ ਕਿ ਚੰਨਣ ਵਾਲ ਦਾ ਸੋਨਾ ਯਾਰ ਵਿਪਣ ਪਾਵਾਂ ਦਾ ਕਿ ਲੰਬਾ ਛੱਕਾ ਲਾਉਂਦਾ ਫਿਰ ਕਹਿੰਦੇ ਸੁਖੀ ਕਮਾਵਾਂ ਦਾ ਕਿ ਲੰਬਾ ਛੱਕਾ ਲਾਉਂਦਾ ਹੈ ਕਹਿੰਦੀ ਫਿਰ ਸੁਖੀ ਕਮਾਵਾਂ ਦਾ ਆ ਕੋਰੇ ਵਾਲੀ ਵੀ ਕਹਿੰਦੇ ਪ੍ਰਮਾਤਮਾ ਨੂੰ ਸੁਬਾ ਸੁਬਾ ਯਾਦ ਕਰਕੇ ਆ ਗਿਆ ਹੈ ਜਿਹੜੇ ਗੁਰਦੁਆਰੇ ਮੱਥੇ ਟੇਕ ਰਹੇ ਸੀ ਕਈ ਮੰਦਰਾਂ ਚ ਟੇਕ ਆਇਆ ਹੈ ਪਰ ਅਗਲੀ ਬਾਲ ਸਾਹਮਣੇ ਸੋਨਾ ਆ ਕਹਿੰਦੇ ਚੰਨਣ ਵਾਲ ਦੀ ਧਰਤੀ ਦਾ ਕਹਿੰਦੇ ਦਰਸ਼ਕਿਓ ਇਹ ਕੱਲੇ ਬੰਦੇ ਨੇ ਕਹਿੰਦੇ ਸੰਘੇੜੇ ਦੇ ਕੱਪ ਤੇ ਕਹਿੰਦੇ ਪੌੜੀ ਸਾਹਿਬ ਕਲੱਬ ਕਹਿੰਦੇ ਆ ਬਿਆੰਤ ਤੇ ਆ ਬੰਦੇ ਨੇ ਕਹਿੰਦੇ ਹਰਾਈ ਸੀ ਆ ਕੱਲੇ ਬੰਦੇ ਨੇ ਭਾਈ ਰੂਪੇ ਵਾਲ ਇਹ ਗੱਲ ਚੇਤਾ ਰੱਖਿਓ ਇਹਨਾਂ ਕਹਿੰਦੇ ਹਰਾ ਕੇ ਤੋਰੀਆ ਸੀ ਲਾ ਕਹਿੰਦੇ ਦਰਸ਼ਕਿਓ ਅਗਲੀ ਬਾਲ ਹੈ ਮਹਿਤਾਬ ਹਾਂਜੀ ਸਿਰੇ ਦੀਆਂ ਬਾਲਾਂ ਤੇ ਇੱਧਰ ਵੇਖਾਂਗੇ ਫਿਲਟਰ ਮੌਜੂਦ ਹੈ ਜਗਦੀਪ ਸਿੰਘ ਵਿਰਕ ਪਰਿਵਾਰ ਦਾ ਕਹਿੰਦੇ ਟੌਪ ਦੀਆਂ ਬਾਲਾਂ ਕਰ ਰਿਹਾ ਹੈ ਅਗਲੀ ਬਾਲ ਕਹਿੰਦੇ ਜੱਗਾ ਹੁੜਲੇ ਦੀ ਧਰਤੀ ਦਾ ਕਹਿੰਦੇ ਕਰੇਗਾ ਸਟ੍ਰੈਕ ਦੇ ਕਹਿੰਦੇ ਬੱਲੇਬਾਜ਼ ਇਹ ਆ ਕਹਿੰਦੇ ਦਰਸ਼ਕ ਕਹਿੰਦੇ ਸੋਨਾ ਚੰਨਣ ਵਾਲ ਦੀ ਧਰਤੀ ਦਾ ਉਧਰ ਪੰਜਾਬ ਲਾਈਵ ਵਾਲ ਦੇ ਕਹਿੰਦੇ ਜਰੀ ਆਲ ਵਾਲ ਦੇ ਵਿੱਚ ਆ ਮੈਚ ਵੀ ਕਹਿੰਦੇ ਲਾਈਵ ਕੀਤੇ ਜਾ ਰਹੇ ਹੈ ਆ ਮੁੰਡਾ ਮੋਰਲੀ ਕਲਾਂ ਦੇ ਕੱਪ ਦਾ ਕਹਿੰਦੇ ਮੋਟਰਸਾਈਕਲ ਜੇਤੂ ਹੈ ਇਹ ਆ ਕਹਿੰਦੇ ਦਰਸ਼ਕ ਵੀਰਿਓ ਕਾਲਾ ਭਾਈ ਰੂਪੇ ਦੀ ਧਰਤੀ ਦਾ ਇੱਕ ਓਵਰ ਤੇ ਸਕੋਰ ਦਾ ਲੇਖਾ ਜੋਖਾ ਦੱਸੋ ਵੀਰ ਜੀ ਕਿੰਨੇ ਰਨ ਹੋ ਚੁੱਕੇ ਹੈ 11 ਇੱਕ ਓਵਰ ਦੀ ਸਮਾਪਤੀ ਦੇ ਰਨ ਕਹਿੰਦੇ 11 ਨੇ ਇੱਕ ਓਵਰ ਤੇ ਕਹਿੰਦੇ 11 ਰਨ ਜਿਹੜੇ ਹੋ ਚੁੱਕੇ ਖੇਡ ਦੇ ਮੈਦਾਨ ਵਿੱਚ ਉਧਰ ਕਹਿੰਦੇ ਅਗਲਾ ਓਵਰ ਦੇਖਣਾ ਕਿਹਨੇ ਕਰਨਾ ਹੈ ਅਗਲਾ ਓਵਰ ਕਹਿੰਦੇ ਕਾਲਾ ਭਾਈ ਰੂਪੇ ਦੀ ਧਰਤੀ ਦਾ ਇਹ ਕਹਿੰਦੇ ਭਾਈ ਰੂਪੇ ਦੀ ਕਹਿੰਦੇ ਮਚਾਲ ਹੈ ਕਹਿੰਦੇ 3 ਵਾਸ਼ਿਕ ਮਸ਼ੀਨਾਂ ਜਿੱਤੀਆਂ ਹੈ ਇੱਕ ਐਲਡੀ ਹਿੱਸੇ ਆਈ ਹੈ ਮੋਰਲੀ ਕਲਾ ਦੇ ਕੱਪ ਦਾ ਕਹਿੰਦੇ ਮੋਟਰਸਾਈਕਲ ਜਿੱਤੂ ਹੈ ਆ ਬੰਦਾ ਕਹਿੰਦੇ ਕਾਲਾ ਭਾਈ ਰੂਪੇ ਦੀ ਧਰਤੀ ਦਾ ਕਿ ਪੀਲੇ ਦਾ ਅਮਰਿੰਦਰ ਤੇ ਸੋਸ ਦਾ ਤਲਵਿੰਦਰ ਹੈ ਦੋਨੇ ਆਤੀ ਕਰਾਉਂਦੇ ਨੇ ਗਵਿੰਦਗੜ ਦਾ ਚੌਂਟੀ ਦੇ ਫੌਜੀ ਕਹਿੰਦੇ ਕ੍ਰਿਕਟ ਚ ਦਿਮਾਗ ਬੜਾ ਲਾਉਂਦੇ ਨੇ ਸਿਰੇ ਦੀ ਬਾਲਾ ਕਰਦਾ ਫਿਰ ਕਹਿੰਦੇ ਲਾਲੀ ਬਰਨਾਲੇ ਦਾ ਕਿ ਵਿੱਚ ਸਟਾਰਾ ਨਾ ਬੋਲੀ ਆ ਭਾਈ ਰੂਪੇ ਪਿੰਡ ਦੇ ਕਾਲੇ ਦਾ ਕਿ ਵਿੱਚ ਸਟਾਰਾ ਨਾ ਬੋਲੀ ਭਾਈ ਰੂਪੇ ਪਿੰਡ ਦੇ ਕਾਲੇ ਦਾ ਇਹਦਾ ਨਾਮ ਕਹਿੰਦੇ ਪੂਰੇ ਸਟਾਰਾ ਚ ਕਹਿੰਦੇ ਬੋਲਦਾ ਹੈ ਦੋ ਦਿਨ ਪਹਿਲਾਂ ਸੰਘੇੜੇ ਦੀ ਕੱਪ ਦੇ 35,000 ਦੇ ਨਾਲ ਕਹਿੰਦੇ ਆਪਣੇ ਘਰ ਦੇ ਸਕਾਰੇ ਨੇ ਕਹਿੰਦੇ ਜਿਹੜੀ ਖੇਡ ਦੇ ਮੈਦਾਨ ਵਿੱਚ ਕਹਿੰਦੇ ਬੈਟਸ ਦੀ ਸੀਰੀਜ ਕਹਿੰਦੇ ਬੂਮ ਫਿਰ ਕਹਿੰਦੇ ਬਣਾ ਦਿੰਦੇ ਹੈ ਇਹ ਆ ਕਾਲਾ ਭਾਈ ਰੂਪੇ ਦੀ ਧਰਤੀ ਦਾ ਸਾਹਮਣੇ ਸੋਨਾ ਕਹਿੰਦੇ ਚੰਨਣ ਵਾਲ ਦੀ ਧਰਤੀ ਦਾ ਕਹਿੰਦੇ ਦਰਸ਼ਕ ਵੀ ਹੋ ਆ ਲੋ ਜੀ ਕੈਚ ਕਹਿੰਦੇ ਸੋਨੇ ਦਾ ਡਰਾਫ ਕਰਦਾ ਹੈ ਆ ਕਹਿੰਦੇ ਸੋਨੇ ਦਾ ਕੈਚ ਮੇਰੀ ਗਾਲ ਨਹੀਂ ਕੱਢਣੀ ਕਾਲੇ ਲਾਈਵ ਚੱਲ ਰਿਹਾ ਹੈ ਗੁੱਸਾ ਕਰਨਾ ਪਰ ਘੱਟ ਕਰਨਾ ਹੈ ਕਿ ਗੱਲ ਗੱਲ ਤੋਂ ਗੱਲ ਦੀ ਗੱਲ ਬਣਦੀ ਕਿ ਗੱਲ ਗੱਲ ਤੋਂ ਗੱਲ ਦੀ ਗੱਲ ਬਣਦੀ ਤੇ ਗੱਲ ਦੇ ਨਾਲ ਨੇ ਮਸਲੇ ਵਿਗੜ ਜਾਂਦੇ ਕਿਸ ਗੱਲ ਨੇ ਕਈਆਂ ਦੀ ਘਰ ਉਜਾੜੀ ਤੇ ਗੱਲ ਦੇ ਨਾਲ ਨੇ ਮਸਲੇ ਠਾੜੇ ਕਚਹਿਰੀ ਚਲੇ ਜਾਂਦੇ ਕਿ ਗੱਲ ਗੱਲ ਤੋਂ ਗੱਲ ਦੀ ਗੱਲ ਬਣਦੀ ਤੇ ਗੱਲ ਦੇ ਨਾਲ ਨੇ ਮਸਲੇ ਵਿਗੜ ਜਾਂਦੇ ਅਗਲਾ ਵਾਰ ਕਹਿੰਦੇ ਕਾਲੇ ਭਾਈ ਰੂਪੇ ਦੀ ਧਰਤੀ ਦਾ ਕਹਿੰਦੇ ਦਰਸ਼ਕ ਕਰੇਗਾ ਸੀਪਾ ਕਹਿੰਦੇ ਕੀਪਰ ਆ ਗਿਆ ਹੈ ਵੱਡੀ ਪਰੇਸ਼ਾਨੀ ਗੱਗੀ ਜਾਸੀ ਦੇ ਘੱਲਾ ਵਾਲਾ ਨਿੱਕਾ ਭਾਈ ਰੂਪੇ ਟੀਮ ਲਈ ਕਹਿੰਦੇ 3 ਬੰਦੇ ਹੈ ਉਧਰ ਕਹਿੰਦੇ ਦਰਸ਼ਕ ਅਗਲੀ ਬਾਲ ਕਹਿੰਦੇ ਕਾਲਾ ਭਾਈ ਰੂਪੇ ਦੀ ਧਰਤੀ ਦਾ ਕਹਿੰਦੇ ਕਰ ਰਿਹਾ ਸਾਹਮਣੇ ਕਹਿੰਦੇ ਦਰਸ਼ਕ ਬੱਲੇਬਾਜ਼ ਕਹਿੰਦੇ ਸੋਨਾ ਚੰਨਣ ਵਾਲ ਹੈ ਆ ਸੋਨਾ ਆ ਚੰਨਣ ਵਾਲ ਦੀ ਕਹਿੰਦੇ ਮਜਾਲਾ ਰੋਸ਼ਨ ਸਾ ਚ 13 ਕਹਿੰਦੇ ਮੋਰ ਬੰਨਾ ਇਹ ਗੱਲ ਬਾਕੀ ਹੈ ਆ ਚੰਨਣ ਵਾਲ ਦੀ ਕਹਿੰਦੇ ਮਜਾਲਾ ਸੋਨਾ ਕਹਿੰਦੇ ਦਰਸ਼ਕ ਕਹਿੰਦੇ ਚੰਨਣ ਵਾਲ ਦੀ ਧਰਤੀ ਦਾ ਕਹਿੰਦੇ ਸਿਰਾ ਕਰਵਾ ਰਿਹਾ ਹੈ
ਆ ਸੋਨਾ ਕਹਿੰਦੇ ਸਿਰਾ ਕਰਵਾ ਰਿਹਾ ਮੈਚ ਕਹਿੰਦੇ ਸਿਰੇ ਤੇ ਖੇਡੇ ਜਾ ਰਹੇ ਨੇ ਆ ਕਹਿੰਦੀ ਖੇਡ ਦੇ ਮੈਦਾਨ ਵਿੱਚ ਉਹਦੇ ਕਹਿੰਦੇ ਅਗਲੀ ਬਾਲ ਆ ਕਹਿੰਦੀ ਦਰਸ਼ੀ ਨੂੰ ਖਿਲਾਰੀ ਆਪਣੀ ਟੀਮ ਨਹੀਂ ਕਰੇਗਾ ਵੀਰੇ ਜਿਹੜੇ ਪੌੜੀਆਂ ਤੇ ਬੈਠੇ ਵੀਰੇ ਉੱਠ ਜਾਣ ਇੱਥੋਂ ਆ ਤਿੰਨ ਤੇ ਇੱਕ ਚਾਰ ਵੀਰੇ ਇੱਧਰ ਲੈਣ ਤੋਂ ਇੱਧਰ ਬੈਠ ਜਾਓ ਜਾ ਕੇ ਵੀਰੇ ਇੱਧਰ ਲੈਣ ਆ ਜਿਹੜੀ ਇੱਧਰ ਬੈਠ ਜਾਓ ਵੀਰੇ ਚਾਰੇ ਜਾਣੇ ਵੀਰੇ ਤੂੰ ਵੀ ਵੀਰੇ ਲਾਲ ਝੰਡੇ ਥੱਲੇ ਬੈਠਾ ਵੀਰੇ ਉਹ ਲੈਣ ਤੋਂ ਪਰਲੇ ਪਾਸੇ ਬੈਠ ਜਾ ਵੀਰੇ ਇੱਧਰ ਰਨ ਆ ਵੀਰੇ ਹੱਥ ਜੋੜ ਕੇ ਬੇਨਤੀ ਹੈ ਲਓ ਜੀ ਸਿਰੇ ਦੀ ਬਾਲ ਕਹਿੰਦੇ ਲਓ ਜੀ ਓਵਰ ਦੀ ਸਮਾਪਤੀ ਹੈ ਸਕੋਰ ਦਾ ਲੇਖਾ ਜੋਖਾ ਦੱਸੋ ਜੀ ਆ ਗਿਆ ਘੱਲਾ ਵਾਲਾ ਇੱਕ ਓਵਰ ਰਹਿ ਗਿਆ ਸੀ ਕਿਸਮਤ ਤੇਰੀ ਚੰਗੀ ਪਤਾ ਨੀ ਕਮੇਟੀ ਦੀ ਮਾੜੀ ਹੈ ਆ ਕਹਿੰਦੇ ਦੋ ਓਵਰ 17 ਰਨ ਹੈ ਜੀ ਆ ਗਿਆ ਜੀ ਘੱਲਾ ਵਾਲਾ ਨਿੱਕਾ ਪੁੱਜ ਗਿਆ ਚਾਰ ਓਵਰ ਦਾ ਇੰਤਜ਼ਾਰ ਸੀ ਅਗਲਾ ਓਵਰ ਜਗਦੀਪ ਸਿੰਘ ਕਹਿੰਦੇ ਵਿਰਕ ਪਰਿਵਾਰ ਦਾ ਕਹਿੰਦੇ ਖੇਡੇਗਾ ਵੀਰ ਜੀ ਚਾਰ ਓਵਰ ਤੱਕ ਹੈ ਜੱਸੀ ਦੇ ਗੱਗੀ ਆ ਕੇ ਖੇਡਣਗੇ ਉਸ ਤੋਂ ਬਾਅਦ ਫਿਰ ਕਮੇਟੀ ਕਰੀ ਨਹੀਂ ਖੇਡਣਗੇ ਚਾਰ ਓਵਰ ਦੇ ਵਿੱਚ ਵੀਰ ਜੀ ਨਾਲ ਹੀ ਟੀਮਾਂ ਨੋਟ ਕਰਨਾ ਜਿਹਨੇ ਗਾਲ ਕੱਢੀ ਕੋਈ ਵਾਰਨਿੰਗ ਨਹੀਂ ਸਿੱਧੇ 5 ਰਨ ਕੱਟ ਰਹੇ ਹੈ ਵੀਰੇ ਸਰੀ ਠੀਕ ਐਵੇਂ ਹੈ ਨਾ ਤੇ ਵੀਰੇ ਜਿਹੜਾ ਦੱਸਣ ਗਿਆ ਵਿੱਚ ਉਹਦੇ ਵੀ 5 ਰਨ ਕੱਟਣੇ ਹੈ ਆ ਗਿਆ ਜੀ ਘੱਲਾ ਵਾਲਾ ਹੁਣ ਕਹਿੰਦੇ 3 ਕਿਲੋਮੀਟਰ ਆ ਫਿਰ ਵੀ ਦੂਰ ਹੋ ਗਿਆ ਆ ਕਹਿੰਦੇ ਭਾਈ ਰੂਪੇ ਦੇ ਵਾਲੇ ਤਾਂ ਪੁੱਜ ਗਏ ਘੱਲਾ ਵਾਲਾ ਤੈਨੂੰ ਚਾਹੀਦਾ 3 ਕਿਲੋਮੀਟਰ ਹੈ ਕਹਿੰਦੇ ਤੂੰ ਤਾਂ 7 ਵਜੇ ਆ ਕੇ ਚਾਹ ਭਾਈ ਰੂਪੇ ਦੀ ਤੂੰ ਲੈ ਕੇ ਆਉਂਦਾ ਇਹ ਗੱਲ ਤੈਨੂੰ ਚਾਹੀਦੀ ਸੀ ਪਰ ਕਹਿੰਦੇ ਹੁਣ ਘੱਲਾ ਵਾਲਾ ਕਹਿੰਦਾ 100 ਦਾ ਸਾਇਦਾ ਮੈਨੂੰ ਭਾਈ ਰੂਪੇ ਨੇ ਦਿੱਤਾ ਉਧਰ ਅਗਲੀ ਬਾਲ ਜਗਦੀਪ ਸਿੰਘ ਵਿਰਕ ਪਰਿਵਾਰ ਦਾ ਕਹਿੰਦੇ ਕਰਦਾ ਹੋਇਆ ਆ ਸਿਰੇ ਦੀ ਪਾ ਤੇ ਇੱਧਰ ਹੀਰਾ ਰਨ 6 ਹੈ ਜੀ ਆ ਕਹਿੰਦੇ ਰਨ 6 ਸਕੋਰ ਖਿਡਾਰੀ ਕਹਿੰਦੇ ਜੁੜਦਾ ਹੈ ਆ ਕਹਿੰਦੇ ਹੋਰਨੇ ਦੀ ਮਜਾਇਲ ਕਹਿੰਦੇ ਕਿ ਹੀਰਾ ਵੀ ਪਹੁੰਚਾ ਚੇਚੇ ਤੌਰ ਤੇ ਇਹਦਾ ਵੀ ਕਹਿੰਦੇ ਨਾਮ ਚੱਲਦਾ ਹੈ ਹੀਰਾ ਹੋੜਨੇ ਦੀ ਧਰਤੀ ਦਾ ਇਹ ਕਹਿੰਦੇ ਜਦੋਂ ਜਦੋਂ ਕਹਿੰਦੇ ਇਤਿਹਾਸ ਗਵਾਏ ਇਹ ਬੰਦਾ ਕਹਿੰਦੇ ਭਿੰਦਰ ਸਿਆ ਕਹਿੰਦੇ ਪੂਰਨ ਕਲਾਕ ਕਲੀਅਰ ਕਹਿ ਕੇ ਗਿਆ ਇਹ ਮੈਡਮ ਦੀ ਸੀਰੀਜ਼ ਆ ਬੈਸਟ ਬੱਲੇਬਾਜ਼ ਪੱਕਾ ਹੀ ਰਿਹਾ ਹੈ ਇਹ ਕਹਿੰਦੇ ਹੀਰਾ ਹੋੜਨੇ ਮਿਣਦਾ ਪਰ ਬਾਲ ਕਹਿੰਦੇ ਜਗਦੀਪ ਸਿੰਘ ਵਿਰਕੜੇ ਕਰਨੀ ਹੈ ਸਾਹਮਣੇ ਬੱਲੇਬਾਜ਼ ਭਦੌੜ ਦੀ ਧਰਤੀ ਦਾ ਟਾਪ ਦੀ ਪਾ ਤੇ ਕਹਿੰਦੇ ਬਚ ਗਈ ਆ ਸ਼ਰਤਾ ਆ ਸ਼ਰਤਾ ਆ ਕਹਿੰਦੇ ਸੀ ਭਾਈ ਰੂਪੇ ਵਾਲੇ ਕਹਿੰਦੇ ਨਿਰਾਸ਼ਾ ਜ਼ਾਹਰ ਕਰ ਰਹੇ ਹੈ ਕਹਿੰਦੇ ਇੱਕ ਕੈਚ ਕਹਿੰਦੇ ਕੀਪਰ ਤੇ ਛੱਡਿਆ ਇੱਕ ਕਹਿੰਦੇ ਹੁਣ ਛੱਡਤਾ ਹੈ ਇਹ ਕਹਿੰਦੇ ਕੈਚ ਨੀ 51,000 ਛੱਡ ਰਹੇ ਹੋ 51,000 ਤੇ ਮੋਟਰਸਾਈਕਲ ਹੈ ਤੇ ਨਾਲ ਕਹਿੰਦੇ 2 ਵਾਸ਼ਿੰਗ ਮਸ਼ੀਨਾਂ ਆ ਕਹਿੰਦੇ ਲੁੱਧਰ ਸਾਹਿਬ ਗੱਲਾਂ ਕਰਨੀਆਂ ਸੌਖੀਆਂ ਕੰਮ ਕਰਨੇ ਔਖੇ ਹੈ ਪਰ ਆ ਸੋਨਾ ਆਲੋ ਜੀ ਜਾਗਾ ਵੀ ਕਹਿੰਦੇ ਪੂਰਾ ਕਹਿੰਦੇ ਖੌਫ ਚਾ ਗਏ ਹੁਣ ਜਾਗੇ ਨੇ ਵੀ ਕਹਿੰਦੇ ਜੱਖ ਵੀ ਸ਼ੇਰ ਵਾਲੀ ਗੱਲ ਹੈ ਅੱਜ ਅੱਖਾਂ ਵੀ ਕਹਿੰਦੇ ਹੁਣ ਕਹਿੰਦੇ ਅੱਖਾਂ ਦਿਖਾ ਰਿਹਾ ਹੈ ਪਰ ਜਾਗਾ ਸਾਹਿਬ ਕਹਿੰਦੇ ਤਕੜਾ ਹੋ ਕੇ ਪਾਵੇਗਾ ਮੈਚ ਵਾਪਸੀ ਪਾਵੇਗਾ ਪਰ ਸਾਹਮਣੇ ਵੀ ਮੁਕਾਬਲਾ ਵੀ ਸੋਨੇ ਨਾਲ ਆ ਜਾਗੇ ਦੀ ਬਲ ਹੈ ਲਾ ਜੀ ਸਿਰੇ ਦੀ ਬਾਹ ਤੇ ਰਨ ਕਹਿੰਦੇ 4 ਤੇ ਬਾਲ ਕਹਿੰਦੇ ਦਰਸ਼ਰੀ ਗਰਾਊਂਡ ਚੋਂ ਬਾਹਰ ਹੈ ਰਨ ਕਹਿੰਦੇ 4 ਖੇਡ ਦੇ ਮੈਦਾਨ ਵਿੱਚ ਅਗਲੀ ਬਾਲ ਜਾਗਾ ਹੋੜਲੇ ਦੀ ਧਰਤੀ ਦਾ ਆ ਸੋਨਾ ਜਗਦੀਪ ਸਿੰਘ ਜੱਗਾ ਕਹਿੰਦੇ ਆਪਣਾ 3 ਓਵਰ ਕਰ ਰਿਹਾ ਹੈ ਕਹਿੰਦੇ ਆਪਣੀ ਇਨਿੰਗ ਦਾ ਕਹਿੰਦੇ 3 ਓਵਰ ਕਰ ਰਿਹਾ ਹੈ ਅਗਲੀ ਬਾਲ ਜੱਗੇ ਦੀ
ना जी सोने का छक्का रन दसी बरे किन्ने हो गए तीन ओवर रन बरे जसे तीन ओवर रन किन्ने छत्ती है जी तीन ओवर पदौड़ते छत्ती रन जी बग्गी कहता हाले तो बागी पुराने हैं महा कोई ना अगले साल मौका मिलेगा जे रब ने चाहिया पर अगली बाल के दी दर्शनी काला भाई रुपए की धरती अगे दिखेगा सामने कहते बल्लेबाज सिरा करवा रहे हैं भदौड़ वाले बाल के दी काले दी है ला जी टॉप की बात काका आ भी छड़ गया आलो जी हुण कहते जग्गा ते काला की करे इहदा काका साहब तेरिया गल्ला सी तू भी काड़ी खत्म करती है आलो जी हुण कहते जग्गा ते काला की कर रहा है आ कहते क्रिकेट है कहते जी दो तीन कैच है सिंपल है काला कहते पूरी गुस्से च काला कारण भाई रूपा सब तो वड्डी परेशानी बन गया काला कहते अगली बाल करेगा सामने काका साहब तीन कैच एक लुद्धर है एक कीपर है एक आ तीन कैच कहते छे आ सोना कहते हुण सोने ने कहते तैलका मचा देना रन कहते चार है या सोना चननवा की धरती का कहते सिरा करवा रहा है इस बंदे ने कल कहते दर्शुरी हो जंगी रण के कप के भी कहते मेला लुटिया है तो कहते अपनी दुनिया कहते फैन बनाई है ये कहते बंदे ने जंगी रण की अमेजमेंट नहीं खेड गई तो कहते इस खिलाड़ी 12 तरीक न बाशिंग मशीन देकर बड़े मान करने हैं जंगी रण वाले ने इस सोने को कहते कल कहते अमेजमेंट नहीं खेड जंगी रण के कप से कहते सिरा करवा के आया है तो अज दिखना कहते अगली बाल कला भाई रूपे की धरती का सामने कहते डीपी भी है या सोना चननवाल की धरती का आ लो जी सोना इधर पत्थरा वर्गे हाथ पर रन कहते चार है ते बाल कहते ग्राउंड चो बाहर है आ सोना कहते सिरा करवा रहा है ये कहते चननवाल की धरती का ब्रेक इनिंग तो बाद टास कोरे वाला दूजा मैच लहरा मोहब्बत कोरे वाला चार ओवर बाद मेरे टास सुखजिंदर सुखजिंदर आ सोना कहते सिरा करवा गया पर आम चाल हीरा होटला पर रन कहते छे है पर रन छे है छे स्कोर कहते जोड़ता है भिंदर बरी अपनी टीम बिल्कुल तैयार कर ली चार ओवर बाद टास होनी है ये बरे नोट कर लिया होते कहते अगली बाल कला भाई रुपए की धरती का सामने कहते बल्लेबाज सोना चलन वाल है अरे कहते सिरा करवा रहे हैं उधर पंजाब लाइव आने के मैच भी लेकिन लाइव किए जा रहे हैं आ सोने का कहते शॉर्ट फिल्टर कहते भी खड़े सीपा मौजूद है रन कहते सिंगल बाल काले भाई रुपए की है खेड के मैदान में है वीर जी कोई दर्शक गुस्सा ना करे ना मेरे कोई खिडारी सिर्फ जड़िया सामने चाननिया लगी जिते ट्रॉफिया पई जी कुर्सियां लगी है ये प्रबंधक कमेटी से सिर्फ संजोगी सज्जन वाली है भी जो दर्शक है मेरे पास से चलनिया लगी मैट विश उथे बैठ सकते हैं एक कमेटी मेरी कह रही है ये मेरे कोई दर्शक या फिर मेरे जरा कोई खिडारी गुस्सा ना करे एक मेरे सारिया टीमों के मेरे नोट कर सिर्फ प्रबंधक कमेटी लिए है बाकी मेरे उधर बैठ सकते हैं चार ओवर बवंजा चार ओवर के कहते जी बवंजा रन है खुशी भज के चार ओवर बवंजा रन है अगला ओवर देखना की नहीं करना है आ कहते नवरोज सिंह पूरा नाम है कहते फिरक परिवार का कहते वारस है नवरोज सिंह फिरक कहते दर्शक अगला ओवर करेगा यह कहते हीरा होड़ने की धरती का हीरा होड़ने की धरती का उधर कहते जी अगला ओवर कहते होर ने नहीं करना सट्राइक के बल्लेबाज सोना चलन वाल की धरती का
ਹਜੇ ਸਿਰੇ ਦੀ ਬਾਲ ਹੀਰੇ ਦੀ जी सोना कहते जी आउट है आगे जी क्या हो चुका सोना आउट है उधर कहते जी सिरे का कहते दर्श मैच कहते खेडा जा रहा है खेड़ मैदान में है पंजाब के कहते टॉप के खिलाड़ी सोना चलन वाले कहते आउट की वापस है आ कहते मुंडे का जद्दी पिंड कहते पखो के है ते काला कहते नाम है यह काला पखो के दी धरती का कहते दर्श करे अगला बल्लेबाज है यह काला कहते पखो के दी धरती का आदि अगला बल्लेबाज है उधर पंजाब लाइव वन वाले वीर का धन्यवाद है सारे वीर कहते सारे आल वर्ल्ड में कहते मैच ने लाइव कर रहे हैं इन्होंने वीर का भी धन्यवाद करते हैं आ कहते कास्को कहते मैच लाइव किए जा रहे हैं धन्यवाद करते पंजाब लाइव वन इन्होंने वीर का भी बड़ा धन्यवाद है कहते अज कहते यह मैच जो दुनिया भर में कहते प्रसिद्ध है तो कहते वर्ल्ड कप है कास्को जो लाइव किया जा रहा है इन्होंने वीर का धन्यवाद करते हैं अगली बाल हीरा कहते दर्शकों हो यह कहते होरने की धरती है कि दिखेगा राय के काला पखो के दी धरती का कहते दर्शकों सामना करता होया ला बाल कहते फाइट है रन आखा के सारी जिंदगी मिलती कि यारी बिच मिली ही गदारी दी कि मार जे यार इज्जत रखे यारी दी कि गलती अपनी होगी किसी दूजे से लड़िए ना जे खेड रही हो किसी अणसार ना लड़िए ना पर बाल कहते ला वेखा हीरा होड़ने की धरती का यह बंदे का भी कहते तीन वाशिंग मशीन एक स्कूटर में नाम है पर आ काला पखो के दा कहते छड़ मारने की कोशिश करता है पर नवरोज सिंह कहते फिरक पर वारदा कहते सिरे दलां कर रहे हैं यह कहते हीरा होड़ने की धरती का यह भी कहते नाम चलता है कास कुछ कहते पूरी तूती बोलती है अगली बार सामने कहते बल्लेबाज अगली बार कहते हीरा होड़ने की धरती का कहते करता होया हाल जी सिरे दाला कहते हीरे दिया आ हीरा कहते सिरा करवा रहे हैं यह हीरा कहते सिरा करवा रहे हैं सोने ने पहला कहते सिरा करवाया है पर हुण वारी कहते हीरे दी है लागली बाल सामने कहते दर्शक बल्लेबाज मताब लाजी अगली बाल कहते सोने बिठा के खेड़ हीरे दी लाजी सिरे दिया बाला ला के दर्शकों अगली बाल कहते फिर खिलाड़ी भाई साहब जी कमल भाई साहब उधर कहते अगली बाल करते खिलाड़ी कहते वाधा होया आगे खेड के मैदान में है यह कहते हीरा होड़ने की धरती का कहते अगली बाल करेगा सामने काला आ सिरे दिया बाला कहते हीरे की ओवर की समाप्ति जी तरवंजा जी फिर तरवंजा रन पांच ओवर तरवंजा एक रन नहीं दिता है कहते सिरे का ओवर कहते खिलाड़ी ने अपनी टीम नहीं पाता सिर्फ एक रन नहीं दिता है आ कहते तरवंजा सिर्फ एक रन दिता है हुण अगला ओवर कहते बब्बू ने करना है या बब्बू भाई रूपे की धरती का कि भाई रूपे वालिया मैं तेरा पक्ष पूरती जे गल होती मेरे वस दी कि भाई रूपे वालिया मैं तेरा पक्ष पूरती जे गल होती मेरे वस दी उधर कहते जेडे कैमरे भी लाए गए चारे पास तो कहते मैच भी कहते सिरे दिखाए जाने हैं आगे आलबर्ट बेरे कमेटी बार बार कह रही है इधर बैठ जो यार बेरे दो तुसी निम्मे आ लैंड तो इधर बैठो यार बेरे तीन जने वह बैठे भी कह दी बेरे आप बेरे लैंड तो इधर बैठ जो यार हालो जी सिरे की कहते थो कहते हीरे की पर रन कहते दोए अगली बाल कहते रोशन साउंड ब्रिया मैं एक चेक करी चल दिया हेलो हेलो लाची सिरे दिया बाला कहते बब्बू दर्श अपनी टीम नहीं कहते पा रहे खेड़ी मैदान में अगली बाल कहते बब्बू भाई रूपे की धरती का कहते करेगा
ਸਟ੍ਰਾਈਕ ਦੇ ਬੱਲੇਬਾਜ਼ ਕਹਿੰਦੇ ਭੰਡੌਰ ਦੀ ਧਰਤੀ ਦਾ ਆ ਕਹਿੰਦੇ ਜ਼ਿਲ੍ਹੇ ਬਰਨਾਲੇ ਵਾਲਾ ਬਾਲ ਕਹਿੰਦੇ ਬਠਿੰਡੇ ਵਾਲੇ ਦੀ ਹੈ ਕਾਕਾ ਸਾਹਿਬ ਕੈਸ਼ ਛੱਡਿਆ ਕਹਿੰਦੇ ਮਹਿੰਗਾ ਸਾਬਤ ਹੁੰਦਾ ਜਾਂ ਨਹੀਂ ਇਹ ਤਾਂ ਗੱਲ ਕਹਿੰਦੇ ਸਮੇਂ ਦੀ ਹੋਣੀ ਹੈ ਤੇ ਰਨ ਕਹਿੰਦੇ ਖਿਡਾਰੀ ਦੇਖ ਲੈ ਵੀ ਟੀਮ ਲਈ ਕਹਿੰਦੇ ਚਾਰ ਜੁੜਦਾ ਹੈ ਰਨ ਕਹਿੰਦੇ ਚਾਰ ਹੈ ਅਗਲੀ ਪਾਲ ਬੱਬੂ ਭਾਈ ਰੂਪੇ ਦਾ ਤੇ ਸਾਹਮਣੇ ਕਹਿੰਦੇ ਭਦੌੜ ਪਿੰਡ ਵਾਲੇ ਕਹਿੰਦੇ ਸਿਰਾ ਕਰਵਾ ਰਹੇ ਹੈ ਆ ਕਹਿੰਦੇ ਭਦੌੜ ਪਿੰਡ ਵਾਲੇ ਕਹਿੰਦੇ ਸਿਰਾ ਕਰਵਾ ਰਹੇ ਹੈ ਲਾਜੀ ਸਰੋਵਰ ਬਾਲ ਪਰਬ ਕਹਿੰਦੇ ਵਾਈਡ ਬਾਲ ਜਿਹੜੀ ਹੋ ਚੁੱਕੀ ਹੈ ਅੰਪਾਇਰ ਦਾ ਫੈਸਲਾ ਨਿੱਕੇ ਆਖਰੀ ਹੈ ਇੱਕ ਦੀ ਕਮੇਟੀ ਕਹਿ ਰਹੀ ਹੈ ਉਹਦੀ ਕਹਿੰਦੇ ਵੇਖਾਂਗੇ ਆ ਕਹਿੰਦੇ ਪੰਜਾਬ ਲਾਈਵ ਵਨ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ ਜਿਸ ਕਹਿੰਦੇ ਸਾਈਡ ਦੇ ਜ਼ਰੀਏ ਮੈਚ ਕਹਿੰਦੇ ਲਾਈਵ ਦਿਖਾਏ ਜਾ ਰਹੇ ਹੈ ਪਰ ਅਗਲੀ ਬਾਲ ਕਹਿੰਦੇ ਆ ਬੱਬੂ ਨੇ ਕਰਨੀ ਹੈ ਤੇ ਸਾਹਮਣੇ ਕਹਿੰਦੇ ਦਰਸ਼ਕ ਦੇ ਬੱਲੇਬਾਜ਼ ਹੈ ਲਾਜੀ ਟੌਪ ਦੀ ਬਾਲ ਤੇ ਘੱਲਾ ਦਾ ਨਿੱਕਾ ਆ ਫੜ ਗਿਆ ਖਿਡਾਰੀ ਕਹਿੰਦੇ ਜੇ ਆਊਟ ਹੈ ਅਗਲਾ ਬੱਲੇਬਾਜ਼ ਆ ਗਗਨ ਭਦੌੜ ਦੀ ਧਰਤੀ ਦਾ ਅਗਲਾ ਬੱਲੇਬਾਜ਼ ਕਹਿੰਦੇ ਗਗਨ ਭਦੌੜ ਆ ਦਿਖ ਰਿਹਾ ਕਹਿੰਦੇ ਗਰਾਊਂਡ ਚ ਪ੍ਰਵੇਸ਼ ਕਰਦਾ ਹੈ ਇਹ ਆ ਗਗਨ ਭਦੌੜ ਦੀ ਧਰਤੀ ਦਾ ਕਹਿੰਦੇ ਸਿਰੇ ਦੇ ਕਹਿੰਦੇ ਮੈਚ ਹੈ ਬੋਲੇ ਦੋ ਓਵਰ ਤੋਂ ਬਾਅਦ ਕੋਰੇ ਵਾਲਾ ਟਾਸ ਕਰ ਲਵੇ ਦੋ ਓਵਰ ਤੋਂ ਬਾਅਦ ਕੋਰੇ ਵਾਲੀ ਟੀਮ ਟਾਸ ਕਰ ਲਵੇ ਇਹਦਾ ਕਹਿੰਦੇ ਮੈਚ ਜਿਹੜਾ ਖੇਡਿਆ ਜਾਣਾ ਹੈ ਉਹ ਵੀ ਮੈਚ ਕਹਿੰਦੇ ਸਿਰੇ ਦਾ ਹੋਣਾ ਹੈ ਲਾਜੀ ਅਗਲੀ ਬਾਲ ਕਹਿੰਦੇ ਬੱਬੂ ਭਾਈ ਰੂਪੇ ਦੀ ਧਰਤੀ ਦਾ ਕੇ ਦਿਖ ਰਹੇਗਾ ਆ ਗਗੜ ਭਦੌੜ ਦਾ ਕਹਿੰਦੇ ਸ਼ੋਰ ਤੇ ਫਿਲਡਰ ਕਹਿੰਦੇ ਵੇਖਣਾ ਮੌਜੂਦ ਹੈ ਪਰ ਸਿਰੇ ਦੀ ਬਾਲ ਹੈ ਕਹਿੰਦੇ ਵਾਪਸੀ ਕੀਤੀ ਹੈ ਕਹਿੰਦੇ ਭਾਈ ਰੂਪੇ ਦੀ ਟੀਮ ਨੇ ਯਾਨੀ ਕਹਿੰਦੀ ਵਾਪਸੀ ਕੀਤੀ ਹੈ ਅਗਲੀ ਬਾਲ ਕਰਦੇ ਲਈ ਖਿਡਾਰੀ ਕਿਤੇ ਦੇਖਣਾ ਫਿਰ ਵਧੇਗਾ ਤੇ ਸਾਹਮਣੇ ਵਾਲੇ ਬੱਜ ਲਾਜੀ ਬਾਲ ਕਹਿੰਦੇ ਵਾਈਡ ਆ ਰਨ ਕਹਿੰਦੇ ਐਕਸਟਰਾ ਹੈ ਬਾਲ ਕਹਿੰਦੇ ਜੀ ਵਾਈਡ ਹੋ ਚੁੱਕੀ ਗਗੜ ਭਦੌੜ ਕਹਿੰਦੇ ਸਾਹਮਣਾ ਕਰਦਾ ਹੈ ਅਗਲੀ ਬਾਲ ਕਹਿੰਦੇ ਖਿਡਾਰੀ ਕਰੇਗਾ ਉੱਥੇ ਕਹਿੰਦੇ ਜੀ ਬੱਬੂ ਹੈ ਸਿਰੇ ਦੀ ਹਵਾਲਾ ਕਹਿੰਦੇ ਪਾ ਰਹੇ ਹੈ ਓਵਰ ਦੀ ਸਮਾਪਤੀ ਹੈ 6 ਓਵਰ 61 ਰਨ ਜੀ 2 ਓਵਰ ਬਾਕੀ ਆ ਵੀਰੇ ਲਹਿਰਾ ਮੁਹੱਬਤ ਆ ਤੇ ਕੋਰੇਵਾਲ ਦੀਆਂ ਟੀਮਾਂ ਟਾਸ ਕਰ ਰਹੀਆਂ 2 ਓਵਰ ਤੋਂ ਬਾਅਦ ਇਹ ਵੀ ਟੀਮਾਂ ਨੋਟ ਕਰ ਲੈਣਾ ਉੱਥੇ ਕਹਿੰਦੇ ਸੁਖੀ ਕਮਾਮ ਆ ਮੱਥਾ ਜੁੜੀ ਤੇ ਨਾਲ ਮੁੰਡਾ ਕਹਿੰਦੇ ਦਰਸ਼ਨ ਕਹਿੰਦੇ ਦਿੱਲੀ ਵਾਲਾ ਕਰਨਾਲ ਵਾਲਾ ਕਹਿੰਦੇ ਪ੍ਰਭਾਵ ਕਰਨਾਲ ਕਹਿੰਦੇ ਖੇਡ ਰਿਹਾ ਹੈ ਇਹਨਾਂ ਦਾ ਕਹਿੰਦੇ ਮੈਚ ਖੇਡਿਆ ਜਾਣਾ ਹੈ ਤੇ ਬਾਲ ਕਹਿੰਦੇ ਬ੍ਰਿਕ ਕਮੇਟੀ ਰੋਸ਼ਨ ਮੇਰੇ ਕੋਲੇ ਬੈਠਾ ਮੈਂ ਕੋਲੋਂ ਨਹੀਂ ਕਹਿ ਰਿਹਾ ਰੋਸ਼ਨ ਕਹਿ ਰਿਹਾ ਬ੍ਰਿਕ ਕਿਸੇ ਵੀ ਟੀਮ ਦਾ ਕੋਈ ਇੰਤਜ਼ਾਰ ਨਹੀਂ ਕੀਤਾ ਜਾਣਾ ਜਦੋਂ ਵੀਰੇ ਮੈਚ ਖਤਮ ਹੋਗਾ ਟੀਮ ਗਰਾਊਂਡ 'ਚ ਹੋਣੀ ਚਾਹੀਦੀ ਹੈ ਇਹ ਵੀਰੇ ਟੀਮਾਂ ਨੋਟ ਕਰ ਲੈਣ ਜਦੋਂ ਮੈਚ ਖਤਮ ਹੋ ਗਿਆ ਟੀਮਾਂ ਗਰਾਊਂਡ 'ਚ ਹੋਣੀਆਂ ਚਾਹੀਦੀਆਂ ਉੱਧਰ ਅਗਲੀ ਬਾਲ ਕਰਦੇ ਲਈ ਖਿਡਾਰੀ ਕਹਿੰਦੇ ਆਪਣੀ ਟੀਮ ਦੇ ਲਈ ਵਾਧਾ ਹੋਇਆ ਆ ਕਹਿੰਦੇ ਵੇਖਾਂਗੇ ਖੇਡ ਦੇ ਮੈਦਾਨ 'ਚ ਕਹਿੰਦੀ ਇਹ ਆ ਹੀਰਾ ਹੋੜਰੇ ਦੀ ਧਰਤੀ ਦਾ ਇਹ ਨਵਰੋਜ ਸਿੰਘ ਕਹਿੰਦੇ ਬਿਰਕ ਪਰਿਵਾਰ ਦਾ ਇਹ ਕਹਿੰਦੇ ਭੀਖੀ ਦਾ ਏਰੀਆ ਹੈ ਤੇ ਕਹਿੰਦੇ ਭੀਖੀ ਤੋਂ ਚੇਚੇ ਤੌਰ ਤੇ ਕਹਿੰਦੇ ਪਹੁੰਚਿਆ ਹੈ ਜਿਹੜੀ ਮਾਨਸੀ ਨੂੰ ਕਹਿੰਦੇ ਬਲੌਂਗ ਕਰਦਾ ਹੈ ਕਹਿੰਦੇ ਮਾਨਸੀ ਪੂਰੀ ਤੂਤੀ ਬੋਲਦੀ ਹੈ ਤਿੰਨ ਕਹਿੰਦੇ ਵਾਸ਼ਿੰਗ ਮਸ਼ੀਨਾਂ ਇੱਕ ਚੇਤੇ ਸਕੂਟਰ ਇੱਕ ਐਲਈਡੀ ਦਾ ਜੇਤੂ ਹੈ ਇੱਕ ਕਹਿੰਦੇ ਰਾਮ ਦੇ ਘਰ ਦਾ ਸ਼ਿੰਗਾਰ ਬਣਾਈ ਸਕਦਾ ਨੇ ਜਿੱਤ ਕੇ ਉਹਨੂੰ ਕਹਿੰਦੇ ਗਿਫਟ ਕੀਤੀ ਹੈ ਸਾਹਮਣੇ ਕਾਲਾ ਪੱਖ ਹੋ ਗਈ ਆ ਕਹਿੰਦੇ ਜੀ ਕਾਲੇ ਪੱਖ ਹੋ ਕੇ ਦਾ ਕਹਿੰਦੇ ਸ਼ੋਰ ਤੇ ਰਨ ਕਹਿੰਦੇ ਚਾਰ ਹੈ ਇਹ ਆ ਕਾਲਾ ਪੱਖ ਹੋ ਕੇ ਦੀ ਧਰਤੀ ਦਾ ਖੇਡ ਦੀ ਬਦਾਨ ਵਿੱਚ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ ਹੈ ਇਹ ਆ ਕਾਲਾ ਪੱਖ ਹੋ ਕੇ ਦੀ ਧਰਤੀ ਦਾ ਉੱਥੇ ਕਹਿੰਦੇ ਜੀ ਅਗਲੀਵਾਲ ਕਹਿੰਦੇ ਨਵਰੋਜ ਸਿੰਘ ਫਿਰਕ ਪਰਿਵਾਰ ਦਾ ਕਹਿੰਦੇ ਹੀਰਾ ਹੋੜਨੇ ਦੀ ਧਰਤੀ ਕਰੇਗਾ ਸਟਾਈ ਤੇ ਕਹਿੰਦੇ ਗਗੜ ਭਦੌੜ ਦੀ ਧਰਤੀ ਦਾ ਕਹਿੰਦੇ ਸਾਹਮਣਾ ਕਰਦਾ ਹੈ ਪਰ ਆ ਗਗੜ ਭਦੌੜ ਦਾ ਕਹਿੰਦੇ ਸ਼ੋਰ ਤੇ ਕਾਲਾ ਕਹਿੰਦੇ ਭਾਈ ਰੂਪੇ ਦਾ ਫਿਲਡਰ ਹੈ ਕੈਚ ਕਹਿੰਦੇ ਡਰੌਪ ਤੇ ਰਣਸ਼ੀ
ਉਤਰੀ ਕਹਿੰਦੇ ਜੀ ਸਿਰਾ ਕਰਵਾ ਰਿਹਾ ਕਹਿੰਦੇ ਖੇਡ ਦੀ ਮੈਦਾਨ ਵਿੱਚ ਕਹਿੰਦੇ ਖਿਡਾਰੀ ਸੱਤ ਓਵਰ ਤੇ ਕਹਿੰਦੇ 89 ਰਨ ਹੋ ਗਏ ਹੈ ਹੁਣ ਕਹਿੰਦੇ 8 ਓਵਰ ਕਹਿੰਦੇ ਘਾਲੀ ਨਹੀਂ ਕਰਨਾ ਹੈ ਇਹ ਕਹਿੰਦੇ ਨਿੱਕਾ ਘੱਲਾਂ ਦੀ ਧਰਤੀ ਦਾ ਕਹਿੰਦੇ ਦਰਸ਼ਵੀਰ ਓਲਡੀ ਸਿਕਿਉਰਟੀ ਦਾ ਵੀ ਕਹਿੰਦੇ ਨਾਮ ਚੱਲਦਾ ਹੈ ਕਹਿੰਦੇ ਕੂਲਰ ਵਾਸ਼ਿੰਗ ਮਸ਼ੀਨਾਂ 'ਚ ਕਹਿੰਦੇ ਤੂਤੀ ਬੋਲਦੀ ਹੈ ਯਾਰ ਨਿੱਕਾ ਕਹਿੰਦੀ ਘੱਲਾਂ ਦੀ ਧਰਤੀ ਦਾ ਅੱਜ ਕਹਿੰਦੇ ਭਾਈ ਰੂਪੇ ਵਾਲ ਨੇ ਕਹਿੰਦੇ ਦਾਰਾ ਮੰਗਿਆ ਹੈ ਭਾਈ ਰੂਪੇ ਟੀਮ ਜਿਲ੍ਹੇ ਬਠਿੰਡੇ ਦੀ ਟੀਮ ਹੈ ਤੇ ਕਹਿੰਦੇ ਸਿਰੇ ਦੇ ਪਲੇਅਰ ਕਹਿੰਦੇ ਮਾਨਸੇ ਵਾਲੇ ਦੋ ਖੇਡ ਰਿਹਾ ਹੈ ਤੇ ਇੱਕ ਕਹਿੰਦੀ ਘੱਲਾਂ ਵਾਲਾ ਨਿੱਕਾ ਕਹਿੰਦੇ ਚੇਚੇ ਤੌਰ ਤੇ ਪਹੁੰਚਿਆ ਆ ਕਿਆ ਕਹਿਣਾ ਹੈ ਆ ਕਹਿੰਦੇ ਕਾਸਕੋ ਦਾ ਸੱਚੀ ਵਰਲਡ ਕੱਪ ਆ ਦਰਸ਼ਕ ਵੀਰ ਕਹਿੰਦੇ ਦੁਨੀਆ ਕਹਿੰਦੀ ਸੱਚੀ ਵਰਲਡ ਕੱਪ ਇਸੇ ਕਰਕੇ ਕਿਉਂਕਿ ਆਮ ਕਹਿੰਦੇ ਲਾਈਵ ਦੇਖਦੇ ਇੱਕ ਕੈਮਰੇ ਦੇਖਦੇ ਆ ਪਰ ਆ ਲਾਈਵ ਹੀ ਕਹਿੰਦੇ ਤਿੰਨ ਕੈਮਰਿਆਂ ਤੇ ਕੀਤਾ ਗਿਆ ਕਹਿੰਦੇ ਪੰਜਾਬ ਲਾਈਵ ਆਉਣ ਵਾਲੇ ਵੀਰ ਦਾ ਵੱਡਾ ਧੰਨਵਾਦ ਆ ਜਿੰਨਾ ਕਹਿ ਸਕਦੀ ਓਨਾ ਹੀ ਘੱਟ ਹੈ ਜਿਹੜੀਆਂ ਗਰਾਈਆਂ ਵਿੱਚ ਸਾਡੇ ਵੀਰਾਂ ਦਾ ਇਹਨੇ ਕਹਿੰਦੇ ਸਿਰਾ ਕਰਵਾ ਦਿੱਤਾ ਇਹਨਾਂ ਵੀਰਾਂ ਨੇ ਕਹਿੰਦੇ ਪੰਜਾਬ ਲਾਈਵ ਵਾਲੇ ਦਾ ਧੰਨਵਾਦ ਹੀ ਕਰਦੇ ਆ ਕਹਿੰਦੇ ਸੱਚੀ ਵਰਲਡ ਕੱਪ ਹੈ ਜਿਹੜੇ ਕਹਿੰਦੇ ਦਰਸ਼ਕ ਪੁੱਜ ਰਹੇ ਹੈ ਤੇ ਉਹਨਾਂ ਦਾ ਧੰਨਵਾਦ ਹੈ ਜਿਹਨਾਂ ਨੇ ਕਹਿੰਦੀ ਘਰੇ ਬੈਠ ਕੇ ਮੈਚਾਂ ਦਾ ਆਨੰਦ ਮਾਣਦਾ ਉਹਨਾਂ ਦਾ ਵੀ ਧੰਨਵਾਦ ਅਗਲੀ ਵਾਰ ਉਧਰੀ ਕਹਿੰਦੀ ਅਗਲੀ ਬਾਲ ਕਹਿੰਦੀ ਦਰਸ਼ਕ ਰਿਫਰੀ ਖਿਡਾਰੀ ਦੀ ਹੈ ਆ ਗਗਨ ਪਧੌੜ ਹੈ ਤੇ ਕਹਿੰਦੇ ਥਾਪੀ ਛੱਡਤਾ ਕੈਚ ਆ ਭਾਈ ਰੂਪੇ ਵਾਲੇ ਕਹਿੰਦੇ ਕਾਲਾ ਸਾਹਿਬ ਚਾਰ ਕੈਚ ਛੱਡਤੇ ਨੋਟ ਕਰ ਲਈ ਗੱਲ ਚਾਰ ਕੈਚ ਤੇ ਚਾਰੇ ਕਹਿੰਦੇ ਮੈਚ ਬਦਲਣ ਵਾਲੇ ਮੈਚ ਇੱਕ ਓਵਰ ਤੋਂ ਬਾਅਦ ਫਿਰ ਟੀਮਾਂ ਟਾਸ ਵੀ ਕਰਨਗੀਆਂ ਕਮੇਟੀ ਕਹਿ ਰਹੀ ਹੈ ਇਹ ਵੀਰੇ ਨੋਟ ਕਰ ਲਿਓ ਉਧਰ ਕਹਿੰਦੇ ਆ ਕਹਿੰਦੇ ਕੋਰੇ ਵਾਲੀ ਜੇ ਫਿੱਟ ਹੋਏ ਫਿਰਦੇ ਆ ਇੱਕ ਇਤਿਹਾਸ ਕਹਿੰਦੇ ਵੱਖਰਾ ਜਿਹਾ ਰਚਿਆ ਗਿਆ ਤਿੰਨ ਸਾਲਾਂ ਦੇ ਵਿੱਚ ਇੱਕ ਇਤਿਹਾਸ ਕਹਿੰਦੇ ਵੱਖਰਾ ਜਿਹਾ ਕਹਿੰਦੇ ਜਦੋਂ 52,000 ਦਾ ਕੱਪ ਕਰਵਾਇਆ ਗਿਆ ਸੀ ਡੋਲੀ ਭਾਈ ਦਾ 2014 ਸੀ ਵੀਰੇ 2014 ਵਿੱਚ ਉਦੋਂ ਵੀ ਕਹਿੰਦੇ ਕੋਰੇਵਾ ਦੀ ਟੀਮ ਸੈਮੀ ਵੀ ਖੇਡੀ ਤੇ ਫਾਈਨਲ ਵੀ ਖੇਡੀ ਵਿਨਰ ਰਹੀ ਪਿਛਲੇ ਸਾਲ ਕਹਿੰਦੇ 2015 ਦਾ ਕੱਪ ਉਦੋਂ ਵੀ ਇਹ ਟੀਮ ਕਹਿੰਦੇ ਸੈਮੀ ਫਾਈਨਲ ਖੇਡੀ ਇਹ ਵੀ ਕਹਿੰਦੇ ਇਤਿਹਾਸ ਤੇ ਤੀਜਾ ਸਾਲ ਹੈ 2016 ਹੁਣ ਕਹਿੰਦੇ ਕੁਆਟਰ 'ਚ ਬੈਠੀ ਹੈ ਇਹ ਕਹਿੰਦੇ ਇਕੱਲੀ ਟੀਮ ਇਹੋ ਜਿਹੀ ਹੋਈ ਹੈ ਜਿਹੜੀ 3 ਸਾਲ ਤੇ 3 ਸਾਲ ਹੀ ਪੂਲ ਕਲੀਅਰ ਕਰਨ ਵਾਲੀ ਟੀਮ ਬਣੀ ਹੈ ਇਹ ਕਹਿੰਦੇ ਕੋਰੇਵਾ ਦਾ ਇਤਿਹਾਸ ਹੈ ਇਹ ਪਹਿਲੀ ਟੀਮ ਕਹਿੰਦੇ ਇਹੋ ਜਿਹੀ ਬਣੀ ਹੈ ਤੇ ਕਹਿੰਦੇ ਜਿਹੜਾ 3 ਸਾਲ ਕਹਿੰਦੇ ਪੂਲ ਕਲੀਅਰ ਕੀਤਾ ਹੈ ਇਹ ਕਹਿੰਦੇ ਕੋਰੇਵਾ ਦੀ ਟੀਮ ਹੈ ਜਿਹਦਾ ਸਭ ਤੋਂ ਜ਼ਿਆਦਾ ਕਹਿੰਦੇ ਕਿਸਮਤ ਲੱਕ ਇਹਦਾ ਕਹਿੰਦੇ ਸਾਥ ਦਿੰਦਾ ਹੈ ਇਹ ਕਹਿੰਦੇ ਕੋਰੇਵਾ ਦੀ ਟੀਮ ਹੈ ਤੇ ਮੈਚ ਕਹਿੰਦੇ ਲਹਿਰੇ ਮਹਾਪਤ ਨਾਲ ਹੈ ਉਹਦੀ ਵੀ ਕਹਿੰਦੇ ਕਿਸਮਤ ਨਾਲ ਹੀ ਚੱਲਦੀ ਹੈ ਕਹਿੰਦੇ ਘਰੇ ਰੱਖ ਕੇ ਨਹੀਂ ਆਉਂਦੇ ਗੱਗੂ ਕਹਿੰਦਾ ਕਹਿੰਦੇ ਨਾਲ ਹੀ ਬੈਗ 'ਚ ਪਾ ਕੇ ਲਿਆਉਣੇ ਹੈ ਪਰ ਆ ਕਹਿੰਦੇ ਗਗਨ ਪਧੌੜ ਨੇ ਕਹਿੰਦੇ ਸਿਰਾ ਕਰਵਾਤਾ ਹੈ ਆ ਕਹਿੰਦੀ ਗਗਨ ਪਧੌੜ ਕਹਿੰਦੇ ਚਿੜੀਆਂ ਬਣਾ ਗਿਆ ਹੈ ਆ ਬਾਲਾ ਦੀਆਂ ਚਿੜੀਆਂ ਬਣਾ ਗਿਆ ਹੈ ਅਗਲੀ ਬਾਲ ਘਾਲੀ ਨੇ ਕਰਨੀ ਹੈ ਤੇ ਗਗਨ ਦਾ ਕੈਚ ਤੁਸੀਂ ਛੱਡਿਆ ਹੈ ਤੁਸੀਂ ਨਤੀਜੇ ਭੁਗਤ ਰਹੇ ਹੈ ਜਿਹਨਾਂ ਜਿਹਨਾਂ ਕੈਚ ਛੱਡਿਆ ਹੈ ਉਹਨਾਂ ਨੂੰ ਪਤਾ ਲੱਗਦਾ ਮੈਚ ਕਿਵੇਂ ਹੋਣੇ ਹੈ ਆ ਗਗਨ ਪਧੌੜ ਕੈਚ ਹੈ ਦੇ ਛੱਡੇ ਹੈ ਆ ਹੀਰਾ ਸਾਹਿਬ ਟਰਾਈ ਹੈ ਰਨ 6 ਹੈ ਕੈਚ ਇਹਦੇ ਛੱਡੇ ਆ ਤੇ ਇਹਨੇ ਕਹਿੰਦੇ ਸਿਰਾ ਕਰਵਾਉਣਾ ਇਹਦੇ ਕੈਚ ਛੱਡੇ ਹੈ ਇਹ ਆ ਗਗਨ ਪਧੌੜ ਦੀ ਧਰਤੀ ਦਾ ਕਹਿੰਦੇ ਦਰਸ਼ਕ ਵੀ ਸਿਰਾ ਕਰਵਾ ਰਹੇ ਹੈ ਲਾ ਜੀ ਸਿਰੇ ਦੀ ਬਾਲ ਤੇ ਕਹਿੰਦੇ ਹੁਣ ਆਲੋ ਜੀ ਫਿਰ ਛੱਡਦਾ ਆ ਭਾਈ ਰੂਪੇ ਵਾਲੇ 6 ਕੈਚ ਛੱਡੇ ਇੱਕ ਮੈਚ ਦੇ ਵਿੱਚ 99 ਰਨ ਤੇ 100 ਦਾ ਟਾਰਗੇਟ ਹੈ 100 ਦਾ ਆਪ ਰਿੰਡਰੀ ਨਹੀਂ ਕਹੀ ਜਾਂਦਾ ਵੀਰੇ ਕਿੰਨਾ ਰਨ ਹੈ 100 ਹੈ ਜੀ 101 ਦਾ ਟਾਰਗੇਟ ਹੈ ਕਹਿੰਦੇ ਜੀ ਭਾਈ ਸਾਹਿਬ ਜੀ ਅਗਰ 100 ਦੀ ਗਿਣਤੀ ਕਹਿੰਦੇ ਪੂਰੀ ਕਰਨੀ ਹੋਵੇ ਤਾਂ 21 ਲੱਗਦੇ ਹੈ 21 ਲੱਗਦੇ 100 ਦੀ ਗਿਣਤੀ ਵਿੱਚ ਤੇ 101 ਹੋ ਗਿਆ 22 ਹੋ ਗਏ ਹੁਣ 22 ਕਹਿੰਦੇ ਪਾਉਣੇ ਪੈਣੇ ਆ ਫਿਰ ਕਹਿੰਦੇ ਹੀਰਾ ਸਾਹਿਬ ਗੱਲ ਬਣਨੀ ਹੈ ਇਹ ਵੀ ਗੱਲ ਪੱਕੀ ਹੈ ਜੇਕਰ ਕਹਿੰਦੇ ਹੀਰੇ ਦਾ ਬੱਲਾ ਚੱਲ ਗਿਆ ਤਾਂ 6ਵੇਂ ਓਵਰ ਦੀ ਬਾਲ ਨਹੀਂ ਹੋਣੀ
भी गल पक्की है। जेकर हीरे का बल्ला चल गया तो 6 ओवर की बाल नहीं होनी, मैच खत्म हो जाना है, यह भी गल पक्की है। आ जा लहरा मोहब्बत ते नाल मेरी काले की आ गई, सॉरी कोड़ी वाला आ गई है। इन्हें जरा मैच खेडा जाना है, आज मेरे टास करे ये टीम जल्दी से पहला लहरा मोहब्बत मेरे टास कर रहे लहरा मोहब्बत दूजे क्वार्टर फाइनल तेरी मेरे टास करे लहरा मोहब्बत आज जल्दी से पहला आ कोरे वाली अपेंद्र कहते बच गया। आ गया जी कमामिया हंटर नाल सुखी कमाम नाल माथा जुड़ी नाल भी कहते प्रभाव कहते पहुंचे है अगे चेचे तौर से अज कहते इस खेड मैदान में है। हेलो भाई भाई रुपए का एक बंदा आया यार स्कोरबोर्ड स्कोरबोर्ड पे काले मणि मेरे कह दे यार भाई उन्होंने स्कोर नहीं लिखने सर जी काला भाई रूपा मेरे कहड़ा भी स्कोरबोर्ड दे आवे भाई रुपए का आ गया जी माथा जुड़ी नाल कहते फरमान है ते कहते जी सुखी वर्गे कहते चेचे तौर ते कहते पहुंचे स्टूडेंट दे कहते सिरा होना है। काल वीर जी कोरे वाली भिंदर कहते जी टेल कॉल है तो हेड आ गया जी टाचड़ी ठीक है मेरे कोई गल नहीं 4 ओवर पहले दस दो मेरे ठीक है 4 ओवर कोई चक्कर राय कर सकते टाचड़ी मेरे जीती है वो कहते जी लहरी मोहब्बत ने जीती है वीरे रोशन साउंड है जिथे आवाज सुनता वे साउंड को आवे रोशन साउंड है जिथे आवाज सुनता मेरे रोशन साउंड वाला अपने साउंड को आवे मेरे जल्दी से पहला लाची ओपनर बल्लेबाज कहते जग्गा दे नाल कहते हीरा माइक ओके कॉलर माइक लेना कॉलर माइक उधर कहते जी हीरा दे जग्गा कहते दोने ओपनर बल्लेबाज बच गए कहते सिरे का कहते दर्श भी मैच खेड़ा जाना है कहते हीरा दे जग्गा दोवें होरले दी धरती दे कहते मानसे जिले वाले कहते भीखी दे लागे पासा पिंड कहते नगड़ारियां का कहते सिरा करवाते हैं इन्हों का भी धन्यवाद है अचेचे तौर से कहते पहुंचे अच्छा यारे दारियां कहते पकाई जा रही है अच्छ कहते यार जा रही हैं उसे धन्यवाद करते हैं जी धन्यवाद करते हैप्पी गखण नीटा गगन इंद्रजी के बब्बू संघा इन भीर जे कहते पंजाब लाइव वन कहते चला रहे धन्यवाद करते बड़ा सहयोग है। पहली बार कहते मुनि भदौर की धरती का कहते दर्शवरी सामने हीरा कहते आ होरने की धरती का है रन कहते सिंगल स्ट्राइक कहते जगह जिकर कहते एक गल पाकी है हीरे का बल्ला चल गया ते 5 ओवर तो पहलों कहते मैच समाप्त हो जाना है जेकर कहते हीरे का बल्ला चल गया जेकर कहते मुनी साहब तू वाला तगड़िया बातियां तो मैच कहते तीरे वाले पासे होना है यही तो गल कहते समय की होनी है तो समा कहते तकदीर का होना है। अगली बाल कर दे खिलाड़ी कहते मैं दर्शकों की टीम नहीं फतेगा खेड़ मैदान में है हेलो अगली बाल कहते मुनि भदौर की धरती लैके दिखेगा आ कहते जगदीप सिंह फिरक परिवार का है आ कहते कैच कहते गोरा चोटिया की धरती का कहते ड्रॉप कर गया है यह कहते अफ्रीका के कप्पा से कहते मुंडा सरा करवा गया है यह गोरा चोटिया की धरती का कहते कैच ड्रॉप कर कहते अफ्रीका के कप्पा से कहते इन्हें सिरा करवाया है। स्ट्राइक के नवरोज सिंह कहते फिरक परिवार का यह है कहते हीरा होड़ने की धरती का बाल कर दे खिलाड़ी कहते मुनि भदौर की धरती है कहते बधेगा यह मुनि कहते भदौर की धरती का सामने
लहरे महापति वीर जी बॉलिंग है, लहरे महापति जी बॉलिंग है। हाँ कहते नवरोज सिंह बिरक परिवार का कहते दर्शवरी है हीरा होड़ की धरती का, कहते शौर मार चुका पर सिरे की बाल है। अगली बाल कहते मुने पदौड़ की धरती है, कहते दर्शवरी करेगा मुनी पदौड़ है। लाजी सिरे दी बाला कहते दर्शन कहते मुनी पदौड़ वाला कहते अपनी टीम नहीं पा रहे हैं। अगली बाल कहते मुनी पदौड़ का करेगा सामने कहते बल्लेबाज है, यह कहते हीरा होड़ने की धरती का, इन्हें कहते हीरा होड़ने पिंड का सामना करता है। उधर कहते जी अगली बाल कर दी मुनी कहते पदौड़ की धरती का, कहते दर्शन बांधा खेड़ के मैदान में है। आ कहते सिरे की बात ही रन कहते नदी खड़ा कहते सिंह दोनों खिलाड़ी अपनी टीम जुड़ते हैं। रन कहते जी सिंह खेड़ते मैदान में है। अगली बाल कर दी खिलाड़ी कहते अपनी टीम नहीं बधेगा, तो सामने बल्लेबाज कहते जगदीप सिंह यह बिरक परिवार का जग्गा कहते होड़ले की धरती का, इन्हें कहते सामना करता होया यह जग्गा कहते होड़ले की धरती का। लत्त अंदर कर लो यार वीर जी, लत्त जी अंदर कर लो, मेरे हाथ जोड़ के बेनती है, मेरे कल दी अनाउंस करी ने फिर मेरे प्लेयर ठाउणगे कमेटी आगे फिर तुसी गुस्सा करना है। भाई तुसी भी झंडे कोल बैठे उधर झाड़ो लैन तो इतने रन मगर हो जा। एक ओवर ने कहते जी तीन रन कहते हो चुके, अगला ओवर कहते गोरा चोटिया की धरती कहते करेगा, यह गोरा चोटिया की धरती है कहते दर्शो अफरीका के कापा से कहते मुंडा सिरा करवा गया है। इन्हें कहते दो कोडर जिते है, पिछले दिन कहते जहाज तो कहते अलैंड किया है। यह चोटिया पिंड कहते जिले बठिंडे का पिंड है, आ कहते दर्शो कहते रामपुरे फूल का कहते एरिया है, यह कहते गोरा चोटिया की धरती का छे फुट कद्दा कहते मुड़ता कहते नाम चलता है। अगर कमल बराड़ ही बच गया, धन्यवाद कर रहे सभीर का भी। लो जी साडा भीर रीता कहते ओल्ड इज गुड का भी धन्यवाद करते चेचे तौर से कहते पहुंचे है, इस स्टूडेंट से धन्यवाद है। उधर कहते अगली बाल कहते दर्शन वेखा खिलाड़ी करेगा, यह कहते गोरा चोटिया की धरती का कहते जिले बठिंडे वाला कहते छे फुट कहते कद है, कहते नाम चलता है सगराज का कहते दुनिया में, कहते पूरी प्रसिद्धि हासिल प्रदीप प्रीत सिंह आ बंदे की, सामने कहते आ जगदीप सिंह कहते बिरक परिवार का है, मानसे जिले का कहते मझाल है, यह कहते पंजाब यूनिवर्सिटी चंडीगढ़ है, लाडरा काज दो का कहते प्रधान भी है, यदि कहते दुनिया भी दीवानी है, यह जग्गा कहते होरने की धरती का है, सामना करता है। आ जगदीप सिंह बिरका शॉट मार की कोशिश करता है पर मैच कहते सिरे का कहते खेडा जा रहा है, लग पाया है। अगली बार कहते गोरा चोटिया की धरती का ना कहते अपनी टीम नहीं करेगा, सामने मुकाबला भी कहते सिरे का है, पर कहते खब्बे हथ में जग्गा देख रहा की करके दिखाता है। बैटिंग में थोड़ी जी तब्दीली की गई है, निके की थां से कहते जग्गे को भेजे है, हर जग्गा देखना कहते की करके दिखाता है, आ जग्गा देखना कहते की करके दिखाता है। उधर गुगली भी पुज गया पढ़ाने वाला, धन्यवाद सवीर का भी, पिछले साल कहते फाइनल खेली सी पर इस साल कहते धड़कना रुक चुकी है। लगली बाल तो सामने जगह बोला भेज दो ग्राउंड च डब्बा फड़ा जो एक गल कदों पैना वीर जी बाला जी बहुत ही कर दो जल्दी से पहले
हा जगदीप सिंह कहती दर्शक ने फिर एक परिवार का है इसका बाप कहते मानसे जिले का चेयरमैन है आ कहते सिरा करवा है आ कहते रणजरी चाह रहे आ बठिंडे जिले बना कहते बाल करेगा ਇਹ ਕਹਿੰਦੀ ਦਰਸ਼ੂ ਨੂੰ ਖੇਡ ਤੇ ਮੈਦਾਨ ਵਿੱਚ ਗੋਰਾ ਚੋਟੀਆਂ ਦੀ ਧਰਤੀ ਦਾ ਤੇ ਸਾਹਮਣੇ ਕਹਿੰਦੀ ਆ ਬਿਰਕ ਪਰਿਵਾਰ ਦਾ ਕਹਿੰਦੀ ਸਿਰਾ ਕਰਵਾ ਰਿਹਾ ਹੈ ਇਹ ਕਹਿੰਦੇ ਜਗਦੀਪ ਸਿੰਘ ਇਹ ਕਹਿੰਦੇ ਬਿਰਕ ਪਰਿਵਾਰ ਦਾ ਜੱਗਾ ਹੋਡਲੇ ਦੀ ਧਰਤੀ ਦਾ ਤੇ ਬਾਲ ਕਰਨ ਦੇ ਲਈ ਖਿਡਾਰੀ ਕਹਿੰਦੇ ਤਾਂ ਵੀ ਅੱਗੇ ਪਿੱਟੀ ਬੜੀ ਵਾਧਾ ਹੋਇਆ ਤਾਂ ਖੇਡ ਦੇ ਮੈਦਾਨ ਵਿੱਚ ਅਗਲੀ ਬਾਲ ਗੋਰਾ ਚੋਟੀਆਂ ਦੀ ਧਰਤੀ ਦਾ ਜਿਲੇ ਬਠਿੰਡੇ ਵਾਲਾ ਤੜਕ ਦੀ ਕਰਦਾ ਸਾਹਮਣੇ ਮੁਕਾਬਲਾ ਵੀ ਅੱਜ ਕਹਿੰਦੇ ਜੱਗੇ ਵਾਲਾ ਹੈ ਤੇ ਜੱਗਾ ਵੀ ਕਹਿੰਦੇ ਚੰਗਿਆਂ ਨੂੰ ਮਾਰਦਾ ਹੈ ਲਾ ਜੀ ਸਿਰੇ ਦੀ ਬਾਲ ਹੈ ਕਹਿੰਦੇ ਜੀ ਸਿਰੇ ਦੀ ਬਾਲ ਕਹਿੰਦੇ ਗੋਰੇ ਚੋਟੀਆਂ ਦੀ ਹੈ ਆ ਸਿਰੇ ਦੀ ਬਾਲ ਕਹਿੰਦੇ ਗੋਰੇ ਚੋਟੀਆਂ ਦੀ ਹੈ ਉਧਰ ਕਹਿੰਦੇ ਜੀ ਅਗਲੀ ਬਾਲ ਕਰਦੇ ਲਈ ਖਿਡਾਰੀ ਕਹਿੰਦੇ ਦਰਸ਼ੂ ਫਿਰ ਵਾਧਾ ਹੋਇਆ ਖੇਡ ਦੇ ਮੈਦਾਨ ਵਿੱਚ ਹੈ ਅਗਲੀ ਬਾਲ ਕਹਿੰਦੇ ਗੋਰਾ ਚੋਟੀਆਂ ਦੀ ਧਰਤੀ ਦਾ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੈ ਕਿੰਨਾ ਠਿਕਾਰਾ ਜਿੰਨਾ ਕਹਿੰਦੇ ਕੱਦ ਜੜਦਾ ਕਿ ਠਾਣੇਦਾਰ ਨਾਲ ਰੂਪ ਕਹਿੰਦੇ ਵੱਧ ਜੜਦਾ ਕਿ ਮਿੰਤਰੀ ਵਾਲੇ ਦਾ ਕਹਿੰਦੇ ਘੱਟ ਖਰਚਾ ਆ ਗੋਰੀ ਚੋਟੀਆਂ ਦੀ ਤਾਂ ਯਾਰੋ ਕਹਿੰਦੀ ਪੂਰੀ ਚਰਚਾ ਕਿਆ ਗੋਰੀ ਚੋਟੀਆਂ ਦੀ ਯਾਰੋ ਕਹਿੰਦੀ ਪੂਰੀ ਚਰਚਾ ਰਣ ਕਹਿੰਦੇ ਸਿੰਗਲ ਸਟਰਾਈਕ ਦੇ ਜਗਦੀਪ ਸਿੰਘ ਆ ਕਹਿੰਦੇ ਨਵਰੋਜ ਸਿੰਘ ਬਿਰਕ ਪਰਿਵਾਰ ਦਾ ਇਹ ਆ ਹੀਰਾ ਹੋਡਲੇ ਦੀ ਧਰਤੀ ਦਾ ਇਹ ਨਵਰੋਜ ਸਿੰਘ ਬਿਰਕ ਪਰਿਵਾਰ ਦਾ ਹੈ ਅੱਜ ਕਹਿੰਦੇ ਰਵਿੰਦਰ ਰਵੀ ਨੋ ਬਾਲ ਫ੍ਰੀ ਹਿੱਟ ਜੀ ਅੱਜ ਕਹਿੰਦੇ ਰਵਿੰਦਰ ਰਵੀ ਵੱਲੋਂ ਕਹਿੰਦੇ ਦਵਿੰਦਰ ਰਾਜਨ ਓਲਡ ਇਜ਼ ਗੋਲਡ ਤਾਂ ਕਹਿੰਦੇ 1100 ਰੁਪਇਆ ਦੇ ਕੇ ਵੱਡੇ ਮਾਣ ਕੀਤੇ ਜਾਣੇ ਹੈ ਸਾਡੇ ਵੀਰ ਵੱਲੋਂ ਧੰਨਵਾਦ ਕਰਦੇ ਹਾਂ ਨਾਲ ਹੀ ਵੱਡਾ ਸੰਯੋਗ ਹੈ ਜਿਹਨਾਂ ਵੀਰਾਂ ਦਾ ਹਰਜਿੰਦਰ ਸਿੰਘ ਜਿੰਦਾ ਕੈਨੇਡਾ ਸਾਡਾ ਵੀਰ ਤੇ ਨਾਲ ਰੋਸ਼ਨ ਬਾਊ ਵੱਲੋਂ ਮੈਡਮ ਦੀ ਸੀਰੀਜ਼ ਕਹਿੰਦੇ ਮੋਟਰਸਾਈਕਲ ਦਾ ਤਿਆਰ ਇਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹਨੇ ਵੱਡਾ ਸੰਯੋਗ ਦਿੱਤਾ ਇਸ ਕੱਪ ਦੇ ਲਈ ਆ ਨਵਰੋਜ ਸਿੰਘ ਕਹਿੰਦੇ ਬਿਰਕ ਪਰਿਵਾਰ ਦਾ ਹੈ ਰਣ ਕਹਿੰਦੀ ਸ਼ੇ ਹੈ ਉੱਥੇ ਕਹਿੰਦੇ ਬੈਸਟ ਬਾਲਰ ਤੇ ਬੈਸਟ ਬੈਟਸਮੈਨ ਗੁਰਚਰਨ ਸਿੰਘ ਜੀ ਸੇਖੋ ਇਹਨਾਂ ਵੀਰਾਂ ਵੱਲੋਂ ਕਹਿੰਦੇ ਵਾਸ਼ਿੰਗ ਮਸ਼ੀਨਾਂ ਦੇਣੀਆਂ ਹੈ ਇਹਦਾ ਵੀ ਧੰਨਵਾਦ ਹੈ ਰਮਨਦੀਪ ਜੋਸ਼ੀ ਕੈਨੇਡਾ 20,000 ਰੁਪਇਆ ਤਰਲੋਕ ਸੰਘਾ USA 15,000 ਹੈ ਜਸਪ੍ਰੀਤ ਸਿੰਘ ਜੀ ਜੱਸੀ 15,000 ਸਰਗਵਾਸੀ ਬਲਦੇਵ ਸਿੰਘ ਜੀ ਨੰਬਰਦਾਰ ਇਹਨਾਂ ਦੇ ਪਰਿਵਾਰ ਵੱਲੋਂ ਵੀ 15,000 ਹੈ ਨਾਲ ਹੀ ਜਸਪ੍ਰੀਤ ਗਿੱਲ ਸੁਖਜੀਤ ਗਿੱਲ 15,000 ਹੈ ਡਾਕਟਰ ਪ੍ਰਮੋਦ ਕੁਮਾਰ ਜੀ ਸ਼ਰਮਾ ਤੇ ਸੰਦੀਪ ਸ਼ਰਮਾ 10,000 ਹੈ ਸੁਖਦਰਸ਼ਨ ਸਿੰਘ ਜੀ 10,000 ਹੈ ਭਾਈ ਕਮਲਜੀਤ ਸਿੰਘ ਜੀ ਸੰਘਾ 10,000 ਹੈ ਨਾਲ ਹੀ ਕਿਤੇ ਨੀਮੇ ਦੇ ਫਾਦਰ ਸਾਹਿਬ ਹੈ ਜੀ ਸੁਖਦਰਸ਼ਨ ਸਿੰਘ ਜੀ 10,000 ਧੰਨਵਾਦ ਕਰਦੇ ਹਾਂ ਭਾਈ ਇੰਦਰਜੀਤ ਸਿੰਘ ਜੀ ਰਾਜਾ ਮਹਿਤਾਬ ਦੇ ਫਾਦਰ ਸਾਹਿਬ ਹੈ ਇਹਨਾਂ ਵੱਲੋਂ ਵੀ 10,000 ਹੈ ਨਾਲ ਹੀ ਭਾਈ ਉਪਕਾਰ ਸਿੰਘ ਜੀ ਸੰਘਾ 10,000 ਰੁਪਇਆ ਹੈ ਉੱਥੇ ਕਿਰਨਦੀਪ ਸਿੰਘ ਜੀ ਸੰਘਾ ਕੇਵਲ 5,000 ਰੁਪਇਆ ਧਰਮਿੰਦਰ ਕੋਰੇ ਵਾਲਾ 5,000 ਹੈ ਹਰਜੀਤ ਸਿੰਘ ਜੀ ਕੈਨੇਡਾ 5,000 ਸਰਦਾਰ ਬੂਟਾ ਸਿੰਘ ਜੀ ਸਰਪੰਚ ਸੋਸਨ ਤਲਵਿੰਦਰ ਦੇ ਫਾਦਰ ਸਾਹਿਬ 5,000 ਰੁਪਇਆ ਅੰਗਰੇਜ਼ ਸਿੰਘ ਜੀ ਸੰਘਾ 5,000 ਹੈ ਤਰਸੇਮ ਸਿੰਘ ਜੀ ਮੱਲੀ 5,000 ਜਗਸੀਰ ਸਿੰਘ ਜੀ ਰੇਪਾ ਕਬੱਡੀ ਖਿਡਾਰੀ 5,000 ਹੈ ਸਰਗਵਾਸੀ ਸੁਖਜਿੰਦਰ ਸਿੰਘ ਜੀ ਸੈਕਟਰੀ ਕਮਲ ਦੇ ਫਾਦਰ ਸਾਹਿਬ 5,000 ਰੁਪਇਆ ਇਹਨਾਂ ਦੇ ਪਰਿਵਾਰ ਵੱਲੋਂ ਵੀ ਹੈ ਸੁਖਦੀਪ ਸਿੰਘ ਜੀ ਸੰਘਾ ਸੀਪਾ 5,000 ਹੈ ਬਿੱਟੂ ਸੰਘਾ 5,000 ਹੈ ਜਗਰਾਜ ਸਿੰਘ ਜੀ ਕੈਨੇਡਾ 5,000 ਹੈ ਪਾਮਾ ਆਸਟ੍ਰੇਲੀਆ 5,000 ਹੈ ਸੁਖਵਿੰਦਰ ਸਿੰਘ ਜੀ ਬਰਾੜ 3100 ਰੁਪਇਆ ਹੈ ਗੁਰਸ਼ਰਨ ਸਿੰਘ ਸਣੀ 3100 ਰੁਪਇਆ ਕ੍ਰਿਕਟ ਖਿਡਾਰੀ ਉੱਥੇ ਹੀ ਗੁਰਚਰਨ ਸਿੰਘ ਜੀ ਹੈਪੀ 3100 ਰੁਪਇਆ ਸਰਗਵਾਸੀ ਦੁਖਦਰਸ਼ਨ ਸਿੰਘ ਜੀ ਰਾਣਾ ਤੇ ਨਾਲ ਕੁਲਦੀਪ ਸਿੰਘ ਜੀ ਇਹਨਾਂ ਵੱਲੋਂ 3100 ਰੁਪਇਆ ਹੈ ਸੁਰਜੀਤ ਸਿੰਘ ਜੀ ਮੱਲੀ 3100 ਰੁਪਇਆ ਹੈ ਬਲਜੀਤ ਸਿੰਘ ਜੀ ਸਰਪੰਚ 3100 ਰੁਪਇਆ ਕਰਨਾ 3100 ਰਵਿੰਦਰ ਸਿੰਘ ਜੀ ਸੰਘਾ ਮਿੰਟੂ 3100 ਉੱਥੇ ਜੱਸੀ ਸੰਘਾ 2100 ਰੁਪਇਆ ਕੁਲਦੀਪ ਸਿੰਘ ਜੀ ਮਸਾਬਰ 2100 ਰੁਪਇਆ ਜਗਜੀਤ ਸਿੰਘ ਜੀ ਸੰਧੂ 2100 ਰੁਪਇਆ ਅਮਰਦੀਪ ਸੰਘਾ 2100 ਡਾਕਟਰ ਸਾਹਿਬ ਜੀ 2100 ਕਰਨੈਲ ਬਰਾੜ 2100 ਰੁਪਇਆ ਡਾਕਟਰ ਲਖਵੀਰ ਸਿੰਘ ਜੀ 2100 ਰੁਪਇਆ ਨਾਲ ਹੀ ਸਰਦਾਰ ਦਰਸ਼ਨ ਸਿੰਘ ਜੀ 2100 ਰੁਪਇਆ ਇੰਦਰਜੀਤ ਸਿੰਘ ਜੀ ਸੰਘਾ 2100 ਰੁਪਇਆ ਲੱਖੀ ਕਬੱਡੀ ਖਿਡਾਰੀ 2100 ਰੁਪਇਆ ਗੁਰਚਰਨ ਸਿੰਘ ਜੀ 2100 ਰੁਪਇਆ ਬੱਬੂ ਕ੍ਰਿਕਟ ਖਿਡਾਰੀ ਇਹਦੇ ਵੱਲੋਂ 2100 ਰੁਪਇਆ ਗੁਰਮੀਤ ਸਿੰਘ ਜੀ 2100 ਰੁਪਇਆ ਜਗਦੀਪ ਸਿੰਘ ਜੀ 2100 ਰੁਪਇਆ ਗਗਨਦੀਪ ਗਗਨ ਸੰਘਾ
21 ਰੁਪਿਆ ਉੱਥੇ ਗੁਰਪ੍ਰੀਤ ਸਿੰਘ ਜੀ ਡੀਪੀ 1500 ਰੁਪਿਆ ਨਾਰੀ ਧਾਰਨਾ ਤੇ ਗੁਰਪ੍ਰੀਤ ਸਿੰਘ ਜੀ ਮੋਹਣਾ 1500 ਰੁਪਿਆ ਰਾਜਵੀਰ ਸਿੰਘ ਜੀ 1500 ਨਿਤਿਨ ਕੁਮਾਰ 1500 ਗੁਰਪ੍ਰੀਤ ਸਿੰਘ ਜੀ 1500 ਸੁਖਪ੍ਰੀਤ ਸਿੰਘ ਜੀ ਮਮਣਾ 1500 ਰੁਪਿਆ ਜਸਕਰਨ ਸਿੰਘ ਜੀ 1500 ਰੁਪਿਆ ਗੁਰਪ੍ਰੀਤ ਸਿੰਘ ਜੀ 1500 23 ਰਨ ਜਿੱਤੀ ਉੱਥੇ ਧੰਨਵਾਦ ਹੈ ਜੁਗਲ ਮੁਗਲਾਨੀ 1100 ਰੁਪਿਆ ਜਗਤਾਰ ਸਿੰਘ ਜੀ 1100 ਹੈਰੀ ਸਿੰਘਾ 1100 ਜਸਵਿੰਦਰ ਸਿੰਘ ਜੀ ਪੰਜਾਬ ਸਵੀਟ ਹਾਊਸ 1100 ਰੁਪਿਆ ਸੁਮਿੰਦਰ ਸਿੰਘ ਜੀ ਫੌਦੀ 1100 ਡਾਕਟਰ ਲਖਵੀਰ ਸਿੰਘ ਜੀ 1100 ਡਾਕਟਰ ਅਮਰਜੀਤ ਸਿੰਘ ਜੀ ਰਾਮ ਬਰਾੜ 1100 ਰਘਵੀਰ ਸਿੰਘ ਜੀ ਸੰਘਾ 1100 ਬਲਵਿੰਦਰ ਸਿੰਘ ਜੀ ਸਰਪੰਚ 1100 ਰੁਪਿਆ ਗੁਰਲਾਭ ਸਿੰਘ ਜੀ ਮੈਂਬਰ 1100 ਜਗਦੇਵ ਸਿੰਘ ਜੀ ਜੱਗੀ 1100 ਪ੍ਰਗਟ ਸਿੰਘ ਜੀ 1100 ਬਲਦੇਵ ਸਿੰਘ ਜੀ ਭਾਰਤ ਗੈਸ 1100 ਰੁਪਿਆ ਕਰਮਜੀਤ ਸਿੰਘ ਜੀ 1100 ਬਲਦੇਵ ਸਿੰਘ ਜੀ ਨੰਬਰਦਾਰ 1100 ਰੁਪਿਆ ਬਲਜੀਤ ਸਿੰਘ ਜੀ ਸੰਧੂ 1100 ਨਾਰੀ ਮਨਪ੍ਰੀਤ ਸਿੰਘ ਜੀ 1100 ਉੱਥੇ ਵਿਸ਼ੇਸ਼ ਮਾਸਮਣ ਅੰਡਰ 90 ਰੁਪਏ ਰਮਨ ਦਮਨ ਤੇ ਜੱਸੂ ਦਾ ਲੱਖੀ ਕਬੱਡੀ ਖਿਡਾਰੀ ਵੱਲੋਂ ਕੀਤਾ ਜਾਣਾ ਹੈ ਵਿਸ਼ੇਸ਼ ਮਾਨ ਸਨਮਾਨ ਰੋਸ਼ਨ ਬਾਊ ਦਾ ਸਣੀ ਤੇ ਮਹਿਤਾਬ ਵੱਲੋਂ ਕੀਤਾ ਜਾਣਾ ਹੈ ਉੱਥੇ ਕਹਿੰਦੇ ਮੈਡਮ ਦੀ ਸ੍ਰੀ ਜੀ ਮੋਟਰਸਾਈਕਲ ਹੈ ਤੇ ਟੋਨੀ ਨੂਰਪੁਰ ਬੇਟਰ ਨੂੰ ਯੂਸਰ ਕੈਂਟਰ ਦੇ ਵੱਡੇ ਮਾਣ ਹੋਣੇ ਹੈ ਨਾਲ ਹੀ ਕਹਿੰਦੇ ਦਵਿੰਦਰ ਰਾਜਿਆਂ ਜਸ ਰਾਜਿਆਂ ਹੈਪੀ ਖੋਖਰ ਵਿੱਕੀ ਗਿੱਦੜਬਾਵਾ ਵਿੱਕੀ ਗਿੱਦੜਬਾਏ ਦਾ ਸਲੀਮ ਤਲਵੰਡੀ ਸਾਬੋ ਮਾਸਟਰ ਹਰਦੀਪ ਸਿੰਘ ਜੀ ਹਰਜੀਤ ਬਰਾੜ ਮਾਲਾ ਆਸ਼ੂ ਕੋਠੇ ਪੁਨੇ ਗੱਗੀ ਯੋਧਾ ਲਾਲੀ ਕਢਾਣੀ ਗੁਰਪ੍ਰੀਤ ਸਿੰਘ ਕੁੱਦੀ ਕਨੂ ਧਰਮਗੁਰ ਤਲਵਿੰਦਰ ਸਰਦਾਰਗੜ ਜਿਹੜਾ ਵਿਸ਼ੇਸ਼ ਮਾਨਸੂਨ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਣਾ ਹੈ ਲਓ ਜੀ ਧੰਨਵਾਦ ਕਰਦੇ ਸਾਡੇ ਉਧਰ ਪੰਜਾਬ ਲਾਈਵ ਵਾਲੇ ਵਾਲੇ ਵੀਰਾਂ ਦਾ ਜਿਹੜੀ ਕਹਿੰਦੇ ਇਹਨਾਂ ਮੈਚਾਂ ਦਾ ਲਾਈਵ ਦਿਖਾ ਰਿਹਾ ਸਾਡਾ ਵੀਰ ਹੈਪੀ ਗੱਖੜ ਨਾਲੀ ਨੀਟਾ ਗਗਨ ਇੰਦਰਜੀਤ ਬੱਬੂ ਸੰਘਾ ਸਾਰੇ ਵੀਰ ਦਾ ਧੰਨਵਾਦ ਹੈ ਪੰਜਾਬ ਲਾਈਵ ਵਾਲੇ ਵਾਲੇ ਦਾ ਜਿਹੜੀ ਕਹਿੰਦੇ ਇਹਨਾਂ ਮੈਚਾਂ ਦਾ ਕਦੇ ਲਾਈਵ ਕਦੇ ਦੁਨੀਆ ਭਰ ਚ ਕਦੇ ਦਿਖਾ ਰਹੇ ਹੈ ਧੰਨਵਾਦ ਕਰਦੇ ਹਾਂ ਉਹਦੇ ਕਹਿੰਦੇ ਜੀ ਅਗਲੀ ਬਾਲ ਕਹਿੰਦੇ ਦੇਖਣਾ ਖਿਡਾਰੀ ਜਾਂ ਓਵਰ ਦੀ ਸਮਾਪਤੀ ਹੈ ਸਕੋਰ ਦਾ ਲੇਖਾ ਜੋਖਾ ਦਾ ਸਵੀਰ ਜੀ ਕਿੰਨੇ ਰਨ ਹੈ ਦੋ ਓਵਰ ਤਿੰਨ ਓਵਰ 28 ਰਨ ਵੀਰੇ ਆ ਕਹਿੰਦੇ ਨਵਰੋਜ ਸਿੰਘ ਬਿਰਕਾ ਦਰਸ਼ਕਰੀ ਆ ਬੰਦਾ ਜੇਕਰ ਬੱਲਾ ਚੱਲ ਗਿਆ ਤੇ ਕਹਿੰਦੇ ਸਿਰਾ ਕਰਵਾ ਦੇਣਾ ਹੈ ਆ ਬੰਦੇ ਨੇ ਕਹਿੰਦੇ ਸਿਰਾ ਕਰਵਾ ਦੇਣਾ ਹੈ ਇਹ ਕਹਿੰਦੇ ਨਵਰੋਜ ਸਿੰਘ ਬਿਰਕ ਪਰਿਵਾਰ ਦਾ ਇਹਦੀ ਵੀ ਕਹਿੰਦੇ ਦੁਨੀਆ ਦਿਵਾਨੀ ਹੈ ਇਹ ਕਹਿੰਦੀ ਦਰਸ਼ਕਰੀ ਕਹਿੰਦੇ ਵੀ ਮਾਨਸੇ ਜ਼ਿਲ੍ਹੇ ਚ ਪਹੁੰਚਿਆ ਹੈ ਇਹਨੇ ਤਿੰਨ ਵਾਸ਼ਿੰਗ ਮਸ਼ੀਨਾਂ ਇੱਕ ਚੇਤ ਸਕੂਟਰ ਜਿੱਤੇ ਕਹਿੰਦੇ ਆਪਣੇ ਘਰ ਦਾ ਕਹਿੰਦੇ ਸ਼ਿੰਗਾਰ ਬਣਾਇਆ ਹੈ ਕਿ ਲੈ ਲਾਂਗੇ ਬੁਲਟ ਜਦੋਂ ਦਿਨ ਚੰਗੇ ਆਉਣਗੇ ਕਿ ਹਾਲੇ ਤਾਂ ਯਾਰ ਗੜੀ ਚੇਤ ਕਦੇ ਲਾਉਣਗੇ ਕਿ ਨਵਾਂ ਨਵਾਂ ਪੈਰ ਮੈਂ ਤਰੱਕੀਆਂ ਚ ਪਾਏ ਕਿ ਮੀਰ ਕਰੀ ਦਾਤਿਆਂ ਮੂਹਰੇ ਲਿਖਵਾਏ ਜਗੀ ਜਗੀ ਕਲੀਅਰ ਫਿਰ ਲੱਖਾਂ ਲੋਕੀ ਚਾਹੁਣਗੇ ਕਿ ਲੈ ਲਾਂਗੇ ਬੋਢੀ ਤੋਂ ਦਿਨ ਚੰਗੇ ਆਉਣਗੇ ਇਹ ਆ ਕਹਿੰਦੇ ਨਵਰੋਜ ਸਿੰਘ ਬਿਰਕ ਪਰਿਵਾਰ ਦਾ ਕਹਿੰਦੇ ਸਿਰਾ ਕਰਵਾ ਰਿਹਾ ਉਧਰ ਕਹਿੰਦੇ ਜੀ ਅਗਲੀ ਬਾਲ ਕਹਿੰਦੇ ਵੇਖਾਂਗੇ ਆ ਕਾਲਾ ਪੱਖ ਹੋ ਕੇ ਦੀ ਧਰਤੀ ਦਾ ਕਹਿੰਦੀ ਬਾਲ ਕਰ ਰਿਹਾ
उधर कहते भाई रूपे वाले ने खतरे की घंटी कहते टन टन बजा दी है। हुण पधाण वाले नोट कर लो आ खतरे की घंटी कहते बज गई है। हुण कहते ज्यादा ढाडा आ कहते शेवरा च मोर बना देना है ते जा फिर कहते भाई रूपे वाले आ घगरा घर हो जाने हैं। ये कहते खतरे की घंटी है ते आ दिखना कहते खड़ारी नजर आउट हो गई या फिर कहते हेड़ के मैदान में है। डिसीजन पेंडिंग है जी अंपायर के फैसले का इंतजार कहते होना है। उधर कहते अंपायर का डिसीजन आउट है। हुण देखना कहते जग्गा सिया अंपायर का फैसला कहते मनना पैना है। अंपायर का डिसीजन आउट है तो खिलाड़ी कहते आउट होके वापस है। आ गया कला निका कला की धरती का आ कहते ओल्ड इज गोल्ड आ भी कहते दुनिया नचाता है। एक कल पिट का निका कहते अगला बल्ले बाज यह भी कहते दुनिया नचाता है ते बाल कहते काला पखो कि धरती का अगले मैच लहरे मुहब्बत ने जिहड़ी वीरे बॉलिंग करनी है। उधर कमामिया हंटर कहते पहुंचे सुखी कमामा की धरती का जिन्हें कहते सिरा करवाया मोटरसाइकिल के मेरे हिसाब न कहते सब तो अगे कहते ना भी वह चल रहा है वह कमामिया हंटर सुखी कमामा ते अगली बाल कहते काला पखो कि धरती का स्ट्राइक ते कहते आ निका कला की धरती का कहते दर्शकों सामना करता होया राजी निके का कहते टॉप का शॉट ते रन कहते खिलाड़ी चार अपनी टीम में जुड़ता है। एक कला का निका कहते सिरा करवा रहा है। लंडी कैमर ने कहते राणे के निम्मे ने कूलर देखे कहते बड़े मान किए सकारी दे रविखा की अगली बाल है तो सामने कहते निका कला की धरती का ला कहते जी अगली बाल कर दी कहते काला पखो कि धरती का कहीं बदेगा काला सा सिरे दाला पाया बनिया फिर गल बनी है पर सामने कला पिटदा निका कहते सिरा करवा रहा दोनों सोने दी मुर्गियां आ कहते ग्राउंड के है। अगली बाल कहते काला पखो कि धरती का लाची सिरे की बाल है कैच कहते जोड़ा हो चुका काला भी कहते आ कहते देख रहा कहते काला विकेट हासिल कर कला का निका भी कहते आउट है आ काली भी कहते आउट है। अगला बल्लेबाज कहते मोरली कला दे कप दा आ बंदा कहते मोटरसाइकिल जेतू है इहदी भी कहते दुनिया दीवानी है। यह काला भाई रूपे की धरती का कहते शर्मा परिवार का कहते वारस है ते कहते नाम ज्यादा नगौरी सिया ते कहते नगौरी कहते वड्डा मान करता है आ कहते थराज पिंड वाला जिसे दे गोशे ने कहते कासको का पहला मोटरसाइकिल जितया कासकोट सब तो पहला मोटरसाइकिल कहते गोशा थराज जेतू बने है। अज कहते देखना कि घर का शिकार बनना है ना काला भाई रूपे का अगला बल्लेबाज है। उधर कहते रात सुपन च कहते सचन तलविंदर आ कहते सचन के सुपन तलविंदर आता सचन से अज मैच भी कहते तलविंदर आ गया। उधर कहते मैच भी कहते सिरे का खेडा जाना कहते भाई घेरा सोसन की डां खड़कनी है ना कहते दर्शक अगली बाल कहते काला पखो कि धरती का कहते जी बाल वाइड है आ काला सा कहता पासे ना भज कहता हिक च बज आ कहते ज्यादा चक छक्का ला के जावगा तो जा फिर कहता किला पटा के जावगा आ काला सा कहते पासे भजदा की फायदा है आ ढाई फुट वाला भी कहते गल नचाण दिया करता है आ बंदा कहते हेलो बई जे हमने आके बैठे इधर लैन तो इधर आई यार सामने बई इधर फिर आना बई ला जी सिरे की बाल कहते काले पख हो गए ओवर की समाप्ति है स्कोर का लेखा जो दसो जी चार ओवर वे चार ओवर के कहते क्याली रन हो चुके थे रन पूरे सठ रह गए कहते चौबी बाला छके दस बाकी है। सिद्धी जी कासको वाली गलती आने हैं लाडी साहब छके कहते सिर्फ ही दस रह गए आज चौबी बाला छके दस बाकी है। जेकर कहते नवरोज सिंह बिरका हीरा खेड गया तो कहते चोटियां वालिया फिर कहते सिंपल अठारह च बज जाने ये बंदे आउट कर लिया तो कहते मैच ना पूरा सिरे का हो जाना है ये बंदे कहते आउट कर लिया तो बाल कहते वेखा गए खेड के मैदान में दर्शकों ने कहते भी गोरा चोटियां की धरती का जिले बठिंडे वाला सामने कहते जिले मानसे वाला है तो कहते वेखना खेड के मैदान में खेड कहते बरनाले नहीं लिया है तो कहते मैच मोगे च
चार चले ते चारा दी कदे जंग जिहड़ी खेडदे मैदान विच कदे बाई गज दी पिच ते कदे शुरू हो चुकी। रोशन थोड़ी जी आवाज खोलदी वीरे, थोड़ी जी आवाज खोलदी वीरे। हैलो ਉਧਰ ਕਹਿੰਦੇ ਅਗਲੀ ਬਾਲ ਗੋਰਾ ਕਹਿੰਦੇ ਦਰਸ਼ ਵੀਰੇ ਹੋ ਤੇ ਆਦ ਅਵਰੋਜ ਸਿੰਘ ਫੜ ਲਿਆ ਤੇ ਮੈਚ ਬਣ ਜਾਣਾ। ਆ ਲੋ ਜੀ 51,000 ਕਹਿੰਦੇ ਛੜਤਾ ਹੈ, ਆ 51,000 निके प्यार नाल उधर कहते कैच नहीं, कहते मैच छड़ी है। आ कहते अगली बाल गोरा चोटियां दी धरदा, कहते एक मौका देंदा हीरा, उस तो बाद कहते मौका घट ही देंदा। ला कहते जी अगली बाल कहते गोरे चोटियां ने कर रही है सामने दर्शक ने बल्लेबाज कहते काला भाई रूपे की धरती का कहते मोटरसाइकिल जेतू कहते सामना करता है। आ कहते जी सिरे की बाह टॉप का कहते शॉट है, फिल्टर मौजूद है। आ मुनि जी कहते ट्राई है पर भी कहना काला पाखू कहते मुनि कहते थोड़े निर्दोष कर है। आ कहते अपनी टीम नहीं कहते काला ते हीरा जुड़ते हैं ते मुनि ते कहते विकना काला फिटिंग अपने जोड़ करते हैं। हीरा ते कहते काले दे बच्चा दो रन कहते जुड़ चुके हैं। अगली बाल कर दे खिडारी कहते दर्श वीरू दिखना फिर वादा होया अगली हिट के मैदान में है। अगली बाल कर दे खिडारी कहते गोरा चोटिया की धरती का कहते लंबी दूरी तय करेगा। सामने बल्लेबाज कहते खब्बे हाथ वाला है यह काला भाई रूपे की धरती का यह भी कहते दुनिया ने चौड़ दी गल करता है। अज कहते काला सा तेरे ते गल है कहते मोटरसाइकिल ऐस च सब तो तकड़ा खेडिया है ते आ कहते काला खेडिया है अज देखना कहते की करके जाता है ते बाल कहते गोरा चोटिया। आ कहते जी टॉप की बाद काला पखो के धरती का फिल्टर है पर रन कहते छे है, आ रन कहते छे है यह काला पखो के धरती का ते आ काला कहते भाई रूपे की धरती का हूने काले कहते सिरा करवा रहे हैं। आ काला कहते भाई रूपे की धरती का कहते सिरा करवा रहे हैं। उधर कहते जी अगली बाल कर दी खिडारी गोरा चोटिया की धरती का कहते दर्शक ने वधेगा। सामने कहते काला भाई रूपे की धरती का कहते सामना करता है। हुण काले ने कहते ऐलान करता कहता गल चौके छिके नाल करनी है सिंगल डबल घट करना है। आ बंदे ने कहते ऐलान करता है लाजी बाल कहते सिरे दी ते रन लग पाए जी। आ कहते जी लग पाए कहते हो चुका है पर स्कोर जरा नहीं गा। अगली बाल कहते गोरा चोटिया के सामने काला भाई रूपे का आ कहते काला भाई रूपे का सामना करेगा। लाची अगली बाल कर दी खिडारी कहते दर्शक फिर वादा सामने कहते बल्लेबाज काला लाची सिरे की बाल खेड़ दी मैदान में रन आउट दे। हेलो जी रन सिंगल है जिकर कहते थ्रो बाजा नहीं काला सा कहते पक्का ही आउट सी। आ कहते पक्का ही आउट सी गोरा चोटिया सामने कहते नवरोज सिंह बिरक परिवार का हुण दिखना कहते की करके जाता है। आ कहते नवरोज सिंह कहते बिरक परिवार का ते बाल कहते वेखा गोरा चोटिया की धरती का ते सामने कहते हीरा होड़ने की धरती का आ कहते हीरा होड़ने की धरती का कहते सामना करता है। लाची अगली बाल कहते गोरा चोटिया की धरती का सामने कहते बल्लेबाज का शिविर सामना करता होया अपनी टीम बड़ी खेड़ते मैदान में। आ नवरोज सिंह आ छड़ता ला जी कहते जेड़ा काम भाई रूपे वाला ने किया उही काम कहते आ टीम कर रही है ते कहते भाई रूपे ने कैच छड़े सी कल एड्डी वड्डी होई नहीं सी पर ए कैच छड़ने कहते गल सिरे लग जानी है। भदौड़ वालों कैच छड़ने
गल कहते पूरी सोई टुटन आ जारी सिरे से लग जानी है स्कोर दसो जी तीन ओवर उनंजा रह गए ला जी अठारह बाल रन उनंजा सीधी जी गल है शाकी अठ को रह गए शाके कहते अठ को रह गए मथा जुड़ी भी कहते पड़के दो बाल गया अज कहता अच मैच भी गोरे बठिंडे नाल है कहती गोरा साहब मथा भी कहते दो बनगी बनी फिर आ कहते अच गोरे मैच है कहते तो स्पीड स्टार है इधर भी कहते कवर से शाके मारन वाला अगली बाल कहते वेखा काला पख हो गए जी दर जा नंबर सिंह बिरकने कहते हम काम शुरू करता है आ कहते हम खतरे की घंटी कहते दर्शकों ने बजा दी है अठारह बाल रन उनंजा छके अठ बाकी है अठारह बाल रन उनंजा छके कहते अठ बाकी है दर्शकों हूं मैच कहते पूरा सिरे का हूं जा रहा है हुण मैच कहते पूरा सिरे का हूं जा रहा है ना कहते अगली बाल आ कहते काला पखो के दी धरती का खेड़ मैदान में है लाची सिरे की बाल काले की सतारा बाला रन उनंजा शाकी अठ बाकी है सतारा बाला रन उनंजा शाकी अठ बाकी है गंगी सिया आ लेट हो गया बुढ़ा भी बुझ गया है पर कहते भाई रुपये का लेट हो गया है ला कहते आ लो जी फिर उथे ही घाड़ी आ होनी छड़ी कहती होनी छड़ी खिडारी आउट है जी सोलह बाल उनंजा बाकी है उधर साडा वीर कहते जी पंजाब लाइव वन के जरिए कहते हीरा जूआ सी वह भी कहते इन्ह मैचों में जुड़ चुका वह भी धन्यवाद करते वह भी मैच का आनंद मान रहा है जिदे वालों पंद्रह हजार रुपया उधर नाल कहते नूना धमूट भी कहते इन मैच में जुड़ चुका है वह भी धन्यवाद करते हैं सुखदीप रोडे भी कहते इन मैच में लाइव बैठा है वह भी धन्यवाद कहते कनेडा में बैठा है नाल कहते गोपी अमेरिका में बैठा है कहते मानको वाला वह भी कहते इन मैच में जुड़ चुका है वह भी धन्यवाद करते हैं जिहड़े विदेशों में बैठे है साडे वीर कहते इन मैचों में जुड़ चुके धन्यवाद है ते नाल गोरा भी कहते यूएसए में बैठा है वह भी इन मैचों में जुड़ चुका है वह भी धन्यवाद करते हैं दुनिया के सुपरस्टार है ते सामने काला ते अगला बल्लेबाज सीपा ते बाल कहते दर्शकों खेड़ते मैदान में आ काला पखो की जी धरती का सोलह बाला रन उनंजा बाकी है आ कहते छक्की अठ बाकी है सोलह बाला छक्की अठ बाकी है ते बाल कहते काला पखो की जी धरती का सामने काला भाई रूपे का ला जी पहली बाल वाइड है रन कहते हड़ताली बाकी है आ कहते रन हड़ताली बाकी है ला कहते दर्शकों कहते भी सोलह बाला छके अठ बाकी है आ कहते अठ बाला काला सा डौर कर सकता है ते अठ छके मारने पैने हैं अठ छके कहते मारने पैने हुण अगली बाल कहते काला पखो के जी धरती का सोलह बाला छके अठ बाकी है मैच कुंडिया ने सिंह वर्गा हलो जी सिरे की बाल है पर रन कहते सिंह जो डबल है यही गल कहते समय की है रन संताली बाकी है पंद्रह बाला रन संताली बाकी है हुण मुकाबला भी कहते देखो जो कि मुकाबला काला पखो की बाल करेगा आ कहते पंद्रह बाला रन कहते संताली बाकी है ला जी पंद्रह बाला रन संताली बाकी भाई रुपये वाले जिन्हें कैच छड़े सी ओही दिख रहे हैं ला जी अगली बाल सामने सिपा ला जी बाल के दी वाइड रन के दे जी छियाली बाकी है पंद्रह बाला रन छियाली बाकी है जिन्हें कैच छड़े आ भाई रुपये वाले हो उन्होंने कहते कुंडी अड़ा दी है एक कैचा से मैच होंदा है ते चार कैच छड़े है ते चारा ने कहती घाड़ी कहती खड़ी करती है अगली बार सामने वाले बाज आसीपा ते पहला छक्का रन चाली रह गए आ चौदह बाला छके सत रह गए चौदह बाला छके सत बाकी है चौदह बाला छके सत बाकी है एक बाल डॉट एक छक्का एक बाल डॉट एक छक्का ते मैच भाई रूपा जितेगी आ कहते चौदह बाला छके सत बाकी है हुण कहते अगली बाल काले दे भी तैयार बनना शुरू हो गया है आ काला सा दो बाला बड़िया औखिया पैनिया है यह भी गल बाकी है आ सीपा सिरा करवा गया
ਹਲਸ਼ ਟਾਪ ਦੀ ਬਾ ਤੇ ਰਨ ਸਿੰਗਲ ਹੈ, ਤੇਰਾ ਬਾਲਾ ਰਨ 39 ਬਾਕੀ ਹੈ। ਆਹ ਬਾ ਤੇ ਕਾਲਾ ਸਾ ਮੈਚ ਹੈ, ਲਾ ਕੇ ਜੀ ਆਹ ਬਾ ਤੇ ਸਾਰਾ ਮੈਚ ਹੈ ਦਰਸ਼ੀ, ਆਹ ਬਾ ਤੇ ਕਹਿੰਦੇ ਸਾਰਾ ਮੈਚ ਹੈ। ਕਹਿੰਦੇ ਜੀ 13 ਬਾਲ ਰਨ 39 ਬਾਕੀ ਹੈ, ਹਲਸ਼ ਸਿਰੇ ਦੀ ਬਾ ਤੇ ਰਨ ਸਿੰਗਲ, 12 ਬਾਲਾ ਛੱਕੇ 6 ਬਾਕੀ ਹੈ ਰਨ 38, 12 ਬਾਲਾ ਰਨ 38 ਛੱਕੇ 6 ਬਾਕੀ ਹੈ, 12 ਬਾਲਾ ਰਨ 38 ਛੱਕੇ 6 ਬਾਕੀ ਹੈ। ਹੁਣ ਕਹਿੰਦੇ ਕੁੰਡੀਆ ਦੇ ਸਿੰਘ ਵਰਗਾ ਮੈਚ ਹੈ ਕਿ ਮੈਚ ਹੋਣਗੇ ਟਿਕਾਣੇ ਜਾਂ ਆਉਣਗੇ ਕਿ ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ, ਕਿ ਕੁੰਡੀਆਂ ਦੇ ਸਿੰਘ ਫਸ ਗਏ ਅਨਿਤਰੂ ਕੀ ਬੜੇ ਵੇਖਾ ਨੀ ਵੀਰ ਜੀ। ਕੋਰੇਵਾਲ ਦੀ ਸਾਰੀ ਟੀਮ ਤੇ ਲਹਿਰੇ ਮੁਹੱਬਤ ਦੀ ਸਾਰੀ ਟੀਮ ਵੀਰ ਜੀ ਅੱਜ ਤੇ ਸਰੂਪ ਮੈਂ ਇੱਥੇ ਆ ਜਾਣੇ ਵੀਰੇ, 2 ਮਿੰਟ ਰਹੀ ਵੀਰੇ, 1 ਮਿੰਟ ਤੋਂ ਪਹਿਲਾਂ, 1 ਮਿੰਟ ਤੋਂ ਪਹਿਲਾਂ ਵੀਰੇ 2-3 ਬੜੇ ਬਾਹਰਲੇ, ਬਾਕੀ ਜਿਹੜੇ 8 ਅੰਦਰਲੇ, ਤੇ ਵੀਰੇ ਉਦੋਂ 3 ਵਜੇ ਬਾਹਰਲੇ ਤੇ ਬਾਕੀ 8 ਅੰਦਰਲੇ। ਕਹਿ ਲਓ ਵੀ ਘਰ ਦੇ ਪਿੰਡ ਦੇ ਇਹ ਸਾਰੇ ਵੀਰੇ ਇੱਥੇ ਆ ਜਾਣ, ਸੌਂਕ ਪਾਈ ਜਾਣੀ ਹੈ। ਤੇ ਜਿਹੜਾ ਵੀਰੇ 100 ਖਾਨ ਨਾ ਆਇਆ ਉਹ ਵੀਰੇ ਗਰਾਊਂਡ 'ਚ ਐਂਟਰ ਨਹੀਂ ਕਰ ਸਕਦਾ, 100 ਵੀ 1 ਵਾਰੀ ਪਾਈ ਜਾਣੀ ਹੈ। ਜੇ ਉਦੋਂ 100 ਨਾ ਖਾਧੇ ਉਸ ਤੋਂ ਬਾਅਦ ਵੀਰੇ ਪਲੇਅਰ ਟੂਰਨਾਮੈਂਟ ਨਹੀਂ ਖੇਡ ਸਕਦਾ, ਇਹ ਵੀਰੇ ਨੋਟ ਕਰ ਲਿਓ। ਆ ਗਿਆ ਜੀ ਕਮਾਮੀ, ਆ ਹੰਡਰ ਕਹਿੰਦੇ ਸੁਖੀ ਕਮਾਮ ਹੈ, ਕਹਿੰਦੇ ਮੋਟਰਸਾਈਕਲ ਦੇ ਸਭ ਤੋਂ ਅੱਗੇ ਕਹਿੰਦੇ ਬੈਠਾ ਹੈ, ਹੈਂਡਰ ਕਹਿੰਦੇ ਫੜ ਕੇ, ਪਰ ਅੱਜ ਦੇਖਣਾ ਕਹਿੰਦੇ ਕੀ ਬਣਦਾ। ਉਧਰ ਕਹਿੰਦੇ ਦਰਸ਼ੂ ਮੈਚ ਕਹਿੰਦੇ ਸੋਨਾ ਚੱਲਣ ਵਾਹ ਦੀ ਧਰਤੀ ਦਾ, 12 ਬਾਲਾ ਰਨ 38 ਛੱਕੇ 6 ਬਾਕੀ ਆ, ਬਾਲ ਕਹਿੰਦੇ ਸੋਨੇ ਦੀ ਹੈ ਸਟਰਾਈ ਤੇ, ਕਹਿੰਦੇ ਕਾਲਾ ਭਾਈ ਰੁਪਏ ਦੀ ਧਰਤੀ ਦਾ, ਕਹਿੰਦੇ ਦਰਸ਼ੂ ਕਾਲਾ ਭਾਈ ਰੁਪਏ ਦੀ ਧਰਤੀ ਦਾ ਕਹਿੰਦੇ ਸਿਰਾ ਕਰਵਾ ਰਿਹਾ। ਆਲੋ ਜੀ ਸਿਰੇ ਦੀ ਬਾਲ ਹੈ ਰਨ ਕਹਿੰਦੇ ਸਿੰਗਲ, 11 ਬਾਲਾ ਰਨ 37 ਬਾਕੀ ਹੈ। ਆਗੇ ਜੀ ਕੋਰੇ ਵਾਲਾ ਸਾਰੀ ਵੀਰੇ ਕੋਰੇ ਵਾਲੇ ਲਾਸਟ ਕਾਲ ਹੈ, ਆਹੀ ਬੰਦੇ ਬਸ ਖੇਡਣਗੇ ਬਸ। ਆਲੋ ਜੀ ਸੀਪਾ ਆ ਫੜ ਲਿਆ ਜੀ ਸੀਪਾ ਵੀ, ਕਹਿੰਦੇ ਜੀ 36 ਰਨ ਬਾਕੀ ਹੈ, 36-37 ਰਨ ਬਾਕੀ ਹੈ 8-9 ਬਾਲਾ ਚ ਭਾਈ ਰੁਪਏ ਨੂੰ। ਲਓ ਜੀ ਭਾਈ ਰੁਪਏ ਦੀ ਸੋਰੀ ਕੋਰੀਆ ਦੀ ਸਾਰੀ ਟੀਮ ਸੌਂ ਖਾਵੇਗੀ ਕਿ ਨਾ ਤਾਂ ਸੀਰੀਜ਼ ਵਿੱਚ, ਬੈਸਟ ਵਿੱਚ, ਕੱਪ ਵਿੱਚ ਤਾਂ ਪ੍ਰਾਈ ਵਿੱਚ ਕੋਈ ਸਾਂਝਾ ਨਹੀਂ, ਇਹ ਵੀਰੇ ਮੈਚ ਬੋਲ ਕੇ ਸੌਂ ਖਾਵੇਗੀ। ਸਾਨੂੰ ਪੂਰੀ ਟੀਮ ਨੂੰ ਸੌਂ ਆ, ਸਾਡਾ ਕੋਈ ਸੀਰੀਜ਼ ਚ ਨਹੀਂ ਗਾ ਹੱਥ ਤੇ ਨਾ ਕੋਈ ਮੈਚ ਦੇ ਵਿੱਚ ਵਾ, ਅਸੀਂ ਨਿਰਪੱਖ ਖੇਡਾਂਗੇ। ਲੈ ਜੀ ਤਾੜੀ ਮਾਰਦੇ ਇੱਕ ਵਾਰੀ ਜ਼ੋਰਦਾਰ ਹੈ, ਆ ਕਹਿੰਦੇ ਜਿਹੜੀ ਸੌਂ ਖਾ ਗਈ ਟੀਮ ਆ ਕੋਰੀਵਾਲ ਦੀ ਤੇ 3 ਪਾਰ ਲਈ, ਹੁਣ ਵੀਰੇ ਲਹਿਰਾ ਮੁਹੱਬਤ ਅੱਜ ਜੀ ਬਾਈ ਅਸੀਂ ਸੌਂ ਖਾਂਦੇ ਹਾਂ ਸਾਰੇ, ਅਸੀਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਪ੍ਰਕਾਰ ਨਾਲ ਕੋਈ ਮੈਚ ਸਾਂਝਾ ਨਹੀਂ ਕਰਦੇ, ਨਿਰਪੱਖ ਮੈਚ ਖੇਡਾਂਗੇ। ਥੈਂਕ ਯੂ ਵੀਰੇ। ਲਓ ਜੀ ਤਾੜੀ ਮਾਰ ਦਿਓ ਲਹਿਰੇ ਮੁਹੱਬਤ ਦੇ ਨਾਂ ਤੇ ਵੀ ਇੱਕ ਵਾਰੀ, ਆ ਕਈ ਪ੍ਰੇਜ ਕਰ ਰਿਹਾ ਵੀਰੇ ਜੋ ਤੁਹਾਡੇ ਨਾਂ ਤੇ ਬੋਲੀ ਤਾਂ ਤਾੜੀ ਮਾਰ ਦਿਓ, ਉਦੋਂ ਤਾਂ ਬੜੀਆਂ ਮਾਰ ਦਿਓ, ਉਹ ਤਾਂ ਦੇਖ ਦਿੰਦੇ ਇਹਨੇ ਤਾੜੀ ਨੀ ਮਾਰੀ, ਕੋਈ ਗੱਲ ਨੀ ਮੈਂ ਵੀ ਨੀ ਮਾਰਨੀ। ਹੁਣ ਤਾੜੀ ਦਾ ਕਿਹੜਾ ਕੋਈ ਬਿੱਲ ਆਉਂਦਾ, ਜੇ ਤਾਂ 50 ਰੁਪਏ ਲੱਗਦੇ ਆ ਤੇ ਕਮੇਟੀ ਕੋਲ ਲੈ ਜਾਇਆ ਕਰੋ, ਤੁਹਾਨੂੰ ਤਾੜੀ ਦੇ 50 ਲੱਗਦੇ ਆ ਵੀਰੇ, ਇੱਕ ਵਾਰੀ ਮਾਰ ਦਿਆ ਕਰੋ ਜ਼ੋਰਦਾਰ ਮੈਚ ਦੇਖੋ, ਤਾੜੀਆਂ ਨੀ ਆਏ ਆਪਾਂ ਕਿਹੜਾ ਫੁੱਲੜੀਆਂ ਖਾਣ ਆਏ ਆ, ਜਿਹੜੇ ਹੱਥਾਂ 'ਚ ਫੁੱਲੜੀਆਂ ਆਉਂਦੀਆਂ ਖਿਲਰ ਜਾਂਦੀਆਂ, ਤਾੜੀ ਮਾਰਨ ਲੱਗਿਆ ਇੱਕ ਵਾਰੀ ਮਾਰ ਜੂ ਦਿਆ ਕਰੋ ਵੀਰੇ, ਕਿਉਂਕਿ ਹੌਸਲਾ ਵੱਧ, ਹੁਣ ਤਾਂ ਮਾਰ ਦਿਓ ਟੂਰਨਾਮੈਂਟ ਦੇ ਨਾਂ ਤੇ ਇੱਕ ਵਾਰੀ, ਆ ਹੁਣ ਪਤਾ ਲੱਗਣਾ ਤਾੜੀ ਵੱਜੀ ਹੈ। ਉਹ ਤਰੀਕੇ ਦੇ ਦਰਸ਼ੂ ਰਿਹਾ ਅਗਲੀ ਬਾਲ ਸੋਨੇ ਨੇ ਕਰਨੀ ਹੈ, ਸਟਰਾਈ ਤੇ ਕਹਿੰਦੇ ਬੱਲੇਬਾਜ਼ ਆ। ਲਓ ਜੀ ਸੋਨੀ ਮਾਧੂ ਕੋਲ 500 ਜੇਕਰ ਕਾਲਾ ਭਾਈ ਰੂਪਾ ਕਦੇ ਮੈਚ ਦਾਉਂਦਾ ਹੈ, ਆ ਕਦੇ 500 ਦਿੱਤਾ ਜਾਵੇਗਾ, ਪਰ ਅਗਲੀ ਬਾਲ ਕਦੇ ਸੋਨੇ ਨੇ ਕਰਨੀ ਹੈ ਤੇ ਸਾਹਮਣੇ ਕਦੇ ਦਰਸ਼ਕ ਦੇ ਬੱਲੇਬਾਜ਼ ਕਾਲਾ ਭਾਈ ਰੁਪਏ ਦੀ ਧਰਤੀ ਦਾ, ਆ ਕਦੇ ਸੋਨਾ ਚੰਨਣ ਵਾਹ ਦੀ ਧਰਤੀ ਦਾ, ਕਦੇ ਬਾਲ ਕਰਦੇ ਨਹੀਂ ਵਾਧਾ ਹੋਇਆ, ਮੈਚ ਕਦੇ ਸਿਰੇ ਦੇ ਖੇਡੇ ਜਾ ਰਹੇ ਹੈ। ਆ ਕਹਿੰਦੇ ਜੀ ਟੌਪ ਦੀ ਬਾਹ ਤੇ ਰਨ ਕਹਿੰਦੇ ਸਿੰਗਲ ਹੈ ਜੀ, ਸੋਨਾ ਕਹਿੰਦੇ ਸਿਰੇ ਦੀਆਂ ਬਾਲਾਂ ਕਹਿੰਦੇ ਬਾਹਰ, ਬੱਬੂ ਕਹਿੰਦੇ ਸਾਹਮਣਾ ਕਰਦਾ ਹੈ ਵੀਰੇ, ਰਨ ਦੱਸੀ ਕਿੰਨੇ ਬਾਕੀ ਹੈ।
29 ਰਨ ਬਾਕੀ ਆ ਸੱਤ ਵੱਲ ਉਹ ਕਹਿੰਦੇ 30 ਰਹਿੰਦੇ ਆ ਵੇਖੀ 101 ਦਾ ਟਾਰਗੇਟ ਹੈ ਸਾਦ 29 ਰਹਿ ਗਏ ਜੀ ਗਗਨ ਲਾਜੀ ਅਗਲੀ ਬਾਲ ਸਾਹਮਣੇ ਬੱਬੂ ਲਾਜੀ ਸਿਰੇ ਦੀ ਬਾਲ ਛੇ ਬਾਲਾ ਰਨ 29 ਬਾਕੀ ਹੈ ਛੱਕੇ 5 ਤੇ ਕਹਿੰਦੇ ਭਾਈ ਰੂਪਾ ਜਾਫਰ ਕਹਿੰਦੀ ਭਦੌੜ ਆ ਕਾਲਾ ਡੇਂਜਰਸ ਫੇਰ ਤੇ ਕਹਿੰਦੇ ਬਾਲਰ ਸਾਹਿਬ ਤਿਆਰ ਬਣਨਾ ਹੈ ਤੇ ਤਕੜਾ ਹੋ ਕੇ ਪਾਦੀ ਆ ਬਾਲਾ 51,000 ਦੀਆਂ ਬਾਲਾ ਆ ਬਾਲਾ ਕਹਿੰਦੇ 51,000 ਦੀਆਂ ਬਾਲਾ ਕੀਤੀ ਜਾਣੀਆਂ ਆ ਕਹਿੰਦੀ ਖੇਡ ਦੇ ਮੈਦਾਨ ਵਿੱਚ ਕਹਿੰਦੇ ਦਰਸ਼ਕ 6 ਬਾਲਾ ਰਨ 29 ਬਾਕੀ ਹੈ ਛੱਕੀ 5 ਬਾਕੀ ਹੈ ਲਾ ਜੀ 6 ਬਾਲਾ ਰਨ 29 ਬਾਕੀ ਹੈ 6 ਬਾਲਾ ਚ ਕਿਤੇ 29 ਰਨ ਬਾਕੀ ਹੈ ਮੈਚ ਵੀ ਕਿਤੇ ਸਿਰੇ ਦਾ ਸਾਹਮਣੇ ਕਾਲਾ ਭਾਈ ਰੂਪੇ ਦੀ ਧਰਤੀ ਦਾ ਹੈ ਤੇ ਬਾਲ ਕਿਤੇ ਦਰਸ਼ਕ ਖਿਡਾਰੀ ਨੇ ਕਰਨੀ ਹੈ ਸਾਹਮਣੇ ਕਾਲਾ ਭਾਈ ਰੂਪੇ ਦੀ ਧਰਤੀ ਦਾ ਕਿਤੇ ਸਾਹਮਣਾ ਕਰਦਾ ਹੋਇਆ ਆਲੋ ਜੀ ਰਨ 4 ਲਾ ਜੀ 5 ਬਾਲਾ ਛੱਕੇ 4 ਬਾਕੀ ਹੈ ਸੋਨਾ ਵੀ ਬੁੱਝ ਗਿਆ ਤੇ ਨਾਲ ਕਹਿੰਦੇ ਆ ਕਹਿੰਦੇ ਮਾਣਾ ਸਿੰਘ ਵਾਲੀ ਕਹਿੰਦੇ ਰਵੀ ਨਾਗ ਦੀ ਸਪੋਰਟ ਤੇ ਕਹਿੰਦੇ ਪਹੁੰਚੇ ਤੇ ਕਹਿੰਦੇ ਆ ਕਹਿੰਦੇ ਸਿਰੇ ਦੇ ਕਹਿੰਦੇ ਮੈਚ ਨਵੀਂ ਸਿਆ ਕਹਿੰਦੇ ਸਿਰੇ ਦੇ ਮੈਚ ਹੈ 5 ਬਾਲਾ ਰਨ 25 ਬਾਕੀ ਹੈ ਛੱਕੇ 4 ਕਹਿੰਦੇ ਕਾਲਾ ਵੀ ਕਹਿੰਦੇ ਹਾਲੇ ਤੱਕ ਹਾਰ ਨਹੀਂ ਮੰਨਿਆ ਕਾਲਾ ਕਹਿੰਦਾ ਕੁਝ ਕਰਕੇ ਦਿਖਾਵਾਂਗਾ ਹਾਲੇ ਜੀ ਸਿਰੇ ਦੀ ਬਾਅਦ ਸਿੰਗਲ ਕਹਿੰਦੇ ਛੱਡਦਾ ਹੈ 4 ਬਾਲਾ ਚ 25 ਰਨ 4 ਬਾਲਾ ਚ ਕਹਿੰਦੇ 25 ਰਨ ਬਾਕੀ ਹੈ ਆ ਕਹਿੰਦੇ ਗੱਗੀ ਸਿਆ ਕਹਿੰਦੇ 4 ਕੈਚ ਤੇਰੇ ਪਿੰਡ ਵੱਲ ਨੇ ਛੱਡੇ ਸੀ ਤੇ ਉਹ ਕੈਚ ਕਹਿੰਦੇ ਉਸ ਤੋਂ ਬਾਅਦ 40 ਰਨ ਖਾਧੇ ਹੈ ਆ ਕਹਿੰਦੇ ਕਾਕਾ ਸਾਹਿਬ ਜਿਹੜਾ ਤੂੰ ਕੈਚ ਛੱਡਿਆ ਉਹਨੇ ਸਭ ਤੋਂ ਵੱਡਾ ਘਾਟਾ ਪਾਇਆ ਹੈ ਆ ਕਾਲਾ ਰਨ 4 ਹੈ ਜੀ ਕਾਲਾ ਕਹਿੰਦੇ ਹਜੇ ਵੀ ਸਿਰਾ ਕਰਵਾ ਰਿਹਾ ਹੈ ਆ 3 ਬਾਲਾ ਚ ਕਹਿੰਦੇ 21 ਰਨ ਬਾਕੀ ਹੈ 3 ਬਾਲਾ ਰਨ 21 ਬਾਕੀ ਹੈ ਮੈਚ ਕਹਿੰਦੇ ਲਗਭਗ ਇਸ ਮੈਚ ਵਿੱਚ ਜਿਹੜੀ ਕਹਿੰਦੇ ਭਦੌੜ ਦੀ ਟੀਮ ਫਿਰ ਨੇ ਕਰ ਚੁੱਕੀ ਹੈ ਜਦ 3 ਬਾਲਾ ਕਹਿੰਦੇ ਡੌਟ ਕਰਦਾ ਬਾਲਡਰ ਫਿਰ ਵੀ ਮੈਚ ਕਦੇ ਬਣਦਾ ਹੈ ਫਿਰ ਵੀ ਕਦੇ ਬਣਦਾ ਹੈ ਕਾਲਾ ਸਾਹਿਬ ਇਹਨੇ ਛੱਕ ਹੀ ਮਾਰਦਾ ਹੈ ਇੱਕ ਅੱਧੀ ਨੋ ਵੀ ਆ ਸਕਦੀ ਹੈ ਆਲੋ ਜੀ ਸਿਰੇ ਦੀ ਬਾਲ ਤੇ ਕੈਚ ਕਹਿੰਦੇ ਹੋ ਚੁੱਕਾ ਮੈਚ ਸਮਾਪਤੀ ਵੱਲ ਹੈ ਇਸ ਮੈਚ ਕਹਿੰਦੇ ਲਗਭਗ ਜਿੱਤ ਗਈ ਟੀਮ ਜਿਹੜੀ ਵੀਰੇ 2 ਬਾਲਾ ਬਾਕੀ ਹੈ ਲਾ ਜੀ ਇਸ ਮੈਚ ਦੀ ਜੇਤੂ ਟੀਮ ਭਦੌੜ ਬਣ ਚੁੱਕੀ ਕਹਿੰਦੇ ਸੈਮੀ ਚ ਪਹਿਲੀ ਟੀਮ ਪ੍ਰਵੇਸ਼ ਕਰ ਚੁੱਕੀ ਹੈ ਲੱਖ ਲੱਖ ਵਧਾਈ ਦੇ ਪਾਤਰ ਹੈ ਤੇ ਧੰਨਵਾਦ ਹੈ ਭਾਈ ਰੂਪੇ ਟੀਮ ਦਾ ਲਾਗਲੀ ਬਾਲ ਤੇ ਸਾਹਮਣੇ ਕਹਿੰਦੇ ਦਰਸ਼ਕ ਦੇ ਬੱਲੇਬਾਜ਼ ਆਲੋ ਜੀ ਬੱਬੂ ਰਨ 6 1 ਬਾਲ ਬਾਕੀ ਜੀ ਅਗਲੀ ਬਾਲ ਸਾਹਮਣੇ ਕਹਿੰਦੇ ਬੱਬੂ ਲਾ ਜੀ ਬੱਬੂ ਆ ਛੱਕਾ ਜੇਕਰ ਪਹਿਲੀ ਦੀ ਬਾਜ ਜਾਂਦਾ ਤੇ ਮੈਚ ਕਹਿੰਦੇ ਹੁਣ ਸਮਾਪਤ ਹੋਣਾ ਸੀ ਆ ਕਹਿੰਦੇ 6-7 ਰਨਾਂ ਤੇ ਜਿੱਤ ਗਈ ਆ ਗਈ ਜੀ ਆ ਕਹਿੰਦੀ ਲਹਿਰਾ ਮੁਹੱਬਤ ਪਹਿਲੀ ਟੀਮ ਕਹਿੰਦੇ ਲੱਖ ਲੱਖ ਵਧਾਈ ਦੀ ਪਾਤਰ ਹੈ ਭਦੌੜ ਕਹਿੰਦੇ ਸੈਮੀ ਚ ਪੁੱਜ ਗਈ ਹੈ ਵੀਰੇ ਸੁੱਖੀ ਭੱਜ ਗਿਆ ਜਲਦੀ ਭੱਜ ਕੇ ਗਰਾਊਂਡ ਚ ਪਹਿਲਾਂ ਸੁੱਖੀ ਭੱਜ ਗਿਆ ਜਾ ਵੀਰੇ ਰਵੀ ਭੱਜ ਗਿਆ ਰਵੀ ਭੱਜ ਗਿਆ ਇੱਧਰ ਭੱਜ ਗਿਆ ਉਸਤਾਦ ਗੋਰੇ ਤੂੰ ਆ ਜਾ ਭੱਜ ਗਿਆ ਸੁੱਖੀ ਭੱਜ ਗਿਆ ਸੁੱਖੀ ਸੁੱਖੀ ਜਲਦੀ ਆ ਭੱਜ ਗਏ ਵੀਰੇ ਸੁੱਖੀ ਉਸਤਾਦ ਜਲਦੀ ਆ ਜਾ ਹੈਲੋ ਬਾਈ ਸੋਨਾ ਚੰਨ ਨਾਲ ਮੈਂ ਉਹਦਾ ਮੈਂ ਹੁਣੇ ਲੈ ਜਾਵੇ ਬਾਲਾ ਵੀਰੇ ਪਹੁੰਚਿਆ ਕਰਦਾ ਬਾਲਾ ਆ ਫੋਟੋ ਕੀਤੀ ਆਈ ਵੀਰੇ ਜਿਹੜੀ ਪੇਜ ਤੇ ਪਾਉਣੀ ਆ ਮੈਚ ਜਿਹੜਾ
ਲਾਜੀ ਕਹਿੰਦੇ ਜੀ ਇਹ ਸਨੈਪ ਕੀਤੀ ਜਾ ਰਹੀ ਹੈ, ਲਾਜੀ ਸਨੈਪ ਕੀਤੀ ਜਾ ਰਹੀ ਹੈ ਜਿਹੜੀ ਕਹਿੰਦੇ ਜਿਹੜੀ ਪੇਜ ਤੇ ਪਾਈ ਜਾਂਦੀ ਹੈ, ਇਹਨਾਂ ਦੋਨਾਂ ਦੇ ਮੈਚ ਹੈ। ਲਾਜੀ ਧੰਨਵਾਦ ਹੈ ਇਹਨਾਂ ਪਲੇਅਰਾਂ ਦਾ, ਇਹਨਾਂ ਅਪਡੇਟ ਵੀਰ ਸਾਡੇ ਵੀਰਾਂ ਦਾ, ਐਡਮਿਨ ਦਾ ਧੰਨਵਾਦ ਕਰਦੇ। ਸੁਖਰਾਜ ਹੈ ਧਰਮਕੋਟ ਕਹਿੰਦੇ ਇਹਦਾ ਵੀ ਧੰਨਵਾਦ ਕਰਦੇ ਹੈ। ਹਾਂਜੀ ਬਾਲਾ ਵੀਰ ਜੀ ਬਾਲਾ ਬਹੁਤ ਵਧੀਆ ਕਰ ਦੋ, ਜੰਗ ਕਹਿੰਦੇ ਹੁਣ ਸ਼ੁਰੂ ਹੋਣੀ ਜਾ ਰਹੀ ਹੈ। ਇੱਕ ਕਹਿੰਦੇ ਇਹੋ ਜਿਹਾ ਬਾਲਡਰ ਖੇਡ ਰਿਹਾ ਹੈ ਜਿਹੜਾ ਕਹਿੰਦੇ 15 ਸਕੋਰ ਤੋਂ ਘੱਟ ਸਕੋਰ ਖਾਂਦਾ ਹੈ, ਉਹਦੀ ਕਾਮਰੀ ਸਭ ਤੋਂ ਵਧੀਆ ਹੈ। ਤੇ ਦੂਜੇ ਪਾਸੇ ਪ੍ਰੀਤ ਸਿੰਘ ਇਹੋ ਜਿਹਾ ਬਾਲ ਬੈਟਸਮੈਨ ਖੇਡ ਰਿਹਾ ਹੈ ਜਿਹੜਾ 5 ਛੱਕਿਆਂ ਤੋਂ ਘੱਟ ਗੱਲ ਹੀ ਨਹੀਂ ਕਰਦਾ। ਉਹ ਕਹਿੰਦੇ 5 ਛੱਕਿਆਂ ਤੋਂ ਘੱਟ ਕਹਿੰਦੇ ਗੱਲ ਨਹੀਂ ਕਰਦਾ, ਕਹਿੰਦਾ 5 ਛੱਕੇ ਹੀ ਮਾਰ ਕੇ ਜਾਂਦਾ ਹੈ ਤੇ ਕਹਿੰਦੇ ਉਹ ਤੋਂ ਵੱਧ ਘੱਟ ਹੀ ਗੱਲ ਕਰਦਾ ਹੈ। ਉਹ ਹੈ ਕਹਿੰਦੇ ਦਰਸ਼ੂਰ ਕਮਾਮੀਆ ਹੰਟਰ, ਕਹਿੰਦੇ ਸੁਖੀ ਕਮਾਮਾ ਦੀ ਧਰਤੀ ਦਾ ਆ ਕਹਿੰਦੇ ਝੋਟੀ ਘੁੱਟ ਪਹੁੰਚਿਆ ਤੇ ਅੱਜ ਕੱਲ੍ਹ ਦੁਨੀਆ ਕਹਿੰਦੇ ਜਿੰਨ ਕਹਿੰਦੀ ਹੈ, ਕਹਿੰਦੇ ਦੁਨੀਆ ਜਿੰਨ ਦਾ ਖਿਤਾਬ ਦਿੱਤਾ ਹੈ, ਆ ਕਹਿੰਦੇ ਜਿੰਨ ਕਹਿੰਦੀ ਪੁੱਜ ਗਿਆ ਜਿਹਨੂੰ ਕੀਲਣਾ ਕਹਿੰਦੇ ਸਭ ਤੋਂ ਔਖਾ ਮੰਨਿਆ ਜਾਂਦਾ ਹੈ ਤੇ ਨਾਲ ਲੁਧਿਆਣੇ ਵਾਲਾ ਕਹਿੰਦੀ ਮੱਥਾ ਜੂੜੀ ਕਹਿੰਦੇ ਚੇਚੇ ਤੌਰ ਤੇ ਅੱਜ ਕਹਿੰਦੇ ਇਸ ਕੱਪ ਦੀ ਕਹਿੰਦੀ ਖੇਡਦਾ ਨਜ਼ਰ ਆਉਣਾ ਹੈ। ਪੰਜਾਬ ਦੇ ਸੁਪਰ ਸਟਾਰ ਦੀ ਕਹਿੰਦੇ ਗੱਲ ਹੋਣੀ ਹੈ ਆ ਕਹਿੰਦੇ ਖੇਡ ਦੇ ਮੈਦਾਨ ਵਿੱਚ, ਆ ਕਹਿੰਦੇ ਦੁਨੀਆ ਦੇ ਬਹਾੜ ਆ ਤੇ ਸੁਪਰ ਸਟਾਰ ਦੀ ਕਹਿੰਦੇ ਜੰਗ ਹੋਣ ਜਾ ਰਹੀ ਹੈ। ਇੱਕ ਪਾਸੇ ਟੀਮ ਆ ਕਹਿੰਦੀ ਦਰਸ਼ੂਰੀ ਜਿਹੜੀ ਲਹਿਰੇ ਮੁਹੱਬਤ ਦੀ ਬੋਲਿੰਗ ਕਰ ਰਹੀ ਹੈ ਤੇ ਕੋਰੇਵਾਲ ਦੀ ਟੀਮ ਕਹਿੰਦੀ ਬੈਟਿੰਗ ਕਰ ਰਹੀ ਹੈ। ਇਹ ਕਹਿੰਦੀ ਮੈਚ ਨਾ ਸ਼ੁਰੂ ਹੋਣ ਜਾ ਰਿਹਾ ਹੈ, ਮੈਚ ਕਹਿੰਦੀ ਸ਼ੁਰੂ ਹੋਣ ਜਾ ਰਿਹਾ ਹੈ। ਹੈਲੋ ਲਾ ਕਹਿੰਦੇ ਦਰਸ਼ੂ ਮੈਚ ਕਹਿੰਦੇ ਸ਼ੁਰੂ ਹੋਣ ਜਾ ਰਹੇ ਹੈ। ਸਟ੍ਰਾਈਕ ਦੇ ਕਹਿੰਦੇ ਸੁਖੀ ਹੈ ਕਮਾਮਾ ਦੀ ਧਰਤੀ ਦਾ ਤੇ ਨਾਲ ਕਹਿੰਦੇ ਮਾਥਾ ਜੁੜੀ ਹੈ। ਕਹਿੰਦੇ ਦਰਸ਼ੂ ਇੱਕ ਹੱਥੇ ਛੱਕਾ ਮਾਰਿਆ 5000 ਦਾ, ਇੱਕ ਹੱਥੇ ਛੱਕਾ ਮਾਰਿਆ ਸੀ ਕਹਿੰਦੇ 5000 ਦਾ ਸ਼ਰਤ ਲੱਗੀ ਸੀ। ਤੇ ਕਹਿੰਦੇ ਇੱਕ ਪਾਸੇ ਰਣਜੀ ਟਰਾਫੀ ਵਾਲੇ ਸੀ ਤਾਂ ਕਹਿੰਦੇ 6 ਬਾਲ ਚ 30 ਰਨ ਬਾਕੀ ਸੀ ਤੇ 1,71,000 ਦੀ ਬੈਟ ਸੀ, ਬੈਟ ਮਤਲਬ ਸ਼ਰਤ ਸੀ। ਤਾਂ ਕਹਿੰਦੇ ਦੀਪਕ ਬਾਂਸਰ ਰਣਜੀ ਟਰਾਫੀ ਵਾਲਾ ਕਹਿੰਦੀ ਬਾਲਾ ਕਰਦਾ ਸੀ, ਪਹਿਲੀ ਬਾਲ ਕਰਕੇ ਕਹਿੰਦੇ ਥਾਪੀ ਮਾਰੀ ਸੀ ਕਿ 1,71,000 ਸਾਡਾ ਹੋ ਗਿਆ। ਪਰ ਸੁਖੀ ਕਹਿੰਦਾ 5 ਬਾਲਾ ਪਈਆਂ, 5 ਸੁੱਟ ਕੇ 1,71,000 ਦੇਣਾ। ਤੇ ਜਦੋਂ ਦੀਪਕ ਨੇ ਕਹਿੰਦੇ 5 ਬਾਲਾ ਸੱਟੀਆਂ, ਆ ਸੁਖੀ ਨੇ 5 ਛੱਕੇ ਮਾਰ ਕੇ 1,71,000 ਜਿੱਤਿਆ ਸੀ। ਇਹ ਉਹ ਸੁਖੀ ਹੈ ਇੱਕ ਹੱਥ ਤੇ ਵੀ ਕਹਿੰਦੇ 5,000 ਦਾ ਛੱਕਾ ਮਾਰਦਾ ਹੈ। ਇਹ ਜਿੰਨ ਹੈ ਕਹਿੰਦੇ ਦਰਸ਼ਕ ਜਿੰਨ ਜਿਹਨੂੰ ਚੰਬੜ ਜਾਂਦਾ ਹੈ ਫਿਰ ਪਿੱਛਾ ਘੱਟ ਹੀ ਛੱਡਦਾ ਹੈ। ਉਧਰ ਬਾਲ ਵੀ ਬਠਿੰਡੇ ਦੀ ਧਰਤੀ ਦਾ ਕਹਿੰਦੇ ਗੋਰਾ 15 ਤੋਂ ਘੱਟ ਖਾਂਦਾ ਹੈ, ਪਰ ਆ ਬੰਦਾ ਵੀ ਕਹਿੰਦੇ ਸਿਰਾ ਕਰਵਾਉਂਦਾ ਹੈ, ਆ ਜਿੰਨ ਜਿਹਨੂੰ ਚੰਬੜ ਜਾਂਦਾ ਕਹਿੰਦੇ ਸਿਰਾ ਕਰਵਾਉਂਦਾ ਹੈ, ਆ ਜਿੰਨ ਕਹਿੰਦੇ ਜਿਹਨੂੰ ਚੰਬੜ ਜਾਂਦਾ ਹੈ। ਪਹਿਲੀ ਬਾਤ ਇਹਨਾਂ ਨੇ 4 ਹੈ। ਉਧਰ ਲਾਈਵ ਦੇ ਜ਼ਰੀਏ ਵੀ ਕਿਤੇ ਦੁਨੀਆ ਜੁੜ ਗਈ ਹੈ, ਆ ਸੁਖੀ ਕਮਾਮ ਆ ਜਿਹਦੇ ਚਰਚੇ ਨੇ ਆਮ ਆ, ਇਹ ਆ ਸੁਖੀ ਕਮਾਮ ਆ, ਇਹ ਆ ਸੁਖੀ ਕਮਾਮ ਆ। ਆ ਗੋਰਾ ਬਠਿੰਡੇ ਵਾਲਾ ਕਹਿੰਦੇ ਇਤਿਹਾਸ ਦੇ ਵਿੱਚ 15 ਤੋਂ ਘੱਟ ਸਕੋਰ ਖਾਂਦਾ ਹੈ, ਪਰ ਅੱਜ ਕਹਿੰਦੇ ਮੁਕਾਬਲਾ ਸੁਖੀ ਨਾਲ ਹੈ। ਸੁਖੀ ਵੀ ਕਹਿੰਦੇ ਸ਼ੱਕੇ ਤੋਂ ਗੱਲ ਘੱਟ ਹੀ ਕਰਦਾ ਹੈ, ਗੱਲ ਕਹਿੰਦੇ ਸ਼ੱਕੇ ਨਾਲ ਹੀ ਕਰਦਾ ਹੈ, ਅੱਜ ਦੇਖਣਾ ਕਹਿੰਦੇ ਕੀ ਕਰਦਾ ਹੈ। ਬਾਲ ਗੋਰਾ ਬਠਿੰਡੇ ਦੀ ਧਰਤੀ ਦਾ ਸਾਹਮਣੇ ਕਮਾਵੇ ਹੰਟਰ, ਆ ਸੁਖੀ ਹੈ ਤੇ ਆ ਨੈਬਾ ਫੜ ਗਿਆ, ਆ ਡਾਂਸ ਕਹਿੰਦੇ ਹੋ ਚੁੱਕਾ ਹੈ, ਆ ਕਹਿੰਦੇ ਸੁਖੀ ਕਮਾਮ ਤੋਰਦਾ ਹੈ, ਆ ਕਹਿੰਦੇ ਸੁਖੀ ਕਮਾਮ ਕਹਿੰਦੇ ਤੋਰਦਾ ਹੈ, ਆ ਜਿਹਨਾਂ ਨੂੰ ਕਹਿੰਦੇ ਕੀ ਲਿੱਤਾ ਹੈ ਤੇ ਆ ਵੱਡਾ ਕਹਿੰਦੀ ਪਾ ਹੋ ਗਿਆ ਤੇ ਜਿਹਨੇ ਕਹਿੰਦੀ ਫੜ ਲਿਆ। ਸੁਖੀ ਕਮਾਮ ਆ ਕਹਿੰਦੀ ਫੜ ਗਿਆ ਕਹਿੰਦੀ ਗੋਰਾ ਬਠਿੰਡੇ ਵਾਲਾ ਤੇ ਕਮਾਮਾ ਦਾ ਕਹਿੰਦੇ ਸੁਖੀ ਤੋਰਦਾ ਹੈ। ਅਗਲਾ ਬੱਲੇਬਾਜ ਕਹਿੰਦੇ ਥੰਮਣ ਵਾਲੀਏ ਪਾਲੂ ਨੇ ਕਹਿੰਦੇ ਇਸ ਕਿਨਾਰੇ ਨੂੰ ਕੂਲਰ ਦੇ ਕੇ ਵੱਡੇ ਮਾਣ ਕੀਤੇ ਹੈ। ਇਹ ਆ ਸੁਖਵੀਰ ਕਹਿੰਦੀ ਕੋਰੇਵਾਲ ਦੀ ਧਰਤੀ ਦਾ ਅਗਲਾ ਬੱਲੇਬਾਜ ਆ ਤੇ ਖਿਡਾਰੀ ਕਹਿੰਦੇ ਵਿਖਰਾ ਖਿਡਾਰੀ ਸੁਖੀ ਕਮਾਮਾ ਦਾ ਕਹਿੰਦੇ ਚਿੰਨ ਆਊਟ ਹੋ ਕੇ ਵਾਪਸ ਹੈ। ਸਟ੍ਰਾਈਕ ਦੇ ਕਹਿੰਦੇ ਅੱਜ 2 ਪੜਕੇ ਕਹਿੰਦੇ ਬਣ ਗਿਆ ਹੈ। ਇਹ ਆ ਮਾਥਾ ਜੁੜੀ ਲੁਧਿਆਣੇ ਵਾਲਾ, ਇਹ ਵੀ ਕਹਿੰਦੇ ਛੋਟਾ ਹਾਥੀ ਹੈ, ਆ ਛੋਟਾ ਹਾਥੀ ਚੱਲ ਗਿਆ ਤੇ ਕੰਮ ਫਿਰ ਕਹਿੰਦੇ ਖਤਮ ਹੋ ਜਾਣਾ ਹੈ। ਆ ਛੋਟਾ ਹਾਥੀ ਕਹਿੰਦੇ ਸਟ੍ਰਾਈਕ ਤੇ ਹੈ, ਇਹ ਆ ਕਹਿੰਦੀ ਮਾਥਾ ਜੁੜੀ। ਆ ਲੋ ਜੀ ਮੁੰਡੇ ਦੀ ਬੜੀ ਵਧੀਆ ਟਰਾਈ ਕਹਿੰਦੇ, ਪਰ ਰਨ ਕਹਿੰਦੇ ਸਿੰਗਲ ਹੈ। ਸਟ੍ਰਾਈਕ ਦੇ ਸੁਖਵੀਰ ਤੇ ਬਾਲ ਕਹਿੰਦੀ ਗੋਰਾ ਬਠਿੰਡੇ ਦੀ ਧਰਤੀ ਤੇ ਕਰੇਗਾ। ਉਹ
ਤਰੀਕੇ ਦੇ ਜੀ ਸਿਰੇ ਦੀ ਬਾਹ ਤੇ ਰਨ ਕਿਤੇ ਆ ਕਿਤੇ ਦਰਸ਼ਨ ਚਾਰ ਕਿਤੇ ਖਿਡਾਰੀ ਬਟੀਮ ਜੁੜਦਾ ਬਾਬਾ 307 ਦਾ ਪਰਚਾ ਪੈਂਦਾ ਕਤਲ ਕੇਸ ਅੱਜ ਕਤਲ ਕੇਸ ਕਈਆਂ ਤੇ ਪੈ ਜਾਣੇ ਇੱਥੇ ਇੱਕ ਗੱਲ ਪੱਕੀ ਹੈ ਜਿਹੜਾ 20 ਤੋਂ ਵੱਧ ਖਾ ਗਿਆ ਤੇ ਕਤਲ ਕੇਸ ਹੀ ਪੈਣਾ ਹੈ ਤੇ ਆਹ 15 ਕੁ ਤਾਂ ਆ ਗਏ ਹੈ ਇਸ ਤੋਂ ਬਾਅਦ ਦੇਖਣਾ ਕਿਹਦਾ ਮੋਰ ਬਣਦਾ ਉਧਰ ਕਿਤੇ ਅਗਲੀ ਬਾਲ ਇੱਥੇ ਕਿਤੇ ਬਾਹਰ ਗੱਲਾਂ ਕਰ ਰਹੀਆਂ ਸੌਖੀਆਂ ਗਰਾਊਂਡ ਦੇ ਵਿੱਚ ਕਿਤੇ ਜਦੋਂ ਆ ਕਿਤੇ ਬਾਈ ਗਾਈ ਦੀ ਪਿੱਚ ਤੇ ਬੱਲਾ ਫੜਦਾ ਉਦੋਂ ਦੇਦੀਆਂ ਤਕੜਾ ਟੱਕ ਟੱਕ ਹੀ ਕਰਦੀ ਤੂੰ ਘੱਟ ਨੀ ਕਰਦੀਆਂ ਕਹਿੰਦੇ ਫਾੜ ਫਾੜੀ ਹੁੰਦੀ ਹੈ ਤਾਂ ਕਹਿੰਦੇ ਅਗਲੀ ਬਾਲ ਤੇ ਸਾਹਮਣੇ ਕਹਿੰਦੇ ਆ ਸੁਖਬੀਰ ਆ ਕਹਿੰਦੇ ਦਰਸ਼ਵੀਰ ਕੋਰੇਵਾਲ ਦੀ ਧਰਤੀ ਦਾ ਪਿਛਲੇ ਸਾਲ ਕਹਿੰਦੇ ਕਹਿੰਦੇ ਸੈਮੀ ਹਰੀ ਹੈ ਤੇ ਪਹਿਲੇ ਸਾਲ ਕਹਿੰਦੇ 51,000 ਜਿੱਤਿਆ ਹੈ ਗੱਲ ਤੀਜੇ ਸਾਲ ਦੀ ਹੈ ਆ ਵੀਰੇ ਲੱਤਾਂ ਅੰਦਰ ਕਰ ਲਓ ਯਾਰ ਬਾਰ ਬਾਰ ਕਮੇਟੀ ਕਹਿ ਰਹੀ ਯਾਰ ਹੁਣ ਲਾਸਟ ਵਾਰੀ ਕਿਹਾ ਵੀਰੇ ਉਸ ਤੋਂ ਬਾਅਦ ਤੁਸੀਂ ਨੋਟ ਕਰਿਓ ਲਾ ਜੀ ਸੁਖਬੀਰਾ ਜਿੰਨੇ ਛੱਕੇ ਲਾਉਂਦਾ ਮਨੀ ਡੋਲੀ ਵੱਲੋਂ ਉਹਨੇ 100-100 ਹੈ ਅਗਲੀ ਬਾਲ ਸਾਹਮਣੇ ਆ ਕਲੀਨ ਫੋਰ ਤੇ ਥਾਪੀ ਮਾਰਦੀ ਹੈ ਆ ਸੁਖਬੀਰਾ ਵੀ ਕਿਤੇ ਤੋਰਦਾ ਹੈ ਆ ਕਿਤੇ ਬਠਿੰਡੇ ਵਾਲਾ ਗੋਰਾ 2 ਵਾਸ਼ਿਕ ਮਸ਼ੀਨਾਂ ਜੇਤੂ ਹੈ ਆ ਬਠਿੰਡੇ ਵਾਲਾ ਗੋਰਾ 2 ਵਾਸ਼ਿਕ ਓਵਰ ਦੀ ਸਮਾਪਤੀ ਹੈ ਜਾਂ ਕੁਝ ਬਾਲਾ ਬਾਕੀ ਹੈ ਅਗਲੀ ਬਾਲ ਕਹਿੰਦੇ ਓਵਰ ਦੀ ਸਮਾਪਤੀ 2 ਖਿਡਾਰੀ ਆਊਟ ਸਕੋਰ ਦਾ ਲਿਖਿਆ ਜਗਾ ਦੱਸੋ ਜੀ ਇੱਕ ਓਵਰ 9 ਰਨ ਇੱਕ ਓਵਰ ਤੇ ਕਹਿੰਦੇ ਜੀ 9 ਰਨ ਹੈ ਅਗਲਾ ਵਰ ਕਹਿੰਦੇ ਫਰਮਾਨ ਹੈ ਅਗਲਾ ਬੱਲੇਬਾਜ਼ ਇਹ ਕਹਿੰਦੇ ਦਰਸ਼ਕ ਕਹਿੰਦੇ ਕਰਨਾਲ ਵਾਲਾ ਕਹਿੰਦੇ ਦਿੱਲੀ ਤੋਂ ਪਹੁੰਚਿਆ ਇਹ ਕਹਿੰਦੇ ਮੁੰਡਾ ਕਰਨਾਲ ਵਾਲਾ ਆ ਕਹਿੰਦੇ ਦਿੱਲੀ ਕਰਨਾਲ ਤੇ ਕਹਿੰਦੇ ਕਰਨਾਲ ਵਾਲਾ ਕਹਿੰਦੇ ਫਰਮਾਨ ਅੱਜ ਕਹਿੰਦੇ ਕੋਰੇਵਾਦ ਟੀਮ ਨੇ ਕਹਿੰਦੇ ਖੇਡ ਰਿਹਾ ਤਾਂ ਫਰਮਾਨ ਕਹਿੰਦੇ ਅਗਲਾ ਬੱਲੇਬਾਜ਼ ਦਿਖ ਰਿਹਾ ਕਹਿੰਦੇ ਕਰਨਾਲ ਵਾਲਾ ਗਰਾਊਂਡ 'ਚ ਪ੍ਰਵੇਸ਼ ਕਰਦਾ ਹੈ ਤੇ ਬਾਲ ਕਹਿੰਦੇ ਦੇਖਣਾ ਪੰਜਾਬ ਪੁਲਿਸ ਵਾਲਾ ਗੱਗੂ ਤੋਂਗੋਵਾਲ ਦੀ ਧਰਤੀ ਦਾ ਕਹਿੰਦੇ ਅਗਲਾ ਵਰ ਕਰੇਗਾ ਇਹ ਕਹਿੰਦੇ ਪੰਜਾਬ ਪੁਲਿਸ ਵਾਲਾ ਹੈ ਜਿਹੜਾ ਧੱਕੇ ਚੜ ਗਿਆ ਯਾਰਾਂ ਦੇ ਪੰਜਾਬ ਪੁਲਿਸ ਸਰਦਾਰਾਂ ਦੇ ਇਹ ਕਹਿੰਦੇ ਪੰਜਾਬ ਪੁਲਿਸ ਵਾਲਾ ਗੱਗੂ ਤੋਂਗੋਵਾਲ ਦੀ ਧਰਤੀ ਦਾ ਕਹਿੰਦੇ ਅਗਲਾ ਵਰ ਕਰਦ ਲਈ ਕਰਦਾ ਤੇਰੀ ਉਹਦੇ ਕਹਿੰਦੇ ਮਾਥਾ ਜੁੜੀ ਦੇ ਸਾਰੀ ਜ਼ਿੰਮੇਵਾਰੀ ਹੈ ਹੁਣ ਦੇਖਣਾ ਕੀ ਕਰਕੇ ਦਿਖਾਉਂਦਾ ਹੈ ਆ ਲਹਿਰੇ ਮੁਹੱਬਤ ਵਾਲੇ ਕਹਿੰਦੇ ਸਿਰਾ ਕਰਵਾ ਰਹੇ ਹੈ ਆ ਲਹਿਰੇ ਮੁਹੱਬਤ ਵਾਲੇ ਕਹਿੰਦੇ ਸਿਰਾ ਕਰਵਾ ਰਹੇ ਹੈ ਤੇ ਬਾਲ ਕਰਦ ਲਈ ਖਿਡਾਰੀ ਕਹਿੰਦੀ ਗੱਗੂ ਤੋਂਗੋਵਾਲੀ ਦੀ ਧਰਤੀ ਦਾ ਜ਼ਿਲ੍ਹੇ ਬਠਿੰਡੇ ਵਾਲਾ ਲੈ ਬਾਲ ਕਰੇਗਾ ਸਾਹਮਣੇ ਮੁੰਡਾ ਲੁਧਿਆਣੇ ਵਾਲਾ ਕਹਿੰਦੇ 953 ਪਿੰਡ ਲੁਧਿਆਣੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹੈ ਤੇ ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਮੰਨਿਆ ਜਾਂਦਾ ਹੈ ਤੇ ਬਠਿੰਡੇ ਜ਼ਿਲ੍ਹੇ ਨੂੰ ਕਹਿੰਦੇ 34 ਲੈਣਾ ਪੈਂਦੀਆਂ ਹੈ ਤੇ ਪੰਜਾਬ ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਮੰਨਿਆ ਜਾਂਦਾ ਹੈ ਤੇ ਸਾਹਮਣੇ ਕਹਿੰਦੇ ਆ ਗੋਰਾ ਬਠਿੰਡੇ ਦੀ ਧਰਤੀ ਦਾ ਪਹਿਲੋਂ ਕਹਿੰਦੇ 2 ਤੋੜ ਕੇ ਗਿਆ ਤੇ ਆ ਗੱਗੂ ਤੋਂਗਵਾਲੀ ਦਾ ਹੁਣ ਕਹਿੰਦੇ ਅਗਲੀ ਪਹਿਲੀ ਬਾਲ ਸਿਰੇ ਦੀ ਕਰ ਗਿਆ ਹੈ ਆ ਕਹਿੰਦੇ ਪਹਿਲੀ ਬਾਲ ਸਿਰੇ ਦੀ ਕਰ ਗਿਆ ਇਹ ਆ ਪੰਜਾਬ ਪੁਲਿਸ ਵਾਲਾ ਤੇ ਸਾਹਮਣੇ ਕਹਿੰਦੇ ਛੋਟਾ ਹਾਥੀ ਮੱਥਾ ਜੁੜੀ ਆ ਦੇਖਣਾ ਕੀ ਕਰਕੇ ਦਿਖਾਉਂਦਾ ਹੈ ਅੱਜ ਕਹਿੰਦੇ ਮੈਚ ਵੀ ਸਿਰੇ ਦੇ ਖੇਡੇ ਜਾ ਰਹੇ ਹੈ ਯਾਨੀ ਕਹਿੰਦੀ ਹੇੜ ਦੀ ਮੈਦਾਨ ਵਿੱਚ ਪੰਜਾਬ ਦੇ ਟਾਪ ਦੇ ਖਿਡਾਰੀਆਂ ਦੀ ਗੱਲ ਹੈ ਮੁਕਾਬਲਾ ਵੀ ਦੇਖਣ ਯੋਗ ਮੁਕਾਬਲਾ ਉਂਗਲ ਖੜੀ ਕਰਦੀ ਆ ਉਧਰ ਆ ਮਾਥਾ ਵੀ ਤੋੜਦਾ ਹੈ ਆ ਗੱਗੂ ਹੈ ਕਹਿੰਦੇ ਦਰਸ਼ ਵੀ ਹੋ ਆ ਕਹਿੰਦੇ ਗੱਗੂ ਹੈ ਕਹਿੰਦੇ ਸਿਰੇ ਦੀ ਬਾਤ ਕਹਿੰਦੇ ਖਿਡਾਰੀ ਆਊਟ ਕੀ ਵਾਪਸ ਹੈ ਆ ਕਹਿੰਦੇ ਮਾਥਾ ਵੀ ਤੋੜਦਾ ਹੈ ਅਗਲਾ ਬੱਲੇਬਾਜ਼ ਕਹਿੰਦੇ ਮਾਂ ਪਿਆ ਸਪੁੱਤਰ ਵਕੀਲ ਹੈ ਇਹ ਆ ਭਿੰਦਰ ਕਹਿੰਦੇ ਅਗਲਾ ਬੱਲੇ ਭਿੰਦਰ ਕਹਿੰਦੇ ਮਾਥਾ ਜੂੜੀ ਵੀ ਕਿਤੇ ਤੋੜ ਦਿੱਤਾ ਹੈ ਤੇ ਮਾਥਾ ਜੂੜੀ ਵੀ ਕਿਤੇ ਆਊਟ ਹੈ ਅਗਲਾ ਬੱਲੇ ਬਾਈ ਭਿੰਦਰ ਕਹਿੰਦੇ ਕੋਰਿਆ ਦੀ ਧਰਤੀ ਦਾ ਤੇ ਕਹਿੰਦੇ ਸਿਰੇ ਦੇ ਮੈਚ ਹੈ ਉੱਧਰ ਕਹਿੰਦੇ ਜੀ ਗੱਗੂ ਤੋਂਗਵਾਲੀ ਦੀ ਧਰਤੀ ਦਾ ਕਹਿੰਦੇ ਸਿਰੇ ਦੀਆਂ ਬਾਲਾਂ ਫਾ ਰਿਹਾ ਹੈ ਹੁਣ ਕਹਿੰਦੀ ਬਾਰੀ ਭਿੰਦਰ ਦੀ ਹੈ ਆ ਕੋਰੀ ਵਾਲੀ ਆ ਭਿੰਦਰ ਤੇ ਕਹਿੰਦੇ ਗੱਗੂ ਤੋਂਗਵਾਲੀ ਸਿਰਾ ਕਰਵਾ ਗਏ ਆ ਲੋ ਜੀ ਸਿਰੇ ਦੀ ਆ ਬਾਲਾ ਆ ਗੱਗੂਆ ਤੋਂਗਵਾਲੀ ਦੀ ਧਰਤੀ ਦਾ ਕਹਿੰਦੀ ਕਹਿੰਦੇ ਪੰਜਾਬ ਪੁਲਿਸ ਵਾਲਾ ਕਹਿੰਦੇ ਸਿਰੇ ਦੀ ਆ ਬਾਲਾ ਪਾ ਰਿਹਾ ਹੈ ਆ ਪੰਜਾਬ ਪੁਲਿਸ ਵਾਲਾ ਕਹਿੰਦੇ ਸਿਰੇ ਦੀ ਆ ਬਾਲਾ ਪਾ ਰਿਹਾ ਹੈ ਅਗਲੀ ਬਾਲ ਕਹਿੰਦੇ ਗੱਗੂ ਤੋਂਗਵਾਲੀ ਦੀ ਧਰਤੀ ਦਾ ਸਟਰਾਈਕ ਤੇ ਕਹਿੰਦੇ ਬੱਲੇਬਾਜ਼ ਆ ਲੋ ਦੇਖ ਰਿਹਾ ਕਹਿੰਦੇ ਸਾਹਮਣਾ ਕਰਦਾ ਹੋਇਆ ਲੋ ਖੇਡ ਦੇ ਮੈਦਾਨ ਵਿੱਚ ਭਿੰਦਰ ਕਹਿੰਦੇ ਕੋਰੇ ਵਾਲੇ ਪਿੰਡ ਦਾ ਸਾਹਮਣਾ ਕਰੇਗਾ ਬਾਲ ਕਹਿੰਦੇ ਗੱਗੂ ਤੋਂਗਵਾਲੀ ਦੀ ਹੈ ਹਾਲੋ ਜੀ ਟਾਪ ਦੀ ਬਾਤ ਤੇ ਨੈਬ ਲਹਿਰੇ ਮੁਹੱਬਤ ਵਾਲਾ ਆ ਵੀ ਫੜ ਗਿਆ
ਆ ਕਹਿੰਦੇ ਜੀ ਸਿਰਾ ਕਰਵਾਤਾ, ਕਹਿੰਦੀ ਆ ਸਿਰਾ ਕਰਵਾਤਾ। ਤਾਂ ਅਗਲਾ ਬੱਲੇਬਾਜ ਕਹਿੰਦੀ ਸਤਨਾਮ ਸਿੰਘ ਸੱਤੂ ਆ ਕੁਬਰੇ ਵਾਲੀ ਦੀ ਧਰਤੀ ਦਾ, ਇਹ ਆ ਸਤਨਾਮ ਸਿੰਘ ਸੱਤੂ। ਹਾਂਜੀ ਮਣੀ ਰੋਟੀ ਖਾ ਲਾ ਬਈ, ਆ ਜਾ ਆ ਜਾ ਆ ਸਣੀ ਹੈ, ਆ ਜਾ ਠਰ ਜਾਣੀ ਹੈ ਮੁੜ ਕੇ ਆ ਮੇਰਾ ਪੁੱਤ। ਲਾਚੀ ਕਹਿੰਦੇ ਜੀ ਅਗਲੀ ਬਾਲ ਕਰਦ ਲਈ ਖਿਡਾਰੀ ਕਹਿੰਦੇ ਫਿਰ ਵਧੇਗਾ ਖੇਡ ਦੇ ਮੈਦਾਨ ਵਿੱਚ, ਕਹਿੰਦੇ ਸਿਰੇ ਦਾ ਮੈਚ ਖੇਡਿਆ ਜਾ ਰਿਹਾ। ਬਾਲ ਕਹਿੰਦੇ ਗੱਗੂ ਤੋਂਗ ਵਾਲੀ ਦੀ ਧਰਤੀ ਦਾ, ਕਹਿੰਦੇ ਜ਼ਿਲ੍ਹੇ ਬਠਿੰਡੇ ਵਾਲਾ, ਮੋਗੇ ਦੇ ਨਾਈਟ ਕੱਪ ਤੋਂ ਕਹਿੰਦੇ 55,000 ਜਿੱਤੇ ਇਹਨਾਂ ਨੇ, ਤੇ ਅੱਜ ਕਹਿੰਦੇ ਦੇਖਣਾ ਫਿਰ ਸਿਰਾ ਕਰਵਾ ਰਿਹਾ ਹੈ ਲਹਿਰੇ ਮੁਹੱਬਤ ਦੀ ਟੀਮ ਨੇ। ਤੇ ਸਾਹਮਣੇ ਕਹਿੰਦੇ ਫਰਮਾਨ ਹੈ, ਆ ਲੋ ਜੀ ਸਿਰਾ ਕਰਵਾਤਾ ਮੁੰਡੇ ਦੇ, ਤਾੜੀ ਮਾਰ ਦੋ ਗੱਗੂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਹੈ। ਆ ਕਹਿੰਦੇ ਸਿਰਾ ਕਰਵਾਤਾ ਹੈ, ਆ ਗੱਗੂ ਨੇ ਕਹਿੰਦੇ ਸਿਰਾ ਕਰਵਾਤਾ ਹੈ। ਅੱਧੀ ਕੋਰੇ ਵਾਲਾ ਕਹਿੰਦੇ ਕੋਬਰ ਚ ਤੋੜ ਦਿੱਤੀ ਹੈ, ਅੱਧੀ ਕੋਰੇ ਵਾਲਾ ਕਹਿੰਦੇ ਤੁਰਦੀ ਹੈ। ਅਗਲਾ ਬੱਲੇਬਾਜ ਸੁਖਜਿੰਦਰ ਕਹਿੰਦੇ ਸੰਘਾ ਪਰਿਵਾਰ ਦਾ ਨਿੱਕੇ ਘੱਲਾ ਵਾਲਾ ਨਿੱਕਾ ਮੋਬਾਈਲ ਵਾਲਾ ਵੀਰੇ ਆਪਣਾ ਜੇਕਰ ਕਹਿੰਦੇ ਹੈਟਰੀ ਕਰਦਾ ਗੱਗੂ ਤੇ 500 ਰੁਪਇਆ ਕਮੇਟੀ ਵੱਲੋਂ ਹੈ, ਜੇਕਰ ਗੱਗੂ ਕਹਿੰਦੇ ਹੈਟਰੀ ਕਰਦਾ। ਹੈਲੋ ਓਵਰ ਦੀ ਸਮਾਪਤੀ, ਸਕੋਰ ਬਈ ਮਿਡ ਓਵਰ 3 ਆਊਟ, 200 ਰੁਪਇਆ ਕਮੇਟੀ ਵੱਲੋਂ ਬਈ ਗੱਗੂ ਨੂੰ। ਆ ਗਿਆਨੀ ਹੈ, ਖਿੱਚ ਕੇ ਵਧਾਓ ਥੋੜਾ ਜਿਹਾ ਕੰਮ। ਬੋਲਿੰਗ ਤੇ ਗੋਰਾ, ਬੈਟਿੰਗ ਤੇ ਸੱਤੂ, ਸੱਤੂ ਸੁਪਾਰੀ। ਬਈ ਇੱਕ ਬੇਨਤੀ ਆ ਵੀ ਦਰਸ਼ਕ ਵੀਰ ਕੋਈ ਵੀ ਟਰਾਲੀ ਕੋਲੇ ਚਾਹ ਪੀਣ ਵਾਸਤੇ ਨਾ ਆਵੇ ਵੀਰੇ, ਦਰਸ਼ਕ ਵੀਰਾਂ ਵਾਸਤੇ ਨਾ ਕੋਈ ਪਲੇਅਰ ਆਵੇ ਵੀਰੇ। ਲੰਗਰ ਆ ਜਿਹੜਾ ਸਾਹਮਣੇ ਜਾ ਕੇ ਸੱਥ ਚੱਲਦਾ ਵੀਰ ਬਣ ਕੇ, ਉੱਥੇ ਜਾ ਕੇ ਛਕ ਲਓ ਲੰਗਰ ਵੀ ਚਾਹ ਵੀ ਵੀਰੇ। ਰਿਕੁਐਸਟ ਹੀ ਆ ਵੀਰੇ, ਇੱਥੇ ਸਿਰਫ ਮੈਨੇਜਮੈਂਟ ਵਾਸਤੇ ਅਤੇ ਜਿਹੜੇ ਬੰਦਿਆਂ ਨੇ ਸਾਨੂੰ ਸਹਿਯੋਗ ਦਿੱਤਾ ਦਾਨੀ ਸੱਜਣਾ ਵਾਸਤੇ ਚਾਹ, ਬੇਨਤੀ ਨੂੰ ਪ੍ਰਵਾਨ ਕਰਿਓ ਵੀਰੇ। ਲੈਟਰੀਆਂ ਮਰੀ ਜਾਂਦਾ ਯਾਰ ਅੱਜ ਬੈਂਕ ਪਿੱਛੋਂ।
12 ਰਨ ਸਾਫੇ ਲੈ ਆ ਸਾਫੇ ਲੈ ਲੋ ਬਾਬਾ ਛੰਨੀ ਕੀ ਆ ਕਮਲ ਫੇਰ ਆਣਾ ਵਾਈਟ ਵਾਲੇ ਜੀ ਉਧਰ ਕਹਿੰਦੇ ਕਿ ਗੁਰੂ ਤੁੰਗ ਵਾਲੀ ਦੀ ਧਰਤੀ ਦਾ ਕਹਿੰਦੇ ਸਿਰਾ ਕਰਵਾ ਰਹੀ ਹੈ ਜਿਹਨੇ ਕਹਿੰਦੇ 4 ਵਿਕਟਾਂ ਕਹਿੰਦੇ ਪਹਿਲੇ ਮੈਚ ਕਹਿੰਦੇ ਹਾਸਲ ਕਰਨੀ ਹੈ ਉਧਰ ਕਹਿੰਦੇ ਸਾਹਮਣੇ ਬੱਲੇਬਾਜ ਹੈ ਆ ਕਹਿੰਦੇ ਕੋਰੇ ਵਾਲੀ ਦੀ ਧਰਤੀ ਆ ਕਹਿੰਦੇ ਸਾਰੇ 6 ਖਿਡਾਰੀ ਕਹਿੰਦੇ ਆਊਟ ਅੱਧੀ ਟੀਮ ਤੋਂ ਜ਼ਿਆਦਾ ਕਹਿੰਦੇ ਵਾਪਸ ਜਾ ਚੁੱਕੀ ਹੈ ਲਾ ਜੀ ਸਿਰੇ ਦੀ ਬਾਲ ਕਹਿੰਦੇ ਗੁਰੂ ਤੁੰਗ ਵਾਲੀ ਦੀ ਧਰਤੀ ਦਾ ਕਹਿੰਦੇ ਆਪਣੀ ਟੀਮ ਨਹੀਂ ਕਰ ਚੁੱਕਾ ਹੈ ਅਗਲੀ ਬਾਲ ਕਹਿੰਦੇ ਗੱਗੂ ਨਹੀਂ ਕਰਨੀ ਹੈ ਆ ਕਹਿੰਦੇ ਲਹਿਰੇ ਮੁਹੱਬਤ ਨਹੀਂ ਕਹਿੰਦੇ ਖੇਡ ਰਿਹਾ ਅਗਲੀ ਬਾਲ ਗੱਗੂ ਤੁੰਗ ਵਾਲੀ ਫੜਦਾ ਲੈ ਕਹਿੰਦੇ ਜੀ ਅਗਲੀ ਬਾਲ ਕਹਿੰਦੇ ਗੱਗੂ ਤੁੰਗ ਵਾਲੀ ਦੀ ਧਰਤੀ ਦਾ ਕਹਿੰਦੇ ਕਹਿੰਦੇ ਸਾਹਮਣੇ ਬੱਲੇਬਾਜ਼ ਮੈਚ ਕਹਿੰਦੇ ਜੀ ਸਿਰੇ ਦਾ ਖੇਡਿਆ ਜਾ ਰਿਹਾ ਹੈ ਤੇ ਬਾਲ ਕਹਿੰਦੇ ਗੱਗੂ ਤੁੰਗ ਵਾਲੀ ਦੀ ਹੈ ਤੁਸੀਂ ਟਰਾਈ ਦੇਖਦੇ ਦਰਸ਼ਕ ਦੇ ਬੱਲੇਬਾਜ਼ ਆਪਣੀ ਟੀਮ ਨਹੀਂ ਸਮਾਂ ਕਰਦਾ ਖੇਡ ਦੇ ਮੈਦਾਨ ਵਿੱਚ ਲੈ ਜੀ ਸਿਰੇ ਦੀ ਬਾਲ ਹੈ ਜ਼ਿਆਦਾ ਵਧੀਆ ਸ਼ੋਰ ਤੇ ਰਣ ਕਹਿੰਦੇ ਸਿੰਗਲ ਹੈ ਆ ਦੋਨੇ ਖਿਡਾਰੀ ਜੋੜਦੇ ਸਟਰਾਈ ਦੇ ਕਹਿੰਦੇ ਸੁਖਜਿੰਦਰ ਸੰਘਾ ਪਰਿਵਾਰ ਦਾ ਆ ਕਹਿੰਦੇ ਇੱਕ ਸਿਰਫ ਆ ਬੰਦੇ ਦੇ ਕਹਿੰਦੇ ਜਿਹੜਾ ਮੈਚ ਖੜਾ ਹੈ ਜਿੰਨਾ ਚਿਰ ਕਹਿੰਦੇ ਸੁਖਜਿੰਦਰ ਸਟਰਾਈਕ ਤੇ ਹੈ ਕਰੀਜ ਤੇ ਕਹਿੰਦੇ ਕੁਛ ਵੀ ਹੋ ਸਕਦਾ ਹੈ ਆ ਸੁਖਜਿੰਦਰ ਕੱਲਾ ਕਹਿੰਦੇ ਹੁਣ ਮੈਚ ਦੇਖਣਾ ਕਿੱਥੋਂ ਤੱਕ ਲੈ ਕੇ ਜਾਂਦਾ ਹੈ ਅਗਲੀ ਬਾਲ ਗੱਗੂ ਤੁੰਗ ਵਾਲੀ ਦੀ ਧਰਤੀ ਦਾ ਲਹਿਰੀ ਮੁਹੱਬਤ ਵਾਲੇ ਨੇ ਕਹਿੰਦੇ ਧਾਰਾ ਮੰਗਿਆ ਹੈ ਪਰ ਆ ਕੱਲਾ ਬੰਦਾ ਕਹਿੰਦੇ ਸੂਈ ਦੇਖਣਾ ਕਿੱਥੋਂ ਤੱਕ ਜਾਂਦੀ ਹੈ ਆ ਕਹਿੰਦੇ ਜੀ ਕੱਲਾ ਬੰਦਾ ਕਹਿੰਦੇ ਸਿਰਾ ਕਰਵਾਵੇਗਾ ਜਾਂ ਫਿਰ ਰਨ ਕਹਿੰਦੇ ਸਿੰਗਲ ਹੈ ਇੱਕ ਰਨ ਅਗਲੀ ਬਾਲ ਗੱਗੂ ਤੁੰਗ ਵਾਲੀ ਦੀ ਹੈ
ਬਿਰਜੀ ਲਾਤਾ ਲਾਜੀ ਸਿਰੇ ਦੀ ਪਾਲਤੀ ਕਹਿੰਦੇ ਆ ਗੱਗੂ ਹੈ ਕਹਿੰਦੇ ਸਿਰੇ ਦੀਆਂ ਬਾਲਾਂ ਕਦੀ ਪਾਤੀਆਂ ਵੀ ਟੀਮ ਲਈ ਵੀਰੇ ਪਿੱਛੇ ਪਿੱਛੇ ਹੋ ਜੋ ਕਮੇਟੀ ਬਾਰ ਬਾਰ ਕਹਿ ਰਹੀ ਹੈ ਵੀਰੇ ਤੁਸੀਂ ਫਿਰ ਗੁੱਸਾ ਕਰਨਾ ਕਿਵੇਂ ਜੋ ਠਾ ਕੇ ਉਹ ਧੁੱਪੇ ਬਾਤੇ ਚਾਰ ਓਵਰ 17 ਰਨ ਚਾਰ ਓਵਰ ਤੇ ਕਹਿੰਦੇ ਜੀ 17 ਰਨ ਹੋ ਗਏ ਹੈ ਅਗਲਾ ਓਵਰ ਦੇਖਣਾ ਕੀ ਨਹੀਂ ਕਰਨਾ ਹੈ ਅਗਲਾ ਓਵਰ ਕਹਿੰਦੇ ਪਿੰਦੂ ਆ ਕਹਿੰਦੇ ਲਹਿਰੇ ਮੁਹੱਬਤ ਦੀ ਧਰਤੀ ਦਾ ਕਹਿੰਦੇ ਆਪਣੀ ਟੀਮ ਲਿਖਰੇਗਾ ਪਿੰਦੂ ਕਹਿੰਦੇ ਲਹਿਰੇ ਮੁਹੱਬਤ ਦੀ ਧਰਤੀ ਦਾ ਬਣੀ ਬਈ ਚਾਹ ਦਾ ਲੰਗਰ ਜਿਹਨੇ ਛਕਣਾ ਉੱਥੇ ਜਾ ਕੇ ਛਕ ਸਕਦਾ ਬੀਜੀ ਚਾਹ ਦਾ ਲੰਗਰ ਤੇ ਗੁਰੂ ਦਾ ਲੰਗਰ ਹੈ ਇੱਧਰ ਵੀਰੇ ਸਾਹਮਣੇ ਗਲੀ 'ਚ ਜਾ ਕੇ ਧਰਮਸ਼ਾਲਾ ਖਾਪੇ ਹੱਥ ਹੈ ਜਿੱਥੇ ਵੀਰੇ ਲੰਗਰ ਚੱਲ ਰਿਹਾ ਹੈ ਜਿਹਨਾਂ ਨੇ ਛਕਣਾ ਵੀ ਵੀਰੇ ਜਾ ਕੇ ਛਕ ਸਕਦੇ ਹੈ ਇਹ ਸਾਡੀ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਜਿੰਨਾ ਵਧੀਆ ਟੂਰਨਾਮੈਂਟ ਹੈ ਉਹ ਤੋਂ ਜ਼ਿਆਦਾ ਵਧੀਆ ਕਹਿੰਦੇ ਪ੍ਰਬੰਧ ਹੈ ਤੇ ਜ਼ਿਆਦਾ ਵਧੀਆ ਕਹਿੰਦੇ ਇਨਸਾਨ ਹੈ ਇਸ ਕੱਪ ਤੇ ਕਹਿੰਦੇ ਨਿੱਕਾ ਰਣਸੀ ਪਹੁੰਚਿਆ ਨਿੱਕਾ ਰਣਸੀ ਜੇਕਰ ਪਹੁੰਚਿਆ ਦੱਸੇ ਵੀਰੇ ਇੱਕ ਬੰਦਾ ਇਹੋ ਜਿਹਾ ਸੱਚੀ ਗੱਲ ਉਹਨੇ ਰਾਤ ਕਹੀ ਹੈ ਰੋਸ਼ਨ ਵੀਰੇ ਤੂੰ ਨੋਟ ਕਰ ਲਈ ਕਮਲ ਭਾਈ ਸਾਹਿਬ ਸਣੀ ਕਹਿੰਦਾ ਰਾਤ ਫੋਨ ਕਰਕੇ ਕਿਹਾ ਕਹਿੰਦਾ ਸੱਚੀ ਕਹਿੰਦਾ ਮੈਨੂੰ ਤਾਂ ਵਰਲਡ ਕੱਪ ਲੱਗਿਆ ਉਹਨੇ ਗੱਲ ਕੀ ਕਹਿੰਦਾ ਖਿਡਾਰੀਆਂ ਖਲੋਣੀ ਕਹਿੰਦਾ ਕਸਕ ਪ੍ਰਬੰਧ ਲੰਗਰ ਪਾਣੀ ਦਰਸ਼ਕਾਂ ਲਈ ਕਹਿੰਦਾ ਸਭ ਤੋਂ ਵਧੀਆ ਗੱਲ ਲੱਗੀ ਹੈ ਇਸ ਕਰਕੇ ਵਰਲਡ ਕੱਪ ਹੈ ਉਹਨੇ ਗੱਲ ਕੀ ਕਹਿੰਦਾ 2017 ਦਾ ਜਦੋਂ ਟੂਰਨਾਮੈਂਟ ਹੋਵੇਗਾ ਤੇ ਨਿੱਕੇ ਰਣਸੀ ਵੱਲੋਂ ਕਹਿੰਦਾ ਰਣਸੀ ਉਮਰ 18 ਕੋ ਸਾਲ ਸਵੀਰ ਦੀ ਉਹਨੇ ਕਹਿੰਦਾ 2017 ਜਦੋਂ ਟੂਰ ਡਰੋਲੀ ਭਾਈ ਹੋਵੇਗਾ ਤੇ 1100 ਦੀ ਪਰਚੀ ਮੈਂ ਦੇਵਾਂਗਾ ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ ਪ੍ਰਬੰਧ ਦੇ ਨਾਂ ਤੇ ਜ਼ੋਰ ਦੇ ਕੇ ਸਵਾਦ ਹੈ ਟੂਰਨਾਮੈਂਟ ਦਾ ਤੇ ਸਾਡੇ ਵੀਰ ਨੇ ਕਿਹਾ ਹੈ ਕਹਿੰਦਾ 2017 ਦੇ ਟੂਰਨਾਮੈਂਟ ਤੇ ਕਹਿੰਦਾ ਇੰਨਾ ਵਧੀਆ ਪ੍ਰਬੰਧ ਵੇਖ ਕੇ ਕਹਿੰਦਾ ਮੈਨੂੰ ਵਧੀਆ ਲੱਗਿਆ ਤੇ 1100 ਰੁਪਏ ਸਟੂਡੈਂਟ ਤੇ ਮੈਂ ਦੇਵਾਂਗਾ ਉਹਦਾ ਵੀ ਧੰਨਵਾਦ ਕਰਦੇ ਹਾਂ ਨਾ ਕਹਿੰਦੇ ਲਓ ਜੀ ਧੰਨਵਾਦ ਕਰਦੇ ਜਿੰਨੇ ਵੀ ਸਾਡੇ ਵੀਰ ਦਾਨੀ ਸੱਜਣ ਪਹੁੰਚੇ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਸਾਡੇ ਵੀਰ ਇਸ ਟੂਰ ਦਾ ਹਿੱਸਾ ਬਣੇ ਹੈ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ 1 ਰੁਪਈਏ ਤੋਂ ਲੈ ਕੇ 1000 ਰੁਪਏ ਤੇ ਲੱਖ ਰੁਪਏ ਇਸ ਟੂਰ ਨੂੰ ਬੜਾ ਸਹਿਯੋਗ ਦਿੱਤਾ ਹੈ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਦਿਲ ਦੀਆਂ ਗਰਾਂ ਵਿੱਚੋਂ ਜਿਹਨੇ ਕਿਤੇ ਬੜਾ ਸਹਿਯੋਗ ਦਿੱਤਾ ਇਸ ਕੱਪ ਦੇ ਲਈ ਉਧਰ ਕਹਿੰਦੇ ਅਗਲੀ ਬਾਲ ਆ ਕਦੇ ਪਿੰਦੂ ਕਿਤੇ ਦਰਸ਼ੂ ਲਹਿਰੇ ਮੁਹੱਬਤ ਦੀ ਧਰਤੀ ਹੈ ਕਿਤੇ ਆਪਣੀ ਟੀਮ ਨਿਕਲੇਗਾ ਆ ਮੋਗੇ ਵਾਲੋ ਕਮੇਟੀ ਕਹਿੰਦੀ ਤੁਹਾਨੂੰ ਜ਼ਿਆਦਾ ਕਹਿ ਰਹੇ ਹੈ ਵੀਰੇ ਤੁਹਾਨੂੰ ਕਾਲੇ ਵੀਰੇ ਤੁਹਾਨੂੰ ਚਾਰ ਵਾਲੀ ਕਿਹਾ ਤਾਂ ਹੁਣ ਕਮੇਟੀ ਨੇ ਠਾ ਦੇਣੇ ਆਣ ਕੇ ਫਿਰ ਤੁਹਾਨੂੰ ਲੱਗਣਾ ਨਹੀਂ ਵੀਰੇ ਆ ਤੁਸੀਂ ਮੁੜ ਮੁੜ ਦੇਖਦੇ ਹੋ ਵੀਰੇ ਆ ਵੀਰੇ ਬੱਚੇ ਵੀ ਪਿੱਛੇ ਹੋ ਜਾਣੇ ਯਾਰ ਆਪ ਤੁਸੀਂ ਬਾੜੇ ਵਾਲੇ ਤੁਸੀਂ ਵੀ ਪਿੱਛੇ ਹੋ ਯਾਰ ਬਾਰ ਬਾਰ ਕਹਿਤਾ ਕਮੇਟੀ ਦੇ ਪੰਜ ਦੀ ਵੀਰੇ ਯਾਰ ਵੀਰੇ ਇੰਦਰਜੀਤ ਲਾਈਵ ਵਾਲਾ ਵੀਰੇ ਸੰਪਰਕ ਕਰੀ ਧੰਨਵਾਦ ਹੈ ਪੰਜਾਬ ਲਾਈਵ ਵਨ ਵਾਲੇ ਵੀਰਾਂ ਦਾ ਹੁਣ ਤਾਂ ਵੀ ਧੰਨਵਾਦ ਕਰਦੇ ਜਿਹੜੇ ਕਹਿੰਦੇ ਪੰਜਾਬ ਦੇ ਹਰ ਇੱਕ ਕੋਨੇ 'ਚ ਕਹਿੰਦੇ ਮੈਚ ਲਾਈਵ ਜਿਹਾ ਗਗਨ ਪਧਾਉਣ ਸੋਨਾ ਚੰਨਣ ਵਾਲਾ ਤੇ ਨਾਲ ਵੀਰੇ ਇੱਕ ਨੀਲੀ ਲੂਰ ਵਾਲਾ ਬੈਠਾ ਉਧਰ ਕਹਿੰਦੇ ਜੀ ਅਗਲੀ ਬਾਲ ਤੇ ਸਾਹਮਣੇ ਕਹਿੰਦੇ ਟੌਪ ਦੀਆਂ ਕਹਿੰਦੇ ਬਾਲਾਂ ਕਹਿੰਦੇ ਖਿਡਾਰੀ ਕਰ ਰਿਹਾ ਪਿੰਦੂ ਆ ਕਹਿੰਦੇ ਲਹਿਰੀ ਮੁਹੱਬਤ ਦੀ ਧਰਤੀ ਦਾ ਐਸ ਸੀਰੀਜ਼ ਤੋਂ ਬਾਅਦ ਵੀਰੇ ਸੋਸਲ ਵਰਸਾ ਜਾ ਟਾਸ ਕਰ ਰਿਹਾ ਵੀ ਭਾਈ ਕੇ ਐਸ ਸੀਰੀਜ਼ ਤੋਂ ਬਾਅਦ ਲਾ ਕਹਿੰਦੇ ਜੀ ਅਗਲੀ ਬਾਲ ਸੰਦੀਪ ਦੀ ਹੈ ਠੀਕ ਕਹਿੰਦੇ ਚੋਟੀਆਂ ਪਿੰਡ ਦਾ ਕਹਿੰਦੇ ਪ੍ਰਸਿੱਧ ਹੋਇਆ ਹੈ ਪਰ ਆ ਕਹਿੰਦੇ ਦੇਖਣਾ ਕਹਿੰਦੇ ਸੰਦੀਪ ਲਹਿਰੀ ਮੁਹੱਬਤ ਵਾਲਾ ਦੂਜੇ ਦੀ ਟਰਾਈ ਤੇ ਸੁਖਜਿੰਦਰ ਰਨ ਦੋ ਹੈ ਜੀ ਲੱਗਦੀ ਜੀ ਦਿਮਾਗ ਕਹਿੰਦੇ ਲਾਇਆ ਜਾ ਰਿਹਾ ਹੈ ਰਨ ਕਹਿੰਦੇ ਜੀ ਦੋ ਦੋ ਨਿਕਲਾ ਜੁੜਦੇ ਸੰਦੀਪ ਕਹਿੰਦੇ ਪਿੰਦੂ ਅਗਲੀ ਵਾਰ ਕਹਿੰਦੇ ਲਹਿਰੀ ਮੁਹੱਬਤ ਦੀ ਧਰਤੀ ਦਾ ਸਟਰਾਈ ਤੇ ਕਹਿੰਦੇ ਦਰਸ਼ਕ ਦੇ ਬੱਲੇ ਵਾਜਾ ਦਾ ਸਾਹਮਣਾ ਕਰਦਾ ਹੈ ਉੱਧਰ ਬਿਲਾਸਪੁਰੀ ਪਮਲੀ ਮੈਚ ਨੂੰ ਪਤਕਲੀ ਪਹੁੰਚਿਆ ਧੰਨਵਾਦ ਹੈ ਪਰ ਅਗਲੀ ਬਾਲ ਤੇ ਸਾਹਮਣੇ ਕਹਿੰਦੇ ਦਰਸ਼ਕ ਦੇ ਬੱਲੇ ਵਾਜਾ ਲਓ ਜੀ ਸਿਰੇ ਦੀਆਂ ਬਾਲਾਂ ਕਹਿੰਦੇ ਸੰਦੀਪ ਪਿੰਦੂ ਦੀਆਂ ਓਵਰ ਦੀ ਸਮਾਪਤੀ ਆ ਪੰਜ ਓਵਰ ਸਕੋਰ ਦਾ ਲੇਖਾ ਜੋਖਾ ਦੱਸੋ ਜੀ ਪੰਜ ਓਵਰ 23 ਰਨ ਲਓ ਜੀ ਪੰਜ ਓਵਰ ਤੇ ਕਹਿੰਦੇ 23 ਰਨ ਹੋ ਚੁੱਕੇ ਹੈ ਅਗਲਾ ਓਵਰ ਕਹਿੰਦੇ ਨੌਕਰੀ ਘੋੜੀ ਦਾ ਜੇਤੂ ਹੈ ਆਪ ਆਦੇ ਨੇ ਇੱਕ ਚੇਤ ਸਕੂਟਰ ਤੇ ਕਹਿੰਦੇ ਨੌਕਰਾ ਘੋੜਾ ਜਿੱਤਿਆ ਹੈ ਇਹ ਕਹਿੰਦੇ ਨੈਬ ਹੈ ਲਹਿਰੇ ਮੁਹੱਬਤ ਦੀ ਧਰਤੀ ਦਾ ਇਹਦਾ ਐਕਸ਼ਨ ਕਹਿੰਦੇ ਸਭ ਤੋਂ ਕਮਾਲ ਦਾ ਐਕਸ਼ਨ ਹੈ ਇਹਦਾ ਐਕਸ਼ਨ ਦੀ ਕਹਿੰਦੇ ਦੁਨੀਆ ਦਵਾਨੀ ਹੈ ਇਹ ਐਕਸ਼ਨ ਕਮਾਲ ਨਾਲ ਕਹਿੰਦੇ ਬਾਲ ਕਰਦਾ ਹੈ ਇਹ ਕਹਿੰਦੇ ਲਹਿਰੇ ਮੁਹੱਬਤ ਦਾ ਨੈਬ ਹੈ ਇੱਕ ਨੁਕਰਾ ਘੋੜੀ ਦਾ ਜੇਤੂ ਹੈ ਇੱਕ ਚੇਤ ਸਕੂਟਰ ਤੇ ਬਾਸ਼ਿੰਗ ਮਸ਼ੀਨ ਜਿੱਤੀ ਹੈ ਜਿਹਨੇ ਕਹਿੰਦੇ ਹੁਣ ਓਵਰ ਕਰਨਾ ਹੈ ਇਹ ਹੈ ਨੈਬਾ ਲਹਿਰੇ ਮੁਹੱਬਤ ਦੀ ਧਰਤੀ ਦਾ
ਉਸਨੇ ਕਹਿੰਦੇ ਜੀ ਨੈਪ ਲਹਿਰੇ ਮੁਹੱਬਤ ਵਾਲਾ ਕਹਿੰਦੇ ਬਾਲਕ ਰਹੇਗਾ। ਸਟ੍ਰਾਈਕ ਤੇ ਕਹਿੰਦੇ ਸੁਖਜਿੰਦਰ ਸੰਘਾ ਪਰਿਵਾਰ ਦਾ ਕਹਿੰਦੇ ਕੂਰੀਵਲ ਦੀ ਧਰ ਦਿਆ ਕਹਿੰਦੇ ਸਾਹਮਣਾ ਕਰਦਾ ਹੈ। ਵੀਰੇ ਰਨ ਕਹਿੰਦੇ ਜੱਸੇ ਤੇਈ ਰਨ ਬਈ ਪੰਜ ਓਵਰ ਲਓ ਜੀ ਪੰਜ ਓਵਰ ਤੇ ਸਿਰਫ ਤੇਈ ਰਨ ਹੋਏ ਹੈ। ਅਗਲਾ ਵਰ ਕਹਿੰਦੇ ਵੇਖਣਾ ਨੈਪ ਹੈ ਲਹਿਰੀ ਮੁਹੱਬਤ ਵਾਲਾ ਨਾ ਕਹਿੰਦੇ ਜੀ ਅਗਲੀ ਬਾਲ ਕਹਿੰਦੇ ਨੈਬ ਲਹਿਰੀ ਮੁਹੱਬਤ ਦੀ ਧਰਤੀ ਦਾ ਕਹਿੰਦੇ ਦਰਸ਼ਨ ਕਰਦਾ ਹੋਇਆ ਸਟਾਈ ਦੇ ਸੁਖਜਿੰਦਰ ਸੰਘਾ ਪਰਿਵਾਰ ਦਾ ਕਹਿੰਦੇ ਸਾਹਮਣਾ ਕਰਦਾ ਹੈ। ਆ ਲਓ ਜੀ ਵਾਈਡ ਬਾਲ ਹੈ ਇਹਦਾ ਐਕਸ਼ਨ ਕਹਿੰਦੇ ਕਮਾਲ ਦਾ ਮੁੰਡੇ ਦਾ ਆ ਕਹਿੰਦੇ ਕਮਾਲ ਦੇ ਐਕਸ਼ਨ ਵਾਲਾ ਕਹਿੰਦੇ ਬਾਲਾ ਕਰ ਰਿਹਾ ਹੈ। ਲਾ ਕਹਿੰਦੇ ਜਗਦੇਵ ਵੀ ਕਹਿੰਦੇ ਤਾਂ ਕਹਿੰਦਾ ਅਮਨ ਵੀ ਪਰ ਇਹਦੀ ਧੌਣ ਕਹਿੰਦੇ ਦੇਖ ਸਕਦੀ ਨੀ ਜਦੋਂ ਕਹਿੰਦੇ ਇਹ ਬੰਦਾ ਬਾਲਾ ਕਰਦਾ ਹੈ। ਲਾ ਅਗਲੀ ਬਾਲ ਕਹਿੰਦੇ ਬਾਬਾ ਲਹਿਰੇ ਮੁਹੱਬਤ ਦੀ ਧਰਤੀ ਦਾ ਕਹਿੰਦੇ ਆ ਕਦੀ ਬਾਲ ਕਰੇਗਾ ਲਾਡੀ ਸਿਆ ਇਹਨੇ ਕਹਿੰਦੇ ਚੇਤਕ ਸਕੂਟਰ ਦੇ ਨੁਕਰੀ ਘੋੜੇ ਜਾਂਦੇ ਹੈ ਆ ਕਦੀ ਅਗਲੀ ਬਾਲ ਕਰਦਾ ਹੋਇਆ ਆ ਨੈਬ ਲਹਿਰੇ ਮੁਹੱਬਤ ਦੀ ਧਰਤੀ ਦਾ ਇਹਦੀ ਕਿਤੇ ਧੌਣ ਨੀ ਦੇਖਦੀ ਜਦੋਂ ਕਹਿੰਦੇ ਬੰਦਾ ਬਾਲਾ ਕਰਦਾ ਹੈ ਕਦੇ ਸਿਰੇ ਦੀਆਂ ਬਾਲਾ ਕਦੇ ਕਰਦਾ ਹੈ ਇਹ ਬੰਦਾ ਕਦੇ ਸਿਰੇ ਦੀਆਂ ਬਾਲਾ ਕਰਦਾ ਹੈ। ਲੈ ਅਗਲੀ ਬਾਲ ਸਟਾਈ ਦੇ ਕਹਿੰਦੇ ਦਰਸ਼ਕ ਦੇ ਬੱਲੇ ਬਾਜ ਅਗਲੀ ਮੈਚ ਲਈ ਵੀਰ ਜੀ ਸੋਸਨ ਦੀ ਭਾਈ ਕਹਿੰਦਾ ਦੋਵੇਂ ਟੀਮਾਂ ਤਿਆਰੀ ਕਰ ਲੈਣਾ। ਲੈ ਸਿਰੇ ਦੀ ਬਾਤ ਇੱਧਰ ਕਹਿੰਦੇ ਫਿਲਟਰ ਮੌਜੂਦ ਰਨ ਸਿੰਗਲ ਡਬਲ ਹੈ ਰਨ ਕਹਿੰਦੇ ਸਿੰਗਲ ਡਬਲ ਦੀ ਤਿਆਰੀ ਹੋਣੀ ਹੈ ਰਨ ਤੇ ਚਾਰ ਤੇ ਰਨ ਕਹਿੰਦੇ ਦੋ ਨੋ ਬਾਅਦ ਰਨ ਕਹਿੰਦੇ ਤਿੰਨ ਆ ਗਏ ਹੈ ਨੋ ਬਾਅਦ ਫਰੀ ਹਟ ਜੀ। ਉਧਰ ਸਾਡਾ ਵੀਰ ਕਹਿੰਦੇ ਜੀ ਜਿੰਦਾ ਕਨੇਡਾ ਉਹ ਵੀ ਪੰਜਾਬ ਲਾਈਵ ਵਨ ਦੇ ਜ਼ਰੀਏ ਕਹਿੰਦੇ ਇਹਨਾਂ ਮੈਚਾਂ ਨੂੰ ਕਹਿੰਦੇ ਆਨੰਦ ਮਾਰਾ ਜੀ ਇਸ ਵੀਰ ਵੱਲੋਂ ਮੋਟਰਸਾਈਕਲ ਦੇ ਕੇ ਵੱਡੀ ਮਾਣ ਕੀਤੇ ਜਾਣੇ ਮੈਨ ਆਫ ਦੀ ਸੀਰੀਜ਼। ਜਿੰਦਾ ਸਾਡਾ ਵੀਰ ਕਹਿੰਦੇ ਕਨੇਡਾ ਵਿੱਚ ਬੈਠਾ ਉਹ ਵੀ ਇਹਨਾਂ ਮੈਚਾਂ ਨਾਲ ਜੁੜ ਚੁੱਕਾ ਹੈ ਉਹਦਾ ਵੀ ਧੰਨਵਾਦ ਕਰਦੇ ਹੈ। ਲੈ ਅਗਲੀ ਬਾਲ ਕਰਦ ਲਈ ਖਿਡਾਰੀ ਕਹਿੰਦੇ ਲੈ ਵੇਖਾ ਕਿ ਨਹੀਂ ਬਾਲ ਲਹਿਰੇ ਮੁਹੱਬਤ ਦੀ ਧਰਤੀ ਦਾ ਕਹਿੰਦੇ ਵਾਧਾ ਹੋਇਆ ਆ ਸੁਖਜਿੰਦਰ ਕਹਿੰਦੇ ਸੰਘਾ ਪਰਿਵਾਰ ਦਾ ਰਨ ਕਹਿੰਦੇ ਚਾਰ ਹੈ ਰਨ ਕਹਿੰਦੇ ਚਾਰ ਤੇ ਬਾਲ ਕਹਿੰਦੇ ਗਰਾਊਂਡ ਚ ਬਾਹਰ ਹੈ। ਅਗਲੀ ਬਾਲ ਸਾਹਮਣੇ ਬੱਲੇਬਾਜ ਉਧਰ ਕਹਿੰਦੇ ਜੀ ਅਗਲੀ ਬਾਲ ਕਦਰੀ ਨੈਬ ਕਹਿੰਦੇ ਲਹਿਰੇ ਮੁਹੱਬਤ ਦੀ ਧਰਤੀ ਕਹਿੰਦੇ ਵਧੇਗਾ ਸਾਹਮਣੇ ਕਹਿੰਦੇ ਸੁਖਜਿੰਦਰ ਹੈ ਜੇਕਰ ਕਹਿੰਦੇ 60 ਪਲੱਸ ਹੋ ਗਏ ਡਾਂਗ ਫਿਰ ਖੜਕਣੀ ਹੈ ਇਹ ਵੀ ਗੱਲ ਪੱਕੀ ਹੈ ਜੇਕਰ 60 ਪਲੱਸ ਹੋ ਗਏ ਤਾਂ ਡਾਂਗ ਇਹਦੇ ਫਿਰ ਖੜਕਣੀ ਹੈ। ਤਾਂ ਅਗਲੀ ਬਾਲ ਕਰਦੇ ਲਈ ਖਿਡਾਰੀ ਕਹਿੰਦੇ ਵਾਧਾ ਹੋਇਆ ਆ ਸੁਖਜਿੰਦਰ ਕਹਿੰਦੇ ਦਰਸ਼ਨ ਰਨ ਕਹਿੰਦੇ ਚਾਰ ਹੈ ਜਿੰਦਾ ਸਾਡਾ ਵੀਰ ਕਹਿੰਦੇ ਵਿਦੇਸ਼ਾਂ ਵਿੱਚ ਬੈਠਾ ਦਾ ਮੈਚ ਨਾਲ ਜੁੜ ਚੁੱਕਾ ਉਹਦਾ ਵੀ ਧੰਨਵਾਦ ਨਾਲ ਗੁਰਜਟ ਸਿੱਖ ਉਹ ਵੀ ਪੰਜਾਬ ਲਾਈਵ ਦੇ ਜ਼ਰੀਏ ਨਾਲ ਮੈਚ ਜੁੜ ਚੁੱਕਾ ਹੈ। ਉੱਥੇ ਕਹਿੰਦੇ ਰਮਨਦੀਪ ਸਾਡਾ ਵੀਰ ਕਨੇਡਾ ਵਿੱਚ ਬੈਠਾ ਉਹ ਵੀ ਜੁੜ ਚੁੱਕਾ ਨਾਲ ਤਰਲੋਕ ਸੰਘਾ ਯੂ ਐਸ ਏ ਉਹ ਵੀ ਇਹਨਾਂ ਮੈਚ ਨਾਲ ਜੁੜ ਚੁੱਕਾ ਹੈ ਜਸਵੀਰ ਜੱਸੀ ਉਹ ਵੀ ਇਹਨਾਂ ਮੈਚ ਨਾਲ ਜੁੜ ਚੁੱਕਾ ਧੰਨਵਾਦ ਕਰਦੇ ਹੈ। ਉੱਧਰ ਸਾਡਾ ਵੀਰ ਮਹੀਨਾ ਵੀ ਕਹਿੰਦੇ ਇਹਨਾਂ ਮੈਚ ਨਾਲ ਜੁੜ ਚੁੱਕਾ ਉਹਦਾ ਵੀ ਧੰਨਵਾਦ ਕਰਦੇ ਹੈ। ਨਾਲ ਕਹਿੰਦੇ ਜੀ ਹੀਰਾ ਯੂ ਐਸ ਏ ਉਹ ਵੀ ਕਹਿੰਦੇ ਇਹਨਾਂ ਮੈਚਾਂ ਨਾਲ ਜੁੜ ਚੁੱਕਾ ਉਹਦਾ ਵੀ ਧੰਨਵਾਦ ਕਰਦੇ ਹੈ। ਉੱਥੇ ਜਸਪ੍ਰੀਤ ਗਿੱਲ ਤੇ ਸੁਖਪ੍ਰੀਤ ਜੀਤ ਗਿੱਲ ਇਹ ਵੀ ਮੈਚਾਂ ਜੁੜ ਚੁੱਕੇ ਧੰਨਵਾਦ ਕਰਦੇ ਸਮਦੀਪ ਸ਼ਰਮਾ ਉਹ ਵੀ ਮੈਚਾਂ ਜੁੜ ਚੁੱਕਾ। ਹਾਂਜੀ ਤਲਵਿੰਦਰ ਬਾਲ ਸਾਈਡ ਦੀ ਯਾਰ ਆ ਸੁਖਜਿੰਦਰ ਸੰਘਾ ਪਰਿਵਾਰ ਦਾ ਕਹਿੰਦੇ ਟਾਪ ਦਾ ਸ਼ਾਟ ਲਾ ਚੁੱਕਾ ਪਰ ਫਿਲਟਰ ਮੈਚ ਹੁੰਦਾ ਹੈ ਕੈਚ ਕਹਿੰਦੇ ਹੋ ਚੁੱਕਾ ਹੈ ਸੁਖਜਿੰਦਰ ਸੰਘਾ ਵੀ ਕਹਿੰਦੇ ਆਊਟ ਹੈ ਸੁਖਜਿੰਦਰ ਸੰਘਾ ਵੀ ਕਹਿੰਦੇ ਆਊਟ ਹੈ। ਅਗਲਾ ਬੱਲੇਬਾਜ ਓਲਡ ਇਜ਼ ਗੋਲਡ ਇਹ ਰੀਤਾ ਕਦੀ ਕੂਰੇਵਲ ਦੀ ਧਰਤੀ ਦਾ ਰੀਤੇ ਜਲਦੀ ਜਾਵਰੇ ਭੱਜ ਕੇ ਆ ਰੀਤਾ ਕਦੀ ਕੂਰੇਵਲ ਦੀ ਧਰਤੀ ਅਗਲਾ ਬੱਲੇਬਾਜ ਲਓ ਜੀ ਸਾਡੇ ਵੀਰ ਰਵਿੰਦਰ ਵੱਲੋਂ ਕਹਿੰਦੇ ਦਵਿੰਦਰ ਰਾਜਿਆਂ ਦਾ 1100 ਰੁਪਏ ਦੇ ਕੇ ਵੱਡੇ ਕਹਿੰਦੇ ਮਾਣ ਕੀਤੇ ਜਾਣੇ ਹੈ ਉਹਦਾ ਵੀ ਧੰਨਵਾਦ ਕਰਦੇ ਅੱਜ ਦਵਿੰਦਰ ਰਾਜਿਆਂ ਦਾ ਕਹਿੰਦੇ 1100 ਰੁਪਏ ਦੇ ਕੇ ਵੱਡੇ ਮਾਣ ਕੀਤੇ ਜਾਣੇ ਹੈ। ਹਰਪ੍ਰੀਤ ਸਿੰਘ ਜੀ ਸੰਘਾ ਉਹਨਾਂ ਵੱਲ ਵੀ 1100 ਰੁਪਏ ਸਾਡੀ ਪ੍ਰਬੰਧਕ ਕਮੇਟੀ ਦੇ ਪਹੁੰਚਿਆ ਉਹਨਾਂ ਦਾ ਵੀ ਧੰਨਵਾਦ ਕਰਦੇ ਹੈ। ਆ ਕਹਿੰਦੇ ਨੈਬ ਦੀ ਬਾਲ ਹੈ ਤੇ ਕਹਿੰਦੇ ਸਿਰੇ ਦੀਆਂ ਬਾਲਾਂ ਨੈਬ ਲਹਿਰੇ ਮੁਹੱਬਤ ਵਾਲਾ ਕਹਿੰਦੇ ਕਰ ਰਿਹਾ ਹੈ ਆ ਕਹਿੰਦੇ ਨੈਬ ਲਹਿਰੇ ਮੁਹੱਬਤ ਵਾਲਾ ਲਓ ਜੀ ਸਿਰੇ ਦੀ ਬਾਤ ਤੇ ਰਨ ਕਹਿੰਦੇ ਸਿੰਗਲ 6 ਓਵਰ ਦੇ ਸਕੋਰ ਦਾ ਲੇਖਾ ਜੋਖਾ ਦੱਸੋ ਜੀ
6 ओवर 36 रन अगला ओवर देखना कहते पेंदू मैं लहरे मोहब्बत वाला कहते करेगा या पेंदू कहते लहरे मोहब्बत वाला अगला ओवर कहते बैटिंग बड़ी करेगा ਉੱਥੇ ਕਹਿੰਦੇ ਜੀ ਸਿਰੇ ਦਾ ਸ਼ੋਰ ਤੇ ਰਣ ਕਹਿੰਦੇ ਸਿੰਗਲ ਥੋੜ੍ਹੇ ਖਿਡਾਰੀ ਜੋੜਦੇ ਸੜਾਈ ਤੇ ਕਹਿੰਦੇ ਰੀਤਾ ਆ ਗਿਆ ਉਹ ਇਟ ਇਜ਼ ਗੁੱਡ ਆ ਰੀਤਾ ਸਰ ਅੱਜ ਆਪਣੀ ਟੀਮ ਲਈ ਕਹਿੰਦੇ ਕੁਝ ਕਰਕੇ ਦਿਖਾ ਦੇ ਕਹਿੰਦੇ ਪਿੰਡ ਵਾਲੇ ਨੇ ਮੈਕਰੋ ਦੇ ਕੇ ਵੱਡੇ ਮਾਣ ਕੀਤੇ ਹੈ ਆ ਰੀਤਾ ਕਹਿੰਦੇ ਉਹ ਇਟ ਇਜ਼ ਗੁੱਡ ਲੈਦਰ ਤੇ ਕਹਿੰਦੇ ਸਿਰਾ ਕਰਵਾਇਆ ਹੈ ਆ ਡੋਲੀ ਭਾਈ ਦੇ ਕੱਪਾਂ ਤੇ ਕਹਿੰਦੇ ਕਮਲ ਭਾਈ ਸਾਹਿਬ ਵਰਗਾ ਦਵਿੰਦਰ ਰਾਜੇ ਨੇ ਵਰਗਾ ਕਹਿੰਦੇ ਖੇਡਿਆ ਹੈ ਪਰ ਅੱਜ ਕਹਿੰਦੇ ਗੱਲ ਕਾਸ਼ਕ ਦੀ ਰੀਤਾ ਸਰ ਆ ਕਹਿੰਦਾ ਕੁਝ ਕਰਕੇ ਦਿਖਾ ਦੇ ਅੱਜ ਆਪਣੀ ਟੀਮ ਲਈ ਕਹਿੰਦੇ ਕੁਝ ਕਰਕੇ ਦਿਖਾ ਦੇ ਨਾ ਅਗਲੀ ਪਾਲ ਕਹਿੰਦੇ ਖਿਡਾਰੀ ਦੇ ਸਾਹਮਣੇ ਕਹਿੰਦੇ ਰੀਤਾ ਆ ਕਹਿੰਦੇ ਕੋਰੇ ਵਾਲੀ ਧਰਤੀ ਦਾ ਲਾ ਜੀ ਬਾਲ ਕਰਦ ਲਈ ਖਿਡਾਰੀ ਕਹਿੰਦੇ ਪੇਂਦੂ ਬਾਦ ਦਾ ਸਾਹਮਣੇ ਰੀਤਾ ਆ ਕਹਿੰਦੇ ਜੀ ਸਿਰੇ ਦੀ ਬਾਦ ਜ਼ਿਆਦਾ ਵਧੀਆ ਸ਼ੋਰ ਤੇ ਰਣ ਕਹਿੰਦੇ ਸਿੰਗਲ ਹੈ ਆ ਕਹਿੰਦੇ ਰੀਤਾ ਕਹਿੰਦੇ ਸਿਰਾ ਕਰਵਾ ਰਿਹਾ ਹੈ ਰਣ ਸਿੰਗਲ ਖੇਡਦੇ ਨਾਲ ਸਟਾਈ ਤੇ ਕਹਿੰਦੇ ਬੱਲੇਬਾਜ਼ ਹੈ ਕੋਰੇ ਵਾਲੀ ਧਰਤੀ ਦਾ ਫਿਰ ਇਸ ਓਵਰ ਤੋਂ ਬਾਅਦ ਜਿਹੜੀਆਂ ਦੋਵੇਂ ਟੀਮਾਂ ਟਾਸ ਕਰ ਰਹੇ ਕੋਰੇ ਵਾਲਾ ਫਿਰ ਸੋਸਰ ਵਰਸੇ ਭਾਈ ਗਿਰਾ ਇਹਨਾਂ ਦਾ ਕਹਿੰਦੇ ਮੈਚ ਖੇਡਿਆ ਜਾਣਾ ਹੈ ਤੀਜਾ ਕੁਆਟਰ ਫਾਈਨਲ ਤੇ ਬਾਲ ਕਹਿੰਦੇ ਦਰਸ਼ੀਰ ਫਿਰ ਖਿਡਾ ਰਹੀ ਹੈ ਤੇ ਸਾਹਮਣੇ ਕਹਿੰਦੇ ਬੱਲੇਬਾਜ਼ ਹੈ ਹਾਲੋ ਸੀ ਟੌਪ ਦੀ ਬਾਤ ਜ਼ਿਆਦਾ ਵਧੀਆ ਸ਼ਾਟ ਹੈ ਫਿਲਟਰ ਮੌਜੂਦ ਰਹਿਣ ਕਹਿੰਦੇ ਸਿੰਗਲ ਹੈ ਸਟ੍ਰਾਈਕ ਦੇ ਬੱਲੇਬਾਜ਼ ਕਹਿੰਦੇ ਦਿਖਣਾ ਸਾਹਮਣਾ ਕਰਦਾ ਪੀ ਟੀਮ ਲਈ ਲਾ ਕਹਿੰਦੇ ਖਾਬੇ ਹੱਥ ਵਾਲਾ ਇਹ ਰੀਤਾ ਕਹਿੰਦੇ ਕੋਰੇ ਵੱਲ ਦੀ ਧਰਤੀ ਦਾ ਕਹਿੰਦੇ ਸਾਹਮਣਾ ਕਰਦਾ ਹੈ ਕਿ ਸਾਡੇ ਜ਼ਖਮਾਂ ਤੋਂ ਬਣ ਗਏ ਨਿਸ਼ਾਨ ਕਿ ਨਿਸ਼ਾਨਾ ਬਾਰੇ ਲੋਕ ਪੁੱਛਦੇ ਕਿ ਕਿੰਜ ਮੁੱਕਰੀ ਦਾ ਕਰਕੇ ਜ਼ਬਾਨ ਕਿ ਵੀ ਜ਼ਬਾਨੇ ਆਣ ਪੁੱਛਦੇ ਕਿ ਕੰਮ ਕਰਨਾ ਨਾ ਹੋਵੇ ਐਵੇਂ ਲਾਰਾ ਨਹੀਂ ਉਲਾਈਦਾ ਕਿ ਜਾਣ ਤੋਂ ਪਿਆਰੇ ਸੱਜਣਾਂ ਨੂੰ ਮਣੀ ਦਿਲ ਚ ਵਸਾਈਦਾ ਕਿ ਚਾਰ ਦਪੇਰੇ ਸੱਜਣਾਂ ਨੂੰ ਮਣੀ ਦਿਲ ਚ ਵਸਾਈਦਾ ਲਾ ਕਹਿੰਦੇ ਦਰਸ਼ੂਰੇ ਅਗਲੀ ਬਾਲ ਲਾ ਕਹਿੰਦੇ ਖਿਡਾਰੀ ਆਪਣੀ ਟੀਮ ਲਈ ਕਰੇ ਗਿਆ ਖੇਡ ਦੇ ਮੈਦਾਨ ਵਿੱਚ ਸਟ੍ਰਾਈਕ ਤੇ ਕਹਿੰਦੇ ਬੱਲੇਬਾਜ਼ ਲਾ ਕਹਿੰਦੇ ਆਪਣੀ ਟੀਮ ਲਈ ਸਾਹਮਣਾ ਕਰਦਾ ਹੋਇਆ ਆ ਕਹਿੰਦੇ ਰੀਤਾ ਕੋਰੇਵਾਲ ਦੀ ਧਰਤੀ ਦਾ ਉੱਧਰ ਨੈਬ ਕਹਿੰਦੇ ਲਹਿਰੇ ਮੁਹੱਬਤ ਵਾਲਾ ਹੈ ਤੇ ਟਾਪ ਦੀ ਫੀਲਡਿੰਗ ਆਪਣੇ ਕਰ ਗਿਆ ਹੈ ਰਣ ਕਹਿੰਦੇ ਸਿੰਗਤ ਡਬਲ ਹੈ ਦੋ ਰਨ ਅਗਲੀ ਬਾਲ ਕਹਿੰਦੇ ਪਿੰਦੂ ਰਵੀ ਕਹਿੰਦੇ ਲਹਿਰੇ ਮੁਹੱਬਤ ਦੀ ਧਰਤੀ ਦਾ ਕਰੇਗਾ ਆਸ਼ੂ ਬਾਲ ਵਾਈਡ ਹੈ ਜੀ ਬਾਲ ਜਿਹੜੀ ਵਾਈਡ ਹੋ ਚੁੱਕੀ ਹੈ ਅਗਲੀ ਬਾਲ ਕਹਿੰਦੇ ਪੇਂਦੂ ਦੀ ਹੈ ਉਧਰ ਆਸ਼ੂ ਕਹਿੰਦੇ ਸਪੀਡ ਸਟਾਰ ਵੀ ਕਹਿੰਦੇ ਪੁੱਜ ਗਿਆ ਪਹਿਲੇ ਦਿਨ ਦਾ ਕਹਿੰਦੇ ਜਿਹਨੇ ਸਿਰਾ ਕਰਵਾਇਆ ਹੈ ਉਹਦਾ ਵੀ ਧੰਨਵਾਦ ਕਰਦੇ ਹੈ ਲਾ ਕਹਿੰਦੇ ਅਗਲੀ ਬਾਲ ਦੇ ਸਾਹਮਣੇ ਕਹਿੰਦੇ ਦਰਸ਼ਕ ਦੇ ਬੱਲੇਬਾਜ਼ ਇਹ ਰੀਤਾ ਕਹਿੰਦੇ ਆ ਕਲੀਨ ਬੋਲਡ ਕਹਿੰਦੇ ਰੀਤਾ ਵੀ ਹੋ ਚੁੱਕਾ ਕੋਰੇਵਾਲ ਦੀ ਧਰਤੀ ਦਾ ਲਾ ਅਗਲਾ ਬੱਲੇਬਾਜ਼ ਦਿਖ ਰਿਹਾ ਕੋਰੇਵਾਲ ਫਿਰ ਉਧਰ ਭਾਊ ਮੈਮੋਰ ਦਾ ਵੀ ਪੁੱਜ ਗਿਆ ਚੇਚੇ ਤੌਰ ਤੇ ਧੰਨਵਾਦ ਕਰਦੇ ਹੈ ਫੈਡ ਕਾਸਕੋਟ ਦਾ ਕਹਿੰਦੇ ਕਰਤਾ ਧਰਤਾ ਉਹਦਾ ਵੀ ਧੰਨਵਾਦ ਕਰਦੇ ਭਾਊ ਵੀ ਪਹੁੰਚਿਆ ਪਰ ਕਹਿੰਦੇ ਅਗਲੀ ਬਾਲ ਦੇ ਸਾਹਮਣੇ ਕਹਿੰਦੇ ਦਰਸ਼ਕ ਦੇ ਬੱਲੇਬਾਜ਼ ਲਾ ਜੀ ਅਗਲੀ ਬਾਲ ਕਹਿੰਦੇ ਰਵੀ ਤੁੰਗ ਵਾਲੀ ਦੀ ਧਰਤੀ ਦਾ ਕਹਿੰਦੇ ਦਰਸ਼ਪੁਰੀ ਕਰੇਗਾ ਇਹ ਕਹਿੰਦੇ ਰਵੀ ਤੁੰਗ ਵਾਲੀ ਦੀ ਧਰਤੀ ਦਾ ਕਹਿੰਦੇ ਨਾਮ ਚੱਲਦਾ ਇਸ ਖਿਡਾਰੀ ਦਾ ਕਹਿੰਦੇ ਦਰਸ਼ਪੁਰੀ ਹੋ ਛੋਟੀ ਉਮਰ ਦਾ ਕਹਿੰਦੇ ਸਟਾਰ ਦੁਨੀਆ ਵਿੱਚ ਕਹਿੰਦੇ ਤਹਿਲਕਾ ਮਚਾਇਆ ਇਸ ਖਿਡਾਰੀ ਨੇ ਪੰਜਾਬ ਦੇ ਕ੍ਰਿਕਟ ਕੱਪਾਂ ਤੇ ਕਹਿੰਦੇ ਧੁੰਮ ਪਾਈ ਹੈ ਤੇ ਉੱਧਰ ਵੀ ਕਹਿੰਦੇ ਬੱਲੇਬਾਜ਼ ਆ ਕੋਰੇਵਾਲ ਦੀ ਧਰਤੀ ਪਿਛਲੇ ਸਾਲ ਕਹਿੰਦੇ ਸੈਮੀ ਉਦੋਂ ਪਹਿਲੇ ਸਾਲ ਫਾਈਨਲ ਤੇ ਇਸ ਸਾਲ ਕਹਿੰਦੇ ਕੁਆਟਰ ਵਿੱਚ ਪਹੁੰਚੀ ਹੈ ਤੇ ਬਾਲ ਕਹਿੰਦੇ ਰਵੀ ਤੁੰਗ ਵਾਲੀ ਦੀ ਧਰਤੀ ਦਾ ਛੋਟੀ ਉਮਰ ਦਾ ਸਟਾਰ ਕਹਿੰਦੇ ਕਰੇਗਾ ਆ ਟੌਪ ਦੀ ਬਾਤ ਤੇ ਫਿਲਟਰ ਕਹਿੰਦੇ ਮੌਜੂਦ ਹੈ ਆ ਕੈਚ ਕਹਿੰਦੇ ਡ੍ਰੌਪ ਹੈ ਰਣ ਸਿੰਘ ਜਿਹੜਾ ਵਾਲਾ ਰਣ ਕਹਿੰਦੇ ਸਿੰਗਲ ਖੇਡਦੇ ਮੈਦਾਨ ਵਿੱਚ ਸਟਾਈ ਤੇ ਕੋਰੇਵਾਲ ਦੀ ਧਰਤੀ ਦਾ ਕਹਿੰਦੇ ਖਿਡਾਰੀ ਸਾਹਮਣਾ ਕਰਦਾ ਹੈ ਉਧਰ ਪੰਜਾਬ ਲਾਈਵ ਵਨ ਦੇ ਜ਼ਰੀਏ ਇਹ ਮੈਚ ਕਹਿੰਦੇ ਦੁਨੀਆ ਵਿੱਚ ਕਹਿੰਦੇ ਪ੍ਰਸਿੱਧ ਹੈ ਤੇ ਕਹਿੰਦੇ ਲਾਈਵ ਕੀਤੇ ਜਾ ਰਹੇ ਹੈ ਦੁਨੀਆ ਦੇ ਮਹਾਨ ਦੇ ਸੁਪਰਸਟਾਰ ਦੀ ਕਹਿੰਦੇ ਗੱਲ ਹੈ ਉਹ ਤੇ ਕਹਿੰਦੇ ਇੱਕ ਹੱਥ ਦੇ ਕਹਿੰਦੇ ਛੱਕਾ
आ लो जी फड़ लिया आ कहते जी फड़ लिया कहते खिलाड़ी नैप कहते कैच कर गया खिलाड़ी आउट है अगला बल्लेबाज मेरे जल्दी जाए कोरे वाल का अगला बल्लेबाज कोरे वाल की धरती का मैं दिखना कहते ग्राउंड च प्रवेश करता है मेरे जल्दी उधर कहते जी अगला बल्लेबाज दिख रहा कहते ग्राउंड च प्रवेश करता पी टीम बड़ी खेड के मैदान में है पर कहते जी सिरे का कहते मैच खेला जा रहा है तो बाल कहते वेखना है आ तुंगबाजी धरता कहते रवि कहते तुंगबाजी टीम ने कहते पूरा सिरा करवा दिता है कहते सिरा करवा दिता है तो खिलाड़ी कहते आउट होकर वापस है अगला बल्लेबाज जरा ग्राउंड च प्रवेश करता है तो बाल कहते रवि तुंगबाजी धरती का दिख रहा कहते अपनी टीम नहीं करता हो मैच कहते सिरे से खेले जा रहा बाल कहते रवि की है ला कहते जी रन रन छे है आशीष करके खिलाड़ी अपनी टीम जुड़ता है आशीष करके खिलाड़ी जुड़ता अगली बार रवि तुंगबाली ला कहते जी अगली बार कदली खिलाड़ी कहते बधेगा खेड़ के मैदान में सट्राई से कहते बल्लेबाज मैं दिखना फिर सामना करता होया आ कहते जी अपनी टीम लिए मैच कहते टॉप से खेले जा रहे हैं अगली बार कहते रवि तुंगबाली की धरती का कहते करेगा सटाई के सामने कहते दर्शक ने बल्लेबाज लो खेड के मैदान में कहते जी अपनी टीम के लिए सामना करता होया आ कहते जी दूजा हैड कहते सिरा आ कहते कोरे वाली कहते सिरा करवा रहे हैं और कहते मगरों आगे कहते वधिया स्कोर बन चुका है आ मगरों कहते वधिया स्कोर बन चुका है लाची अगली बार कहते रवि तुंगबल की धरती का कहते करता होया सटाई के बल्लेबाज कहते कोरेवल की धरता कहते लाची बड़ी वधिया बात ज्यादा वधिया शॉट फील्डर मौजूद है रनर के चांस है पर आलू जी दसे जी कमल की है कमल दो रन है जी ला जी कहते नैट आउट का इशारा अंपायर का फैसला कहते आखिरी फैसला है ला जी अंपायर का फैसला कहते आखिरी फैसला कहते नैट आउट है पर अगली बाल के सामने कहते दर्शक ने बल्लेबाज बाल कहते रवि तुंगबाली की धरता कहते करेगा सामने बल्लेबाज सामना करता है ना मैच कहते सिरे से खेले जा रहे खेड़ के मैदान में कहते कोरे वाले लहरे महापत की डांग खड़क रही है ना अगली बाल कहते रवि तुंगबाली की धरता कहते अपनी टीम नहीं करेगा हेलो भैया लास्ट वार्निंग है भैया मेहनत वाली गल ही है इतो उठ खड़ो उधर कहते जी रन सिंगल या डबल है एक स्कोर ते दूजे दी ट्राई है ते खिलाड़ी कहते दिख रहा है आउट है उंगल खड़ी है बड़े टारगेट दसो कि रन का टारगेट है 58 रन का 59 का टारगेट है 58 रन वीरे 58 गली पौन लगे हुण इतो उठ खड़ो यार अंदर कर लो पैर जां 58 रन वीरे 59 का टारगेट 58 रन 59 का टारगेट है टास कर ले आज भाई केरा सोसन दीमा मेरे टास कर भाई केरा सोसन दी जल्दी पहले आ जाना भाई केरा सोसन ये टीम मेरे जल्दी पहले टास कर भाई केरा सोसन वीरे भाई केरा कितने सोसन आ गई है भाई केरा भाई केरा कितने है भाई केरे मेरे लास्ट कॉल आ भाई केरे टीम नू बुरे सचिन भाई केरा कितने सचिन हो
ਭਾਈ ਕਿਹੜਾ ਕਿੱਥੇ ਹੈ? ਟਾਸ ਕਰ ਲੈ ਫਿਰ ਆ ਜਾ ਵੀਰੇ ਤੂੰ।